ਅਸੀਂ ਆਪਣਾ ਸਮਾਨ ਭਾਈ ਦੇ ਕਹਿਣ ਦੇ ਲਾਗੇ ਝਾੜੀਆਂ ਦੇ ਵਿੱਚ ਲੁਕੋਤਾ। ਡਾਂਟ ਪੈ ਜਾਂਦੀ ਹੁੰਦੀ, ਚਪੇੜੇ ਵੀ ਪੈ ਜਾਂਦੀ। ਸੋਨੀ ਭਾਜੀ ਸੀਗੇ ਕਸ਼ਮੀਰ ਵਿਜ਼ਨ ਤੋਂ, ਵਰੁਣ ਝਾਂਜੀ ਸੀਗੇ, ਚੀਮਾ ਭਾਜੀ ਵੀ ਆਈ ਥਿੰਕ। ਉਹਨੇ ਮੈਨੂੰ ਨਹੀਂ ਕੈਮਰਾ ਫੜਾਇਆ ਸੀ, ਤਾਂ ਉਹਨਾਂ ਨੂੰ ਉਹ ਸ਼ੌਪ ਬਦਲੀ ਕਰਨੀ ਪੈਣੀ ਸੀਗੀ, ਪਰ ਉਹਨਾਂ ਕੋਲ ਕੰਮ ਹੈ ਨਹੀਂ ਸੀਗਾ ਉਸ ਟਾਈਮ। ਉਸਤਾਦ ਤੋਂ ਬਿਨਾਂ ਨਹੀਂ ਗੱਡੀ। ਇੱਕ ਵਾਰ ਤਾਂ ਅਸੀਂ ਗੱਡੀ 'ਚ ਸੀਗੇ, ਨਰੇਸ਼ ਭਾਈ ਉਹਨਾਂ ਦਾ ਅੰਮ੍ਰਿਤਸਰ ਤੋਂ ਆ ਰਹੇ ਸੀਗੇ। ਉਹ ਜਿਹੜਾ ਪੈਟਰੋਲ ਲੱਗਾ ਉਹ ਜਦੋਂ ਕਾਰ 'ਚ ਆਏ ਉਦੋਂ ਕਾਰ ਦਾ ਪੈਟਰੋਲ ਲਿਖ ਲਿਆ। ਜਿੱਦਾਂ ਮਤਲਬ ਕਿ ਪਹਿਲਾਂ ਇਹ ਹੁੰਦਾ ਸੀਗਾ ਵੀ ਜੋ ਉਸਤਾਦ ਨੇ ਕਹਿ ਦਿੱਤਾ ਵੀ ਆਹ ਚੀਜ਼ ਇੱਦਾਂ ਹੁੰਦੀ ਨਾ, ਉਨਾ ਹੀ ਇਹੀ ਕੰਮ ਕਰਦੇ ਹੁੰਦੇ ਸੀਗੇ। ਹੈਲੋ ਦੋਸਤੋ, ਕਿੱਦਾਂ ਤੁਸੀਂ ਸਾਰੇ ਠੀਕ ਹੋ? ਸੋ ਦੋਸਤੋ, ਮੈਂ ਦੀਪਕ ਕਾਰੂ ਤੁਹਾਡੇ ਲਈ ਲੈ ਕੇ ਆਇਆ ਹਾਂ ਨਵਾਂ ਪ੍ਰੋਗਰਾਮ ਫੋਟੋਗ੍ਰਾਫੀ ਦੇ ਕਿੰਗ। ਸੋ ਦੋਸਤੋ, ਮੈਂ ਤੁਹਾਨੂੰ ਇੱਕ ਸਟੋਰੀ ਦੱਸਣਾ ਚਾਹੁੰਦਾ ਹਾਂ ਕਿ ਅਸੀਂ ਇਹ ਪ੍ਰੋਗਰਾਮ ਕਿਉਂ ਸਟਾਰਟ ਕੀਤਾ। ਸੋ ਦੋਸਤੋ, ਜਿੱਦਾਂ ਕਿ ਤੁਸੀਂ ਜਾਣਦੇ ਹੋ, ਬਾਲੀਵੁੱਡ ਦੇ ਵਿੱਚ, ਹਾਲੀਵੁੱਡ ਦੇ ਵਿੱਚ ਜਾਂ ਪੋਲੀਵੁੱਡ ਦੇ ਵਿੱਚ ਜਿਹੜੇ ਆਰਟਿਸਟ ਜਾਂ ਜਿਹੜੀ ਵੀ ਟੀਮ ਬੈਕ ਐਂਡ 'ਤੇ ਕੰਮ ਕਰਦੀ ਹੈ, ਸੋ ਉਹਨਾਂ ਦੀਆਂ ਇੰਟਰਵਿਊਜ਼ ਜਾਂ ਬਾਇਓਗ੍ਰਾਫੀਆਂ ਹੁੰਦੀਆਂ ਨੇ। ਸੋ ਇੱਦਾਂ ਹੀ ਸਾਡੀ ਇੱਕ ਫੀਲਡ ਹੈ ਫੋਟੋਗ੍ਰਾਫੀ ਦੀ। ਸੋ ਜਿਹੜੇ ਸਾਡੇ ਵੀਰ ਜਾਂ ਜਿਹੜੇ ਵੀ ਸਾਡੇ ਬ੍ਰਦਰਸ ਨੇ ਉਹਦੇ ਵਿੱਚ ਕੰਮ ਕਰਦੇ ਨੇ, ਹਾਰਡ ਵਰਕ ਕਰਦੇ ਨੇ, ਉਹਨਾਂ ਦੀ ਕੋਈ ਵੀ ਇੱਦਾਂ ਦੀ ਜੀਵਨੀ ਜਾਂ ਕੋਈ ਉਹਨਾਂ ਦੀ ਬਾਇਓਗ੍ਰਾਫੀ ਜਾਂ ਕੋਈ ਉਹਨਾਂ ਦੀ ਇੰਟਰਵਿਊ ਨਹੀਂ ਹੁੰਦੀ। ਸੋ ਦੋਸਤੋ, ਜਿਹੜੇ ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਮਹਿਮਾਨ ਹਨ, ਉਹ ਮੇਰੇ ਉਸਤਾਦ ਜੀ ਵੀ ਹਨ, ਭੁਪਿੰਦਰ ਬਿਰਦੀ ਜੀ, ਜਿਨ੍ਹਾਂ ਨਾਲ ਅੱਜ ਅਸੀਂ ਗੱਲਬਾਤ ਕਰਾਂਗੇ। ਔਰ ਮੈਂ ਉਹਨਾਂ ਦੇ ਨਾਲ ਗੱਲ ਕੀਤੀ ਕਿ ਮੈਂ ਇਹ ਪ੍ਰੋਗਰਾਮ ਸ਼ੁਰੂ ਕਰਨਾ ਚਾਹੁੰਦਾ ਹਾਂ। ਸੋ ਉਹਨਾਂ ਨੇ ਮੈਨੂੰ ਹੱਲਾਸ਼ੇਰੀ ਦਿੱਤੀ ਔਰ ਮੈਨੂੰ ਕਾਫੀ ਉਹਨਾਂ ਨੇ ਮੋਟੀਵੇਟ ਵੀ ਕੀਤਾ। ਸੋ ਉਹਨਾਂ ਨਾਲ ਵਿਚਾਰ ਕਰਕੇ ਫਿਰ ਅਸੀਂ ਇਹ ਪ੍ਰੋਗਰਾਮ ਸ਼ੁਰੂ ਕੀਤਾ। ਸੋ ਇਸ ਕਰਕੇ ਮੈਂ ਸੋਚਿਆ ਕਿ ਕਿਉਂ ਨਾ ਮੈਂ ਪਹਿਲਾਂ ਆਪਣੇ ਉਸਤਾਦ ਜੀ ਦੀ ਹੀ ਇੰਟਰਵਿਊ ਕਰਾਂ। ਸੋ ਇਸ ਕਰਕੇ ਮੈਂ ਉਹਨਾਂ ਨੂੰ ਇਸ ਪ੍ਰੋਗਰਾਮ ਵਿੱਚ ਲਿਆਉਣ ਦਾ ਫੈਸਲਾ ਕੀਤਾ। ਸੋ ਅੱਜ ਉਹ ਸਾਡੇ ਨਾਲ ਮੌਜੂਦ ਨੇ, ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਸੋ ਭੁਪਿੰਦਰ ਜੀ, ਤੁਹਾਡਾ ਬਹੁਤ ਬਹੁਤ ਵੈਲਕਮ ਹੈ ਜੀ ਸਾਡੇ ਇਸ ਪ੍ਰੋਗਰਾਮ ਦੇ ਫਸਟ ਐਪੀਸੋਡ ਦੇ ਵਿੱਚ। ਧੰਨਵਾਦ ਦੀਪਕ ਜੀ ਤੁਹਾਡਾ। ਤੁਸੀਂ ਜਿਹੜਾ ਪ੍ਰੋਗਰਾਮ ਸ਼ੁਰੂ ਕੀਤਾ ਹੈਗਾ, ਕਿਉਂਕਿ ਜਿੱਦਾਂ ਤੁਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਦੱਸਿਆ ਹੈਗਾ ਕਿ ਬਾਲੀਵੁੱਡ, ਪੋਲੀਵੁੱਡ, ਹਾਲੀਵੁੱਡ, ਇਹ ਜਿਹੜੀਆਂ ਤਿੰਨੇ ਵੱਡੀਆਂ ਇੰਡਸਟਰੀਆਂ ਹੈਗੀਆਂ, ਇਹਦੇ ਵਿੱਚ ਜਦੋਂ ਵੀ ਕੋਈ ਆਪਣਾ ਫਿਲਮ ਸ਼ੂਟ ਹੁੰਦੀ ਆ, ਉਹ ਤੋਂ ਬਾਅਦ ਉਹਦੇ ਜਿਹੜੇ ਬੈਕਗਰਾਊਂਡ ਦੇ ਆਰਟਿਸਟ ਕੰਮ ਕਰਦੇ ਆ, ਕਲਾਕਾਰ ਕੰਮ ਕਰਦੇ ਹੈਗੇ, ਜਿੱਦਾਂ ਲਾਈਟਮੈਨ ਵੀ ਹੋ ਗਿਆ, ਕੈਮਰਾਮੈਨ ਵੀ ਹੋ ਗਿਆ, ਡਾਇਰੈਕਟਰ ਹੋ ਗਿਆ, ਉਹਦੀ ਭੂਮਿਕਾ ਕੀ ਹੁੰਦੀ ਆ ਉਹ ਆਪਾਂ ਦਿਖਾਉਂਦੇ ਆ। ਪਰ ਇਹ ਜਿਹੜਾ ਤੁਹਾਡਾ ਉਪਰਾਲਾ ਹੈਗਾ, ਇਹ ਬਹੁਤ ਵੱਡਾ ਉਪਰਾਲਾ ਹੈਗਾ ਕਿ ਤੁਸੀਂ ਇੱਕ ਨਵਾਂ ਉਪਰਾਲਾ ਕਰਕੇ ਇੱਕ ਫੋਟੋਗ੍ਰਾਫਰ, ਜਿਹੜਾ ਵੈਡਿੰਗ ਵਿਆਹਾਂ ਦੇ ਨਾਲ ਸੰਬੰਧਿਤ ਫੋਟੋਗ੍ਰਾਫਰ ਹੈਗਾ, ਉਹਨੂੰ ਤੁਸੀਂ ਉਹਦੀ ਕੀ ਲਾਈਫ ਦੇ ਵਿੱਚ ਉਹਦੇ ਉਤਰਾਅ ਚੜ੍ਹਾਅ ਹੈਗੇ ਆ, ਉਹ ਕਿੱਦਾਂ ਕੰਮ ਕਰਦਾ ਹੈਗਾ, ਕਿੱਦਾਂ ਮਿਹਨਤ ਕਰਦਾ ਹੈਗਾ, ਕਿਹੜੀਆਂ ਮੁਸ਼ਕਲਾਂ ਦੇ ਵਿੱਚ ਉਹ ਆਪਣਾ ਕੰਮ ਕਰਕੇ ਅਤੇ ਆਪਣੇ ਆਪ ਨੂੰ ਇਸ ਫੀਲਡ ਦੇ ਵਿੱਚ ਅੱਗੇ ਲੈ ਕੇ ਜਾਂਦਾ। ਸੋ ਇਹ ਚੀਜ਼ਾਂ ਦਿਖਾਉਣੀਆਂ ਤੁਸੀਂ ਜਿਹੜੀਆਂ ਹੈਗੀਆਂ, ਮਤਲਬ ਕਿ ਆਪਣੇ ਪ੍ਰੋਗਰਾਮ ਦੇ ਵਿੱਚ ਤੁਸੀਂ ਮੇਰੇ ਨਾਲ ਡਿਸਕਸ ਕੀਤੀ ਸੀਗੀ ਅਤੇ ਮੈਨੂੰ ਬਹੁਤ ਤੁਹਾਡਾ ਆਈਡੀਆ ਵਧੀਆ ਲੱਗਾ। ਔਰ ਫਿਰ ਮੈਂ ਤੁਹਾਡਾ ਇਸ ਗੱਲ ਲਈ ਵੀ ਰਿਣੀ ਆ ਕਿ ਤੁਸੀਂ ਮੈਨੂੰ ਪਹਿਲੇ ਐਪੀਸੋਡ ਦੇ ਵਿੱਚ ਮੈਨੂੰ ਹੀ ਚੁਣਿਆ, ਅਤੇ ਮੈਂ ਇਸ ਕਰਕੇ ਫਿਰ ਦੁਬਾਰਾ ਤੁਹਾਡਾ ਇਹ ਧੰਨਵਾਦ ਕਰਦਾ ਹੈਗਾ ਕਿ ਤੁਸੀਂ ਮੈਨੂੰ ਆਪਣੇ ਇਸ ਪ੍ਰੋਗਰਾਮ ਦੇ ਵਿੱਚ ਲੈ ਕੇ ਆਏ ਅਤੇ ਮੇਰੇ ਨਾਲ ਪਹਿਲੀ ਜਿਹੜੀ ਆਪਣੀ ਗੱਲਬਾਤ, ਇੰਟਰਵਿਊ ਜਾਂ ਜੋ ਵੀ ਸੁਝਾਅ ਜਿਹੜੇ ਹੈਗੇ ਮੈਂ ਆਪਣੇ ਦੇਣੇ ਹੈਗੇ, ਉਹਦੇ ਲਈ ਮੈਨੂੰ ਅੱਗੇ ਲੈ ਕੇ ਆਏ ਹਾਂ ਅਤੇ ਬਹੁਤ ਵਧੀਆ ਲੱਗਾ ਮੈਨੂੰ ਇੱਥੇ ਆ ਕੇ। ਜੀ ਥੈਂਕ ਯੂ ਭੁਪਿੰਦਰ ਜੀ। ਸੋ ਭੁਪਿੰਦਰ ਜੀ, ਅਸੀਂ ਜਾਣਨਾ ਚਾਹੁੰਦੇ ਹਾਂ ਕਿ ਭੁਪਿੰਦਰ ਜੀ ਦਾ ਜਨਮ ਕਿੱਥੇ ਹੋਇਆ ਸੀ? ਜਨਮ, ਮੈਂ ਪੰਜਾਬੀ ਹਾਂ, ਪੰਜਾਬ ਦੇ ਜ਼ਿਲ੍ਹਾ ਜਲੰਧਰ ਤੋਂ ਪਠਾਨਕੋਟ ਰੋਡ 'ਤੇ 15 ਕਿਲੋਮੀਟਰ ਸਾਈਡ 'ਤੇ ਜਾ ਕੇ ਇੱਕ ਪਿੰਡ ਆਉਂਦਾ ਹੈ ਬੱਲਾ ਜੀ। ਕਾਫੀ ਮਸ਼ਹੂਰ ਪਿੰਡ ਆ, ਕਾਫੀ ਨਾਮ ਹੈ ਇਸ ਪਿੰਡ ਦਾ ਵੀ, ਅਤੇ ਕਾਫੀ ਇਤਿਹਾਸ ਜੁੜੇ ਹੈਗੇ। ਚਲੋ ਉਹ ਗੱਲਾਂ ਬਾਤਾਂ ਜਿਹੜੀਆਂ ਹੈਗੀਆਂ ਆਪਾਂ ਫੇਰ ਕਰਾਂਗੇ ਕਿਤੇ। ਅਤੇ ਉੱਥੇ ਦਾ ਮੇਰਾ ਜਨਮ ਹੈ ਬੱਲਾ ਪਿੰਡ ਦਾ। ਪਰ ਸਾਡਾ ਜਿਹੜਾ ਪਿਛੋਕੜ ਹੈਗਾ ਪੜਦਾਦਿਆਂ ਤੋਂ, ਪਿਛੋਕੜ ਸਾਡਾ ਪਾਕਿਸਤਾਨ ਦਾ ਹੈਗਾ ਜੀ। ਮੇਰੇ ਪੜਦਾਦਾ ਜੀ ਪਾਕਿਸਤਾਨ ਦੇ ਵਿੱਚ ਰਹਿੰਦੇ ਸੀਗੇ, ਲਾਹੌਰ ਸ਼ਹਿਰ ਦੇ ਵਿੱਚ। ਸੋ ਉੱਥੇ ਦੇ ਜਿਹੜੇ ਵਸਨੀਕ ਸਨ, ਜਿਨ੍ਹਾਂ ਨੇ ਉੱਧਰ ਹੀ ਰਹਿਣਾ ਸੀਗਾ, ਉਹਨਾਂ ਦੇ ਨਾਲ ਬਹੁਤ ਪ੍ਰੇਮ ਪਿਆਰ ਸੀਗਾ ਉਹਨਾਂ ਦਾ। ਜਦੋਂ 47 ਦੀ ਵੰਡ ਹੋਈ ਆ, ਉਹ ਵੰਡ ਹੋਣ ਤੋਂ ਪਹਿਲਾਂ ਹੀ ਉਹਨਾਂ ਨੇ ਉੱਧਰਲੇ ਲੋਕਾਂ ਨੂੰ ਇਨਫੋਰਮੇਸ਼ਨ ਮਿਲ ਗਈ ਸੀਗੀ ਵੀ ਤੁਸੀਂ ਇੱਥੋਂ ਚਲੇ ਜਾਓ, ਵੀ ਇੱਥੇ ਬਹੁਤ ਖੂਨ ਖਰਾਬੇ ਹੋਣੇ ਆ, ਬਹੁਤ ਵੱਡੇ ਵਡਾਂਗੇ ਹੋਣੇ ਆ। ਅਤੇ ਉਹਨਾਂ ਨੇ ਮੇਰੇ ਪਰਿਵਾਰ ਜਿਹੜਾ ਸੀਗਾ, ਮੇਰੇ ਪੜਦਾਦਾ ਜੀ, ਮੇਰੇ ਦਾਦਾ ਜੀ ਛੋਟੇ ਹੁੰਦੇ ਸਨ, ਅਤੇ ਉਹਨਾਂ ਨੂੰ ਉੱਥੋਂ ਪਹਿਲਾਂ ਹੀ, ਉਹ ਵੰਡ ਤੋਂ ਪਹਿਲਾਂ ਹੀ ਇੱਥੇ ਆ ਗਏ ਸੀਗੇ। ਅਤੇ ਇੱਥੇ ਫਿਰ ਜਲੰਧਰ ਜ਼ਿਲ੍ਹੇ ਦੇ ਵਿੱਚ ਬੱਲਾ ਪਿੰਡ ਦੇ ਵਿੱਚ ਆ ਕੇ ਰਹਿਣਾ ਸ਼ੁਰੂ ਕੀਤਾ ਉਹਨਾਂ ਨੇ। ਅਤੇ ਮੇਰੇ ਫਾਦਰ ਸਾਹਿਬ ਦਾ, ਫਿਰ ਮੇਰਾ ਜਨਮ ਫਿਰ ਇੱਥੇ ਇੱਧਰਲੇ ਪਾਸੇ ਇੰਡੀਆ ਦਾ ਹੀ ਆ ਜੀ। ਸੋ ਜਿਸ ਤੁਸੀਂ ਇਸ ਘਰ ਦੇ ਵਿੱਚ ਰਹਿ ਰਹੇ ਹੋ, ਇਹ ਤੁਹਾਡੇ ਦਾਦੇ ਪੜਦਾਦਿਆਂ ਦਾ ਘਰ ਹੈ?
ਹਾਂਜੀ ਬਿਲਕੁਲ ਜੀ, ਮੇਰੇ ਦਾਦਾ ਜੀ ਨੇ ਲਿਆ ਸੀਗਾ ਜੀ। ਤੇ ਉਸ ਤੋਂ ਬਾਅਦ ਫਿਰ ਲਗਾਤਾਰ ਅਸੀਂ ਉੱਥੇ ਫਿਰ ਇੱਥੇ ਦੇ ਵਾਸੀ ਹੋ ਕੇ ਰਹਿ ਗਏ ਹਾਂ। ਜੀ ਜੀ ਜੀ। ਸੋ ਭੁਪਿੰਦਰ ਜੀ, ਅਸੀਂ ਤੁਹਾਡੀ ਪੜ੍ਹਾਈ ਬਾਰੇ ਜਾਣਨਾ ਚਾਹਾਂਗੇ। ਪੜ੍ਹਾਈ ਲਿਖਾਈ ਦੀਪਕ ਜੀ, ਹੁਣ ਤੁਹਾਨੂੰ ਜਿਹੜਾ ਕਲੀਅਰ ਹੀ ਸੱਚ ਹੀ ਦੱਸ ਦਿੰਦਾ ਮੈਂ ਵੀ ਪੜ੍ਹਨ ਲਿਖਣ ਦੇ ਵਿੱਚ ਉੱਦਾਂ ਤਾਂ ਮੈਂ ਤੇਜ਼ ਸੀਗਾ ਤੇ 10ਵੀਂ ਦੇ ਵਿੱਚੋਂ ਮੈਂ ਪੜ੍ਹਾਈ ਛੱਡ ਦਿੱਤੀ ਸੀਗੀ ਕਿਉਂਕਿ ਪਰਿਵਾਰਿਕ ਮਜਬੂਰੀਆਂ ਸੀਗੀਆਂ ਕੁਛ ਜੀ। ਕਿਉਂਕਿ ਇੱਕ ਹੀ ਜਾਣਾ ਕਮਾਉਣ ਵਾਲਾ ਸੀਗਾ ਮੇਰੇ ਫਾਦਰ ਸਾਹਿਬ ਪਰਿਵਾਰ ਦੇ ਵਿੱਚੋਂ ਤੇ ਉਹ ਗੁਜ਼ਾਰਾ ਨਹੀਂ ਹੁੰਦਾ ਸੀਗਾ। ਤੋ ਸੋ ਇਸ ਕਰਕੇ ਮੈਨੂੰ ਵੀ ਪੜ੍ਹਾਈ ਛੱਡਣੀ ਪਈ ਵਿੱਚ ਤੇ ਆਪਣਾ ਕੰਮਕਾਰ ਵਾਲੀ ਫੀਲਡ ਦੇ ਵਿੱਚ ਆਉਣਾ ਪਿਆ ਤੇ ਇਸ ਕਰਕੇ ਮੈਂ ਫਿਰ 10ਵੀਂ ਦੇ ਵਿੱਚੋਂ ਹੀ ਪੜ੍ਹਾਈ ਛੱਡ ਦਿੱਤੀ ਸੀ। ਸੋ ਭੁਪਿੰਦਰ ਜੀ, ਜਿੱਦਾਂ ਕਿ ਤੁਸੀਂ ਸਾਨੂੰ ਹੁਣੇ ਦੱਸਿਆ ਕਿ ਤੁਹਾਨੂੰ ਘਰ ਦੀਆਂ ਮਜਬੂਰੀਆਂ ਖਾਤਰ ਪੜ੍ਹਾਈ ਛੱਡਣੀ ਪਈ ਔਰ ਪੜ੍ਹਾਈ ਛੱਡਣ ਤੋਂ ਬਾਅਦ ਤੁਸੀਂ ਸਿੱਧਾ ਫੋਟੋਗ੍ਰਾਫੀ ਫੀਲਡ ਵਿੱਚ ਆਏ ਜਾਂ ਤੁਸੀਂ ਹੋਰ ਵੀ ਕੋਈ ਕੰਮ ਸਿੱਖਣ ਦੀ ਪਹਿਲਾਂ ਕੋਸ਼ਿਸ਼ ਕੀਤੀ? ਨਹੀਂ ਸਰ, ਫੋਟੋਗ੍ਰਾਫੀ ਦੇ ਵਿੱਚ ਤਾਂ ਮੈਂ ਬਹੁਤ ਬਾਅਦ 'ਚ ਆਇਆ ਹੈਗਾ। ਘੱਟੋ ਘੱਟ 3-4 ਸਾਲ ਵਿੱਚ ਇੱਦਾਂ ਦਾ ਟਾਈਮ ਰਿਹਾ ਜਿਹੜਾ ਮੇਰਾ ਸਟਰਗਲ ਦਾ ਟਾਈਮ ਸੀਗਾ, ਜਿਹਦੇ ਵਿੱਚ ਮੈਂ ਲੇਬਰ ਤੋਂ ਲੈ ਕੇ ਲੱਕੜ ਦਾ ਕੰਮ, ਸਰੀਆ ਬੰਨਣ ਦਾ ਕੰਮ ਤੇ ਵੈਲਡਿੰਗ ਦਾ ਕੰਮ, ਫੈਕਟਰੀ ਦੇ ਵਿੱਚ ਵੀ ਲਾਇਆ ਟਾਈਮ। ਮਤਲਬ ਥੋੜਾ ਪੀਰੀਅਡ ਸੀਗਾ ਇਹ ਟਾਈਮ, ਪਰ ਇਹ ਸੀਗਾ ਕਿ ਇਹ ਮੇਰਾ ਬਹੁਤ ਜ਼ਿਆਦਾ ਹਾਰਡ ਵਰਕ ਵਾਲਾ ਟਾਈਮ ਸੀਗਾ। ਫਿਰ ਉਸ ਤੋਂ ਬਾਅਦ ਜਾ ਕੇ ਫੋਟੋਗ੍ਰਾਫੀ ਦੇ ਵਿੱਚ ਮੈਂ ਆਇਆ। ਸੋ ਭੁਪਿੰਦਰ ਜੀ, ਤੁਸੀਂ ਫੋਟੋਗ੍ਰਾਫੀ ਲਾਈਨ ਵਿੱਚ ਕਿੱਦਾਂ ਆਏ? ਫੋਟੋਗ੍ਰਾਫੀ ਲਾਈਨ ਦੇ ਵਿੱਚ ਮੇਰੇ ਤਾਇਆ ਜੀ ਦੇ ਲੜਕੇ ਆ ਬਿੱਟੂ ਭਾਜੀ, ਉਹਨਾਂ ਨੇ ਮੈਨੂੰ ਇਸ ਆਈਡੀਆ ਦਿੱਤਾ ਵਾਲਾ। ਉਹ ਕਹਿੰਦੇ ਵੀ ਆਪਣੇ ਪਿੰਡ ਦਾ ਮੁੰਡਾ ਜਿਹੜਾ ਅਵਤਾਰ ਹੈਗਾ ਨਾ, ਉਹ ਜਲੰਧਰ ਜਾਂਦਾ ਫੋਟੋਗ੍ਰਾਫੀ ਸਿੱਖਣ, ਤੂੰ ਇਹ ਕੰਮ ਕਰ ਲਾ ਕਿਉਂਕਿ ਇਹ ਕੰਮ ਦੇ ਵਿੱਚ ਇਹ ਟੌਰ ਵੀ ਹੈਗੀ ਆ ਤੇ ਕੰਮ ਵੀ ਬਹੁਤ ਸੋਹਣਾ ਹੈਗਾ ਨਾ ਤੇ ਆਉਣ ਵਾਲੇ ਟਾਈਮ ਦੇ ਵਿੱਚ ਇਹ 'ਚ ਤਰੱਕੀ ਵੀ ਹੈਗੀ ਆ। ਤੇ ਘਰ ਦੇ ਤਾਂ ਸਾਡੇ ਨੂੰ ਹੋਰ ਹੀ ਕੋਈ ਮਨਜ਼ੂਰ ਸੀਗਾ। ਉਹ ਤਾਂ ਕਹਿੰਦੇ ਸੀਗੇ ਕਿ ਯਾਨੀ ਕਿ ਉਦੋਂ ਫੋਟੋਗ੍ਰਾਫੀ ਜਿਹੜੀ ਹੈਗੀ ਜ਼ਿਆਦਾ ਨਹੀਂ ਚੱਲਦੀ ਹੁੰਦੀ ਸੀਗੀ ਪਿੰਡਾਂ ਦੇ ਵਿੱਚ, ਬਹੁਤ ਮੁੰਡੇ ਘੱਟ ਸਿੱਖਦੇ ਹੁੰਦੇ ਸੀਗੇ ਇਸ ਕੰਮ ਨੂੰ ਤੇ ਜ਼ਿਆਦਾਤਰ ਕੰਮ ਚੱਲਦੇ ਹੁੰਦੇ ਸੀ ਜਿਹੜੇ ਮੈਂ ਤੁਹਾਨੂੰ ਪਹਿਲਾਂ ਦੱਸੇ ਆ, ਲੱਕੜ ਦਾ, ਸਰੀਆ ਬੰਨਣ ਦਾ ਜਾਂ ਮਕੈਨਿਕੀ ਹੋ ਗਈ। ਸਾਡੇ ਘਰ ਦੇ ਚਾਹੁੰਦੇ ਸੀਗੇ ਵੀ ਤੂੰ ਜਾਂ ਕਾਰਾਂ ਰਿਪੇਅਰ ਦਾ ਕੰਮ ਸਿੱਖ ਲਾ ਤੇ ਜਾਂ ਤੂੰ ਮੋਟਰਸਾਈਕਲ ਰਿਪੇਅਰ ਦਾ ਕੰਮ ਸਿੱਖ ਲਾ, ਮਕੈਨਿਕੀ ਦੇ ਵਿੱਚ ਬਹੁਤ ਪੈਸਾ ਹੈਗਾ। ਪਰ ਜਦੋਂ ਭਾਜੀ ਨੇ ਮੈਨੂੰ ਆਈਡੀਆ ਦਿੱਤਾ ਫੋਟੋਗ੍ਰਾਫੀ ਦਾ ਤੇ ਮੈਨੂੰ ਵਧੀਆ ਲੱਗਾ, ਸੋ ਮੈਂ ਉੱਤੇ ਵਿਚਾਰ ਕੀਤੀ ਤਾਂ ਫਿਰ ਮੈਂ ਉਹ ਮੁੰਡੇ ਨਾਲ ਗੱਲ ਕੀਤੀ ਜਿਹੜਾ ਸਾਡੇ ਪਿੰਡ ਦਾ ਜਾਂਦਾ ਸੀਗਾ ਮੁੰਡਾ ਨਾ, ਤੇ ਮੈਂ ਉਹਨਾਂ ਗੱਲ ਕੀਤੀ। ਮੈਂ ਕਿਹਾ ਯਾਰ ਭਾਜੀ, ਮੈਨੂੰ ਵੀ ਆਪਣੇ ਨਾਲ ਤੂੰ ਜਿੱਥੇ ਕੰਮ ਤੇ ਜਾਂਦਾ ਹੈਗਾ ਨਾ ਫੋਟੋਗ੍ਰਾਫੀ ਸਿੱਖਣ ਤੇ ਮੈਨੂੰ ਵੀ ਉੱਥੇ ਲੈ ਜਾ। ਤੇ ਉਹ ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਮੈਂ ਆਪਣੇ ਭਾਜੀ ਨਾਲ ਗੱਲ ਕਰਦਾ। ਤੇ ਸੋ ਇਦਾਂ ਹੀ ਉਹਨੇ ਗੱਲ ਕੀਤੀ ਆ ਤੇ ਉਹਨੇ ਮੈਨੂੰ ਫੋਟੋਗ੍ਰਾਫੀ ਫੀਲਡ ਦੇ ਵਿੱਚ ਲਿਆਂਦਾ। ਓਕੇ। ਸੋ ਭੁਪਿੰਦਰ ਜੀ, ਤੁਸੀਂ ਫੋਟੋਗ੍ਰਾਫੀ ਦਾ ਕੰਮ ਕਿੱਥੇ ਸਿੱਖਿਆ ਤੇ ਤੁਹਾਨੂੰ ਕਿੰਨਾ ਕੁ ਟਾਈਮ ਲੱਗ ਗਿਆ? ਜਿਵੇਂ ਕਿ ਮੈਂ ਤੁਹਾਨੂੰ ਦੱਸਿਆ ਵੀ ਉਹ ਅਵਤਾਰ ਨਾਲ ਜਦੋਂ ਮੈਂ ਗੱਲ ਕੀਤੀ ਵੀ ਮੈਨੂੰ ਆਪਣੇ ਨਾਲ ਤੂੰ ਲੈ ਜਾ ਕਰ ਜਿੱਥੇ ਤੂੰ ਕੰਮ ਕਰਦਾ ਨਾ, ਪਰ ਉਹਨੇ ਮੈਨੂੰ ਆਪਣੀ ਸ਼ਾਪ ਤੇ ਨਹੀਂ ਲਵਾਇਆ। ਉਹਨੇ ਸਭ ਤੋਂ ਪਹਿਲਾਂ ਸਾਡੇ ਆਪਣੇ ਰੋਡ ਤੇ, ਪਠਾਨਕੋਟ ਰੋਡ ਤੇ ਪੈਂਦਾ ਹੈਗਾ ਰੇਰੂ ਚੁੰਗੀ, ਚੁੰਗੀ ਕਹਿੰਦੇ ਹੁੰਦੇ ਸੀ ਪਹਿਲਾਂ, ਉੱਥੇ ਚੁੰਗੀ ਹੁੰਦੀ ਸੀਗੀ ਜੀ ਤੇ ਉੱਥੇ ਸਟੂਡੀਓ ਪੈਂਦਾ ਗੋਪਾਲ। ਉਹ ਭਾਜੀ ਨਾਲ ਗੱਲ ਕਰਕੇ, ਗੋਪਾਲ ਭਾਜੀ ਨਾਲ, ਤੇ ਮੈਨੂੰ ਉੱਥੇ ਰਖਾ ਦਿੱਤਾ ਉਹਨੇ। ਸੋ ਮੈਂ ਜਾਣਾ ਸ਼ੁਰੂ ਕੀਤਾ ਉੱਥੇ ਕੰਮ ਤੇ ਮੈਂ ਉੱਥੇ 4 ਮਹੀਨੇ ਕੰਮ ਕੀਤਾ ਜੀ। ਉਹ 4 ਮਹੀਨੇ ਜਿਹੜੇ ਇਦਾਂ ਦੇ ਸੀਗੇ ਮੇਰੇ ਲਈ, ਮੈਨੂੰ ਜਾਣੀ ਕਿ ਹੁਣ ਜੇ ਮੈਂ ਸੋਚਾਂ ਤਾਂ ਬਹੁਤ ਵਧੀਆ ਸੀਗੇ ਉਹ, ਪਰ ਮੈਂ ਉਦੋਂ ਦੇ ਹਿਸਾਬ ਨਾਲ ਸੋਚਦਾ ਸੀਗਾ ਤਾਂ ਮੈਨੂੰ ਇੰਨੇ ਜ਼ਿਆਦਾ ਵਧੀਆ ਨਹੀਂ ਲੱਗੇ ਕਿਉਂਕਿ ਮੈਂ ਜਦੋਂ ਉੱਥੇ ਕੰਮ ਸਿੱਖਣ ਗਿਆ, ਭਾਜੀ ਨੇ ਮੈਨੂੰ ਸਫਾਈ, ਝਾੜੂ ਪੋਚਾ, ਕਾਊਂਟਰ ਸਾਫ਼ ਕਰ ਲਓ, ਜਾਣੀ ਕਿ ਬੇਸਿਕ ਇਹੀ ਹੁੰਦਾ ਸੀਗਾ ਕਿ ਜਦੋਂ ਕਿਸੇ ਕੰਮ ਸਿੱਖਣ ਜਾਓ ਪਹਿਲਾਂ ਸਾਫ਼ ਸਫਾਈ ਕਰੋ ਦੁਕਾਨ ਦੀ, ਠੀਕ ਹੈ, ਝਾੜੂ ਪੋਚਾ ਕਰੋ, ਫੇਰ ਜਾ ਕੇ ਤੁਸੀਂ ਬੈਠਣਾ ਹੈਗਾ ਉਸ ਜਗ੍ਹਾ ਤੇ ਨਾ ਜੀ। ਤੇ ਫੰਕਸ਼ਨ ਜਦੋਂ ਆਉਂਦਾ ਹੁੰਦਾ ਸੀਗਾ ਤੇ ਉਹਨਾਂ ਨੇ ਮੈਨੂੰ ਐਡਾ ਵੱਡਾ ਰੋਲ ਹੁੰਦਾ ਸੀਗਾ ਤਾਰ ਦਾ, ਬਿਜਲੀ ਦਾ, ਜਿੱਤੇ ਲਪੇਟੀ ਦੀ ਤਾਰ ਜੀ, ਉਹ ਰੋਲ ਫੜਾ ਦੇਣਾ ਮੇਰੇ ਹੱਥ 'ਚ ਜੀ। ਤੇ ਸਾਨੰਗਾਂ ਏਡੀ ਵੱਡੀ ਹੁੰਦੀ ਸੀਗੀ, ਹੱਥ 'ਚ ਹੀ ਫੜਦੇ ਹੁੰਦੇ ਸੀ, ਇੱਕ ਹੱਥ 'ਚ ਉਹ ਰੋਲ, ਇੱਕ ਦਾ ਜਿਹਦੇ ਅੱਗੇ ਅੰਬ੍ਰੇਲਾ ਲੱਗੀ ਹੁੰਦੀ, ਛਤਰੀ ਲੱਗੀ ਹੁੰਦੀ। ਨਹੀਂ, ਅੰਬ੍ਰੇਲਾ ਉਹ ਹੁਣ ਲੱਗਦੀ ਆ, ਉਸ ਟਾਈਮ ਨਹੀਂ ਅੰਬ੍ਰੇਲਾ ਹੁੰਦੀ ਸੀਗੀ, ਉਦੋਂ ਵੱਡੀ ਸਾਰੀ ਲਾਈਟ ਹੁੰਦੀ ਸੀਗੀ, ਸਨਗਨ ਲਾਈਟ। ਹਾਂ, ਉਹ ਫਿਰ ਇੱਕ ਹੱਥ 'ਚ ਤੁਹਾਨੂੰ ਫੜਨੀ ਪੈਂਦੀ ਹੁੰਦੀ ਸੀ ਲਾਈਟ ਤੇ ਦੂਸਰੇ ਹੱਥ 'ਚ ਰੋਲ ਵੀ ਖੋਲਣਾ ਪੈਂਦਾ ਹੁੰਦਾ ਸੀਗਾ। ਉਹ ਜਿੱਧਰ ਨੂੰ ਕੈਮਰਾ ਲੈ ਕੇ ਉਹਨਾਂ ਨੇ ਜਾਣਾ ਉਧਰ ਨੂੰ ਨਾਲ ਮੈਨੂੰ ਜਾਣਾ ਪੈਂਦਾ ਹੁੰਦਾ ਸੀਗਾ ਤੇ ਜੌਬ ਬਹੁਤ ਟਫ ਸੀਗੀ। ਜੇ ਮੰਨ ਲਓ ਕੈਮਰਾ ਉਹਨਾਂ ਨੇ ਇੱਧਰ ਨੂੰ ਘੁਮਾਇਆ ਤੇ ਲਾਈਟ ਮੇਰੀ ਇੱਧਰ ਨੂੰ ਰਹਿ ਗਈ ਤੇ ਨਾਲ ਹੀ ਡਾਂਟ ਪੈ ਜਾਂਦੀ ਹੁੰਦੀ, ਚਪੇੜ ਵੀ ਪੈ ਜਾਂਦੀ ਹੁੰਦੀ। ਖੈਰ ਹਾਲੇ ਤੱਕ ਜਿੱਥੇ ਵੀ ਉਹ ਕੰਮ ਕੀਤਾ ਮੇਰੇ ਹਾਲੇ ਤੱਕ ਕਿਸੇ ਨੇ ਚਪੇੜ ਨਹੀਂ ਮਾਰੀ, ਮੈਂ ਵੀ ਇਸ ਗੱਲ ਦਾ ਵੀ ਤੁਹਾਨੂੰ ਦੱਸਦਾ। ਪਰ ਇਹ ਹੈਗਾ ਕਿ ਉਸਤਾਦ ਗੁੱਸਾ ਹੁੰਦਾ ਸੀਗਾ ਤੇ ਚਪੇੜ ਵੀ ਸਿੱਟਣ ਦੇ ਚਾਂਸ ਬਣ ਜਾਂਦੇ ਹੁੰਦੇ ਸੀ, ਪਰ ਮੈਨੂੰ ਇਦਾਂ ਦਾ ਨਹੀਂ ਮੌਕਾ ਮਿਲਿਆ। ਮਤਲਬ ਕਿ ਮੈਂ ਬਸ ਉਹੀ ਲਾਈਟ ਲੈ ਕੇ ਘੁੰਮਦਾ ਰਿਹਾ ਪਿੱਛੇ ਉਹਦੇ, ਪਰ ਮੈਨੂੰ ਉੱਥੇ ਕੈਮਰਾ ਫੜਨ ਦਾ ਮੌਕਾ ਨਹੀਂ ਮਿਲਿਆ। ਹਾਂ, ਇੱਕ ਦਿਨ ਜ਼ਰੂਰ ਇੱਦਾਂ ਹੋਇਆ ਕਿ ਭਾਜੀ ਇੱਕ ਦਿਨ ਗਿਆ, ਦੂਸਰੇ ਦਿਨ ਜਿਹੜਾ ਮੇਰਾ ਸੀਨੀਅਰ ਸੀਗਾ
ਉਹ ਗਿਆ ਭਾਜੀ ਦੀ ਜਗ੍ਹਾ ਤੇ ਉਹਨੇ ਉਹਨੂੰ ਕੋਈ ਬਾਹਰ ਕੰਮ ਪੈ ਗਿਆ, ਉਹ ਇੱਦਾਂ ਜਿੱਥੇ ਫੰਕਸ਼ਨ ਚੱਲਦਾ ਸੀ ਥੋੜ੍ਹੀ ਦੇਰ ਲਈ ਉਹਨੇ ਬਾਹਰ ਜਾਣਾ ਸੀਗਾ ਤੇ ਕੈਮਰਾ ਮੈਨੂੰ ਫੜਾ ਕੇ ਚਲਾ ਗਿਆ। ਤੇ ਜਦੋਂ ਮੈਨੂੰ ਕੈਮਰਾ ਇਹਦਾ ਫੜਾ ਕੇ ਚਲਾ ਗਿਆ ਤਾਂ ਮੈਨੂੰ ਬੜੀ ਖੁਸ਼ੀ ਹੋਈ, ਕਿਉਂਕਿ ਜਿੰਨੀ ਦੇਰ ਮੈਂ ਭਾਜੀ ਨਾਲ ਫੰਕਸ਼ਨਾਂ ਤੇ ਜਾਂਦਾ ਰਿਹਾ, ਗੋਪਾਲ ਭਾਜੀ ਨਾਲ, ਉਹਨੇ ਮੈਨੂੰ ਨਹੀਂ ਕੈਮਰਾ ਫੜਾਇਆ ਸੀਗਾ। ਪਰ ਜਦੋਂ ਮੈਂ ਨਿੱਕੇ ਭਾਜੀ ਨਾਲ ਗਿਆ ਤੇ ਉਹ ਮੈਨੂੰ ਕੈਮਰਾ ਜਦੋਂ ਇੱਦਾਂ ਫੜਾ ਕੇ ਚਲਾ ਗਿਆ ਹੈਂਡਲ ਤੋਂ, ਮੈਨੂੰ ਬੜੀ ਖੁਸ਼ੀ ਹੋਈ ਵੀ ਮੈਨੂੰ ਕੈਮਰਾ ਫੜਨ ਨੂੰ ਮਿਲਿਆ। ਤੇ ਮੈਂ ਉਹਦੇ 'ਚ ਦੇਖਿਆ ਵਿਊ ਫਾਈਂਡਰ ਜਿਹੜਾ ਉਹਦੇ 'ਚ ਚੱਲਦਾ ਸੀਗਾ ਸਾਰਾ ਕੁਝ, ਤੇ ਉਹ ਦੇਖਿਆ ਵੀ ਜਿੱਦਾਂ ਨੂੰ ਮੈਂ ਕੈਮਰਾ ਘੁਮਾਵਾਂ ਮੇਰੇ ਮੂਹਰੇ ਵਿਊ ਆ ਜਾਇਆ ਕਰੇ। ਤੇ ਮੈਂ ਪਰੇਸ਼ਾਨ ਵੀ ਤੇ ਖੁਸ਼ ਵੀ। ਪਰੇਸ਼ਾਨ ਤਾਂ ਕਿ ਮੈਂ ਕਿਹਾ ਮੈਨੂੰ ਚੱਲਦਾ ਭਾਜੀ ਕੈਮਰਾ ਫੜਾ ਗਿਆ, ਜੇ ਮੇਰੇ ਕੋਲ ਗੜਬੜ ਹੋ ਗਈ ਤੇ ਭਾਜੀ ਨੇ ਆ ਕੇ ਮੈਨੂੰ ਬੋਲਣਾ। ਤੇ ਜਦੋਂ ਭਾਜੀ ਆਇਆ ਵਾਪਸ ਤੇ ਮੈਂ ਉਹਨਾਂ ਨੂੰ ਦੱਸਿਆ, ਮੈਂ ਕਿਹਾ ਭਾਜੀ ਵੀ ਤੁਸੀਂ ਮੈਨੂੰ ਚੱਲਦਾ ਹੀ ਕੈਮਰਾ ਫੜਾ ਗਏ। ਤੇ ਉਹ ਕਹਿੰਦਾ ਚੱਲਦਾ ਥੋੜੀ ਹੈ, ਤਾਂ ਸਟੈਂਡ ਬਾਏ ਆ। ਤੇ ਮੈਂ ਕਿਹਾ ਵਿੱਚ ਤਾਂ ਸਾਰਾ ਕੁਝ ਦੀਦਾ। ਕਹਿੰਦਾ ਇਹ ਸਿਰਫ ਕਹਿੰਦਾ ਸਟੈਂਡ ਬਾਏ ਹੈਗਾ, ਸਿਰਫ ਵਿਊ ਦੀਦਾ ਹੈਗਾ, ਰਿਕਾਰਡਿੰਗ ਨਹੀਂ ਹੋ ਰਹੀ। ਹਾਂ ਰਿਕਾਰਡਿੰਗ ਨਹੀਂ ਹੋ ਰਹੀ ਨਾ। ਤੇ ਖੈਰ ਫਰੈਸ਼ ਸੀਗੇ, ਸਾਨੂੰ ਕੀ ਪਤਾ ਉਦੋਂ, ਠੀਕ ਹੈ ਜੀ। ਸਾਨੂੰ ਤਾਂ ABC ਕੁਛ ਨਹੀਂ ਪਤਾ ਸੀਗਾ, XYZ ਤਾਂ ਬਹੁਤ ਦੂਰ ਦੀ ਗੱਲ ਹੈ, ABC ਵੀ ਨਹੀਂ ਪਤਾ ਸੀਗੀ ਨਾ। ਸੋ ਮੈਨੂੰ ਉਹ ਦੱਸਣ ਲੱਗ ਪਿਆ ਇਹਦੇ ਫੰਕਸ਼ਨ, ਕਹਿੰਦਾ ਵੀ ਇੱਥੋਂ ਆਹ ਟੈਲੀ ਵਾਈਟ ਹੁੰਦਾ, ਇੱਥੋਂ ਆ ਜ਼ੂਮ ਹੁੰਦਾ, ਇੱਥੋਂ ਆ ਫੇਡ ਲੱਗਦਾ, ਤੇ ਆਹ ਟਰੇਸਰ ਆ, ਇੱਦਾਂ ਫੰਕਸ਼ਨ ਦੱਸਣ ਲੱਗ ਪਿਆ। ਸਾਈਡ 'ਤੇ ਜਿਹੜਾ ਸਵਿੱਚਾਂ ਦਾ ਪੈਨਲ ਸੀਗਾ ਕਾਫੀ ਵੱਡਾ ਸਾਰਾ ਸੀਗਾ। ਤੇ ਜਦੋਂ ਮੈਂ ਦੇਖਿਆ ਵੀ ਮੈਂ ਕਿਹਾ ਇਹ ਇੰਨੇ ਜ਼ਿਆਦਾ ਸੁੱਚ ਹੈਗੇ ਕੈਮਰੇ ਦੇ ਵਿੱਚ, ਮੈਨੂੰ ਨਹੀਂ ਲੱਗਦਾ ਵੀ ਮੈਨੂੰ ਆ ਜਾਊਗਾ ਕੈਮਰਾ। ਮੈਨੂੰ ਬਹੁਤ ਜਿੱਦਾਂ ਕਹਿੰਦੇ ਨੇ ਨਾ ਸਿਰ 'ਤੇ ਪਹਾੜ ਚੱਕਣ ਵਾਲੀ ਗੱਲ ਹੈ ਵੀ ਬਈ ਨਹੀਂ ਚੱਕ ਹੋਣਾ, ਬਹੁਤ ਔਖਾ ਕੰਮ ਹੈ ਨਾ। ਉਹ ਚੀਜ਼ ਉਸ ਟਾਈਮ ਮੈਨੂੰ ਮਹਿਸੂਸ ਹੋ ਰਹੀ ਸੀਗੀ। ਮੈਂ ਕਿਹਾ ਕਿੱਥੋਂ ਸਿੱਖ ਹੋਣਾ, ਇਹ ਕੈਮਰੇ ਦੇ ਵਿੱਚ ਤਾਂ ਬਟਨ ਹੀ ਬਹੁਤ ਹੈਗੇ ਆ, ਇਹ ਬਟਨ ਮੈਂ ਕਦੋਂ ਸਮਝੂਗਾ। ਤੇ ਉਦੋਂ ਇਦਾਂ ਦਾ ਜ਼ਮਾਨਾ ਨਹੀਂ ਨਾ ਸੀਗਾ ਕਿ ਆ ਹੁਣ ਜਿੱਦਾਂ ਮਿੰਟ 'ਚ ਕੋਈ ਪ੍ਰੋਬਲਮ ਆਵੇ ਕਿਸੇ ਨੂੰ, ਅੱਜ ਦੇ ਟਾਈਮ 'ਚ ਚੱਕ YouTube ਖੋਲ ਕੇ ਦੇਖ ਲਓ। ਉਦੋਂ ਆਹ ਚੀਜ਼ਾਂ ਹੈ ਨਹੀਂ ਸੀਗੀਆਂ। ਤੇ ਉਸ ਟਾਈਮ ਇਹ ਸੀਗਾ ਕਿ ਉਸਤਾਦ ਨੇ ਜੋ ਸਟੈਪ ਬਾਏ ਸਟੈਪ ਤੁਹਾਨੂੰ ਦੱਸਣਾ ਤੇ ਉੱਤੇ ਹੀ ਤੁਹਾਨੂੰ ਅਮਲ ਕਰਨਾ ਪੈਂਦਾ ਹੁੰਦਾ ਸੀਗਾ। ਸੋ ਇਦਾਂ ਉੱਥੇ ਚੱਲੀ ਆਪਣੀ ਗੱਲਬਾਤ। ਤੇ ਫਿਰ ਮੈਨੂੰ ਲੱਗਿਆ ਕਿ ਇਹ ਥੋੜ੍ਹਾ ਜਿਹਾ ਇੱਥੇ ਕੰਮ ਦੀ ਸਪੀਡ ਸਿੱਖਣ ਦੀ ਸਲੋ ਹੈਗੀ ਆ। ਤੇ ਫਿਰ ਮੈਂ ਮੁੰਡੇ ਨਾਲ ਗੱਲ ਕੀਤੀ, ਮੈਂ ਕਿਹਾ ਵੀ ਤੂੰ ਇੱਦਾਂ ਕਰ, ਮੈਨੂੰ ਤੂੰ ਆਪਣੀ ਦੁਕਾਨ 'ਤੇ ਲਗਵਾ, ਅਵਤਾਰ ਜੀ ਨਾਲ। ਹਾਂ ਅਵਤਾਰ ਜੀ ਨਾਲ। ਤੇ ਉਹ ਕਹਿੰਦਾ ਵੀ ਤੂੰ ਇੱਥੇ ਨਾ, ਉਹਨੂੰ ਕੋਈ ਆਪਣੇ ਪਤਾ ਹੋ ਗਿਆ ਵੀ ਉੱਥੇ ਦੇ ਕੰਡੀਸ਼ਨ ਰੂਲ ਰੈਗੂਲੇਸ਼ਨ ਸਖਤ ਹੋਣਗੇ ਨਾ। ਕਹਿੰਦਾ ਨਹੀਂ ਤੂੰ ਇੱਥੇ ਵਧੀਆ ਹੈਗਾ, ਤੂੰ ਇੱਥੇ ਸਿੱਖ ਲਾ ਕੰਮ ਨਾ। ਮੈਂ ਕਿਹਾ ਨਹੀਂ ਯਾਰ ਤੂੰ ਮੈਨੂੰ ਆਪਣੇ ਨਾਲ ਇੱਥੇ ਲਗਵਾ ਜੀ। ਉਹਨਾਂ ਨੇ ਤੁਹਾਨੂੰ ਮਨਾ ਕੀਤਾ ਪਰ ਤੁਸੀਂ ਫਿਰ ਵੀ ਜਿੱਦ ਕੀਤੀ? ਮੈਂ ਜਿੱਦ ਕਰਕੇ ਉਹ ਕਹਿੰਦਾ ਫਿਰ ਹਾਂ ਬਿਲਕੁਲ ਜੀ, ਕਹਿੰਦਾ ਤੂੰ ਆ ਜਾ, ਕਹਿੰਦਾ ਆ ਜਾ ਤੂੰ। ਤੇ ਫਿਰ ਮੈਂ ਉੱਥੇ ਸ਼ੁਰੂ ਕਰ ਦਿੱਤਾ। ਉੱਥੇ ਇਹ ਸੀਗਾ ਕਿ ਕਾਫੀ ਕਲਾਇੰਟ ਆਉਂਦੇ ਸੀਗੇ, ਕੋਈ ਫੋਟੋ ਸਟੇਟ ਕਰਾਉਣ ਆਉਂਦਾ ਸੀਗਾ, ਕੋਈ ਹਸਪੀਟਲਾਂ ਦੇ ਕੰਮ ਸਾਡੇ ਕੋਲ ਹੁੰਦੇ ਸੀਗੇ, ਉੱਥੇ ਫੋਟੋ ਖਿੱਚਣ ਚੱਲ ਜਾਓ। ਪੋਲੋਰਾਈਟ ਕੈਮਰੇ ਚੱਲਦੇ ਹੁੰਦੇ ਸੀਗੇ ਹਸਪੀਟਲ ਦੇ ਵਿੱਚ, ਅਸੀਂ ਫੋਟੋ ਖਿੱਚਣ ਜਾਈਦਾ ਹੁੰਦਾ ਸੀਗਾ। ਤੇ ਉਸੇ ਟਾਈਮ ਹੀ 1 ਮਿੰਟ ਦੇ ਵਿੱਚ ਅਸੀਂ ਫੋਟੋ ਖਿੱਚ ਕੇ ਉੱਥੇ ਉਹਨਾਂ ਨੂੰ ਦੇ ਦਿੰਦੇ ਸੀ, ਉਹ ਫਾਰਮਾਂ 'ਤੇ ਲਗਾ ਦਿੰਦੇ ਹੁੰਦੇ ਸੀਗੇ। ਸੋ ਰੇਰੂ ਸਟੂਡੀਓ ਦੀ ਬਜਾਏ ਜਿਸ ਜਗ੍ਹਾ ਤੁਸੀਂ ਨਵੀਂ ਜਗ੍ਹਾ ਗਏ ਉੱਥੇ ਚਹਿਲ ਪਹਿਲ ਜ਼ਿਆਦਾ ਸੀ? ਹਾਂਜੀ ਉੱਥੇ ਜ਼ਿਆਦਾ ਸੀ, ਔਰ ਤੁਹਾਡਾ ਮਨ ਉੱਥੇ ਲੱਗ ਗਿਆ। ਸੋ ਸਾਨੂੰ ਅੱਗੇ ਦੱਸੋ ਪਲੀਜ਼। ਬਿਲਕੁਲ ਜੀ। ਉੱਥੇ ਫਿਰ ਥੋੜ੍ਹਾ ਜਿਹਾ ਜਿੱਦਾਂ ਉਹਨੇ ਕਿਹਾ ਹੀ ਸੀਗਾ ਉੱਥੇ ਤੂੰ ਇੱਥੇ ਰਹਿਣ ਦੇ, ਇੱਥੇ ਨਾ ਆ ਨਾ। ਤੇ ਬਸ ਫਿਰ ਜਿਹੜੀ ਉਹਦੀ ਗੱਲ ਸੀਗੀ ਉਸ ਗੱਲ ਦਾ ਅਸਰ ਜਿਹੜਾ ਸੀਗਾ ਉਹ ਫਿਰ ਲੱਗ ਕੇ ਉੱਥੇ ਜਦੋਂ ਕੰਮ ਸ਼ੁਰੂ ਕਰਨਾ ਸੀਗਾ ਉਦੋਂ ਹੀ ਪਤਾ ਲੱਗਣਾ ਸੀਗਾ। ਤੇ ਕੰਮ ਨੋ ਡਾਊਟ ਕੰਮ ਬਹੁਤ ਵਧੀਆ ਸੀਗਾ ਉੱਥੇ ਉਹਨਾਂ ਦਾ, ਪਰ ਰੂਲ ਬਹੁਤ ਸਖਤ ਸੀਗੇ। ਰੂਲ ਇੱਦਾਂ ਸਖਤ ਸੀਗਾ ਕਿ ਜਿੱਦਾਂ ਹੁਣ ਜਾਂਦੇ ਆਪਾਂ ਸਫਾਈ ਕਰਨੀ ਆ, ਜੇ ਮੰਨ ਲਓ ਕਿ ਉਹਨਾਂ ਦਾ ਫਰੇਮ ਪਿਆ ਹੈਗਾ ਕੋਈ, ਉਦੋਂ ਫੋਟੋ ਫਰੇਮ ਹੁੰਦੇ ਸੀਗੇ 4-6 ਦੇ 5-7 ਦੇ ਨਾ, ਕਿਤੇ ਉਹਨੂੰ ਲੱਗ ਗਿਆ, ਹੱਥ ਲੱਗ ਗਿਆ ਤੇ ਥੱਲੇ ਡਿੱਗ ਗਿਆ, ਸ਼ੀਸ਼ਾ ਟੁੱਟ ਗਿਆ, ਭਾਜੀ ਨੇ ਕਹਿਣਾ ਕੁਛ ਨਹੀਂ, ਉਹਨੇ ਬਸ ਲਿਖ ਲੈਣੇ ਪੈਸੇ ਉਹਦੇ। ਫਿਰ ਮੰਨ ਲਓ ਕਿਤੇ ਫੰਕਸ਼ਨ 'ਤੇ ਗਏ, ਮੇਲ ਫੀਮੇਲ ਸ਼ੂ ਟੁੱਟ ਗਿਆ, ਉਹ ਵੀ ਲਿਖ ਲਿਆ। ਜੇ ਮੰਨ ਲਓ ਸਾਡੇ ਵਰਗੇ ਨੇ ਕਿਤੇ ਛੁੱਟੀ ਕਰ ਲਈ, ਸਾਨੂੰ ਘਰ ਲੈਣ ਆ ਜਾਣਾ, ਠੀਕ ਹੈ ਜੀ, ਉਹ ਜਿਹੜਾ ਪੈਟਰੋਲ ਲੱਗਾ ਉਹ ਵੀ ਲਿਖ ਲਿਆ। ਜਦੋਂ ਕਾਰ 'ਚ ਆਏ ਉਦੋਂ ਕਾਰ ਦਾ ਪੈਟਰੋਲ ਲਿਖ ਲਿਆ ਜੀ। ਸੋ ਉਹਨਾਂ ਨੇ ਇਕੱਲੀ ਚੀਜ਼ ਫੰਕਸ਼ਨ 'ਤੇ ਗਿਆ, ਰੋਡ ਝੜ ਗਈ, ਉਹ ਲਿਖ ਲੈਣੀ। ਪਰ ਜਦੋਂ ਇਹ ਆ ਵੀ ਐਂਡ 'ਤੇ ਹਿਸਾਬ ਹੋਣਾ, ਉਹ ਸਾਰੀ ਲਿਸਟ ਸਾਡੇ ਹਿਸਾਬ 'ਚ ਪਾਈ ਹੁੰਦੀ ਸੀਗੀ। ਤੇ ਸਾਨੂੰ ਇਹ ਚੀਜ਼ ਬਾਰੇ ਪਤਾ ਹੁੰਦਾ ਸੀਗਾ ਵੀ ਅਸੀਂ ਨੁਕਸਾਨ ਜਿਹੜਾ ਹੈਗਾ ਨਾ, ਬਹੁਤ ਘੱਟ ਚਾਂਸ ਹੋਵੇ ਕਿ ਸਾਡੇ ਹੱਥੋਂ ਨੁਕਸਾਨ ਨਾ ਹੋਵੇ। ਵੀ ਨੁਕਸਾਨ ਜੇ ਹੋ ਗਿਆ ਤੇ ਸਾਨੂੰ ਪੈਸੇ ਭਰਨੇ ਪੈ ਜਾਣੇ ਆ। ਰੂਲ ਸਖਤ ਵੀ ਬਹੁਤ ਸੀਗੇ, ਪਰ ਹੁਣ ਜਿੱਦਾਂ ਕਹਿੰਦੇ ਹੁੰਦੇ ਨਾ ਕਿ ਜਿੱਦਾਂ ਦਾ ਆਪਣੇ ਟਾਈਮ 'ਤੇ ਹੁਣ ਅਸੀਂ ਖੁਦ ਮਾਲਕ ਬਣੇ ਹੈਗੇ, ਆਪਣਾ ਕੰਮ ਕਰਦੇ ਹੈਗੇ ਆ। ਤੇ ਹੁਣ ਸਾਨੂੰ ਪਤਾ ਕਿ ਗਾਂਹ ਮੁੰਡਿਆਂ ਕੋਲ ਨੁਕਸਾਨ ਹੁੰਦੇ ਆ, ਤੇ ਅਸੀਂ ਜਿਹੜੀਆਂ ਟਾਈਮਾਂ 'ਚੋਂ ਲੰਘ ਕੇ ਆਏ ਹੈਗੇ, ਹੁਣ ਉਹ ਚੀਜ਼ ਨਹੀਂ ਹੈਗੀ। ਹੁਣ ਨੁਕਸਾਨ ਕਰਕੇ ਸਿੱਧਾ ਦੱਸ ਦਿੰਦੇ ਭਾਜੀ ਨਟ ਟੁੱਟ ਗਿਆ,
ਆਹ ਤੁਸੀਂ ਦੇਖ ਲਿਓ ਟੁੱਟ ਗਿਆ। ਅਸੀਂ ਉਹਨਾਂ ਨੂੰ ਝਿੜਕ ਵੀ ਨਹੀਂ ਮਾਰ ਸਕਦੇ। ਜੇ ਅਸੀਂ ਕਿਸੇ ਨੂੰ ਡਾਂਟਦੇ ਹੈਗੇ ਅਗਲੇ ਕਹਿੰਦੇ ਭਾਜੀ ਓਕੇ ਅਸੀਂ ਚੱਲੇ ਆ, ਸਾਡੇ ਕੋਲ ਹੋਰ ਬਥੇਰੇ ਕੰਮ ਜੀ, ਠੀਕ ਹੈ ਜੀ, ਤੁਸੀਂ ਹੋਰ ਕਿਸੇ ਨਾਲ ਗੱਲਬਾਤ ਕਰ ਲਓ। ਸੋ ਅੱਜ ਕੱਲ੍ਹ ਸੌਫਟ ਤਰੀਕੇ ਨਾਲ ਹੀ ਗੱਲਬਾਤ ਕਰਨੀ ਪੈਂਦੀ, ਕਾਰੀਗਰ ਨਾਲ ਸਖਤ ਤਰੀਕਾ ਨਹੀਂ ਅਪਣਾ ਸਕਦੇ। ਠੀਕ ਹੈ ਹਾਂਜੀ। ਸੋ ਭੁਪਿੰਦਰ ਜੀ, ਇੰਨੀ ਸਖਤੀ ਹੋਣ ਦੇ ਬਾਵਜੂਦ ਕੀ ਤੁਸੀਂ ਉੱਥੇ ਹੀ ਕੰਮ ਕਰਦੇ ਰਹੇ ਜਾਂ ਤੁਸੀਂ ਉਸ ਤੋਂ ਬਾਅਦ ਕਿਤੇ ਹੋਰ ਜਗ੍ਹਾ ਸਿੱਖਣ ਚਲੇ ਗਏ? ਇਹ ਵੀ ਸਵਾਲ ਤੁਹਾਡਾ ਬਹੁਤ ਵਧੀਆ ਹੈਗਾ। ਮਤਲਬ ਕਿ ਮੈਂ ਉੱਥੋਂ ਹਟ ਹੀ ਗਿਆ ਸੀਗਾ ਕਿਉਂਕਿ ਸਖਤੀ ਜ਼ਿਆਦਾ ਸੀਗੀ ਜੀ, ਤੇ ਫਿਰ ਇੰਨੀ ਸਖਤੀ ਦੇ ਵਿੱਚ ਵੀ ਨਹੀਂ ਕੰਮ ਸਿੱਖਿਆ ਜਾਂਦਾ ਨਾ। ਫਿਰ ਮੈਂ ਉੱਥੋਂ ਕੰਮ ਛੱਡ ਕੇ ਤੇ ਮੈਂ ਆਪਣਾ 2 ਮਹੀਨੇ ਮਤਲਬ ਕਿ ਕਿਤੇ ਨਹੀਂ ਕੰਮ ਕੀਤਾ। ਓਕੇ। ਬ੍ਰੇਕ ਲਈ। ਬ੍ਰੇਕ ਲੈਣ ਤੋਂ ਬਾਅਦ ਫਿਰ ਮੈਂ ਨਾ ਆਪਣਾ ਗਦਾਈਪੁਰ ਸਟੂਡੀਓ ਸੀਗਾ, ਵਿਰਦੀ ਸਟੂਡੀਓ ਜੀ, ਵਿਰਦੀ ਭਾਜੀ, ਤੇ ਉਹਨਾਂ ਦੇ ਕੋਲ ਜਾਣਾ ਸ਼ੁਰੂ ਕੀਤਾ ਮੈਂ। ਪਰ ਉੱਥੇ ਵੀ ਜ਼ਿਆਦਾ ਦੇਰ ਮੈਂ ਕੰਮ ਨਹੀਂ ਕਰ ਪਾਇਆ ਕਿਉਂਕਿ ਜੇ ਇਹਨਾਂ ਦੀਆਂ ਸਖਤੀਆਂ ਬਹੁਤ ਜ਼ਿਆਦਾ ਸੀਗੀਆਂ ਤੇ ਇਹ ਮੈਨੂੰ ਉੱਥੇ ਵੀ ਪਰੇਸ਼ਾਨ ਕਰਨ ਲੱਗ ਪਿਆ ਭਾਜੀ। ਵੀ ਕਹਿੰਦੇ ਤੂੰ ਸਾਡੇ ਕੋਲ ਨਹੀਂ ਕੰਮ ਕਰ ਰਿਹਾ, ਇੱਧਰ ਗੇਲੇ ਕੰਮ ਕਰਦਾ ਪਿਆ ਨਾ। ਤੇ ਮੈਂ ਫਿਰ ਉੱਥੋਂ ਵੀ ਮੈਂ ਛੱਡ ਦਿੱਤਾ ਸੀਗਾ ਕੰਮ। ਫਿਰ ਮੇਰੇ ਘਰ ਦੇ ਕਹਿੰਦੇ ਵੀ ਤੂੰ ਕੰਮ ਹੀ ਰਹਿਣ ਦੇ ਕਿਉਂਕਿ ਜੇ ਇੰਨੀਆਂ ਪਰੇਸ਼ਾਨੀਆਂ ਇਸ ਕੰਮ ਦੇ ਵਿੱਚ ਆਉਂਦੀਆਂ ਪਈਆਂ ਹੈਗੀਆਂ, ਤੂੰ ਫੋਟੋਗ੍ਰਾਫੀ ਨਾ ਹੀ ਕਰ ਤੇ ਜ਼ਿਆਦਾ ਵਧੀਆ ਹੈਗਾ ਕਿਉਂਕਿ ਕੱਲ੍ਹ ਨੂੰ ਸਾਨੂੰ ਕੋਈ ਪ੍ਰੋਬਲਮ ਨਹੀਂ ਹੋਣੀ ਚਾਹੀਦੀ ਨਾ, ਤੇਰੀ ਕੋਈ ਸ਼ਿਕਾਇਤ ਨਾ ਆਵੇ ਜਾਂ ਕੁਛ ਇੱਦਾਂ ਦਾ ਮਸਲਾ ਨਾ ਖੜਾ ਹੋਵੇ ਵੀ ਜਿਹਦੇ ਨਾਲ ਸਾਨੂੰ ਪ੍ਰੋਬਲਮ ਆਵੇ, ਕਿਉਂਕਿ ਅਸੀਂ ਇੱਦਾਂ ਦੇ ਮਸਲਿਆਂ ਤੋਂ ਦੂਰ ਹੀ ਰਹਿਣਾ ਚਾਹੁੰਦੇ ਹਾਂ ਜੀ। ਕਿਉਂਕਿ ਸਾਡਾ ਪਰਿਵਾਰ ਦਾ ਜਿੱਦਾਂ ਦਾ ਮਾਹੌਲ ਸੀਗਾ, ਅਗਲੇ ਕਹਿੰਦੇ ਵੀ ਕੋਈ ਇੱਦਾਂ ਦਾ ਕੋਈ ਪੰਗਾ ਨਾ ਰਵੇ ਨਾ ਸਾਡਾ। ਤਾਂ ਫਿਰ ਮੈਂ ਮਤਲਬ ਕਿ ਥੋੜ੍ਹੀ ਦੇਰ ਫਿਰ ਮਤਲਬ ਕਿ ਘਰੇ ਹੀ ਰਿਹਾ। ਪਰ ਫਿਰ ਮੇਰੇ ਜਿਹੜਾ ਮਨ ਦੇ ਵਿੱਚ ਇਹ ਸੀਗਾ ਕਿ ਮੈਂ ਫੋਟੋਗ੍ਰਾਫੀ ਸਿੱਖਣੀ ਹੀ ਸਿੱਖਣੀ ਹੈਗੀ ਆ। ਮੈਂ ਉਹ ਜਨੂਨ ਆਪਣਾ ਜਾਰੀ ਰੱਖਿਆ। ਫਿਰ ਉਸ ਤੋਂ ਬਾਅਦ ਮੈਂ ਸਾਡੇ ਪਿੰਡ ਤੋਂ ਫੋਟੋਗ੍ਰਾਫਰ ਹੀ ਆ ਵਿਵੇਕ ਸ਼ਰਮਾ, ਫਿਰ ਮੈਂ ਉਹਨਾਂ ਨਾਲ ਗੱਲ ਕੀਤੀ। ਫਿਰ ਮੈਂ ਉਹਨਾਂ ਨਾਲ ਕੰਮ ਕੀਤਾ। 2 ਸਾਲ ਦਾ ਪੀਰੀਅਡ ਇਹ ਵੀ ਹੋਏਗਾ ਮੇਰਾ, ਤੇ ਕਾਫੀ ਕੁਛ ਉੱਥੋਂ ਵੀ ਸਿੱਖਣ ਨੂੰ ਮੈਨੂੰ ਮਿਲਿਆ। ਫਿਰ ਮੈਂ 2 ਸਾਲ ਵਿਵੇਕ ਸ਼ਰਮਾ ਕੋਲ ਕੰਮ ਕਰਨ ਤੋਂ ਬਾਅਦ ਫਿਰ ਮੈਂ ਰਾਏਪੁਰ ਬਲਵੰਤ ਹੋਠੀ ਜੀ ਆ, ਉਹ ਵਿਵੇਕ ਸ਼ਰਮਾ ਦੇ ਉਸਤਾਦ ਜੀ ਸਨ ਜੀ, ਤੇ ਮੈਂ ਉਹਨਾਂ ਨਾਲ ਗੱਲਬਾਤ ਕੀਤੀ। ਕਹਿੰਦੇ ਕੋਈ ਗੱਲ ਨਹੀਂ ਤੂੰ ਆ ਜਾਇਆ ਕਰ। ਤੇ ਉਹਨਾਂ ਦਾ ਵੀ ਬੜਾ ਨਾਂ ਸੀਗਾ ਉਸ ਟਾਈਮ, ਤੇ ਉਹਨਾਂ ਨਾਲ ਕੰਮ ਕੀਤਾ 5-6 ਮਹੀਨੇ ਕੀਤਾ ਕੰਮ। ਉਹ ਫਿਰ ਬਾਹਰ ਚੱਲ ਗਿਆ ਸੀਗਾ ਅਮਰੀਕਾ। ਪਰ ਉਹਨਾਂ ਦੇ ਉਸ ਟਾਈਮ ਦੇ ਵਿੱਚ ਸ਼ੂਟਿੰਗ ਦਾ ਦੌਰ ਬਹੁਤ ਜ਼ੋਰਾਂ ਸ਼ੋਰਾਂ 'ਤੇ ਹੁੰਦਾ ਸੀਗਾ ਸਾਡੇ ਪਿੰਡਾਂ ਦੇ ਵਿੱਚ। ਤੇ ਜਿੱਦਾਂ ਸ਼ੂਟਿੰਗ ਵਾਲੇ ਜਿੰਨੇ ਵੀ ਆਰਟਿਸਟ ਆਉਂਦੇ ਹੁੰਦੇ ਸੀਗੇ ਉਹ ਬਲਵੰਤ ਹੋਠੀ ਕੋਲ ਹੀ ਆਉਂਦੇ ਹੁੰਦੇ ਸੀਗੇ, ਤੇ ਉਹ ਉਹਨਾਂ ਨੂੰ ਅਰੇਂਜਮੈਂਟ ਕਰਵਾ ਕੇ ਦਿੰਦਾ ਹੁੰਦਾ ਸੀਗਾ ਰਹਿਣ ਵਾਸਤੇ ਕੋਠੀ। ਕਿਉਂਕਿ ਸੈੱਟ ਜਦੋਂ ਲੱਗਦਾ ਸੀਗਾ ਨਾ ਸ਼ੂਟਿੰਗ ਦਾ, ਤੇ ਕਾਫੀ ਲੰਬਾ ਟਾਈਮ 2-2 3-3 ਮਹੀਨੇ ਉੱਥੇ ਸ਼ੂਟ ਕਰਕੇ ਜਾਂਦੇ ਸੀਗੇ ਕਿਉਂਕਿ ਸੀਰੀਅਲ ਦੀ ਸ਼ੂਟਿੰਗ ਜਦੋਂ ਹੁੰਦੀ ਤੁਹਾਨੂੰ ਪਤਾ ਪੱਕੇ ਘਰ ਲੈਣੇ ਪੈਂਦੇ ਆ, ਸਾਰੀਆਂ ਲੋਕੇਸ਼ਨਾਂ ਪੱਕੀਆਂ ਰੱਖਣੀਆਂ ਪੈਂਦੀਆਂ ਨਾ ਉਹਨਾਂ ਨੂੰ, ਤੇ ਉਹਨਾਂ ਨਾਲ ਲਿੰਕ ਬੜਾ ਸੀਗਾ। ਸੋ ਇਸ ਦੌਰਾਨ ਮੈਨੂੰ ਉੱਥੇ ਰਹਿ ਕੇ ਸ਼ੂਟਿੰਗ ਦੇ ਮਾਹੌਲ ਦੇ ਵਿੱਚ ਵੀ ਜਾਣ ਦਾ ਮੌਕਾ ਮਿਲਿਆ ਵੀ ਸ਼ੂਟਿੰਗ ਕਿੱਦਾਂ ਕਰਦੇ ਹੈਗੇ, ਫਿਲਮੀ ਸਟਾਈਲ ਜਿਹੜੀ ਕਰਦੇ ਹੋਏ ਕੰਮ ਆ ਨਾ ਆਪਾਂ। ਤੇ ਉਹ ਫਿਰ ਬਲਵੰਤ ਭਾਈ ਤਾਂ ਬਾਹਰ ਚਲੇ ਗਏ ਸਨ। ਫਿਰ ਉਹਨਾਂ ਨੇ ਇਹ ਜ਼ਿੰਮੇਵਾਰੀ ਆਪਣੇ ਕਾਨਪੁਰ ਸਾਡੇ ਚੀਮਾ ਭਾਜੀ ਹੈਗੇ ਆ, ਚੀਮਾ ਸਟੂਡੀਓ, ਉਹਨਾਂ ਨੂੰ ਦੇ ਦਿੱਤੀ। ਤਾਂ ਫਿਰ ਮੈਂ ਚੀਮਾ ਭਾਈ ਨਾਲ ਕੰਮ ਕਰਨਾ ਸ਼ੁਰੂ ਕਰ ਦਿੱਤਾ ਨਾ। ਤੋ ਚੀਮਾ ਭਾਜੀ ਨੇ ਮੈਨੂੰ ਫਿਰ ਉਸ ਸ਼ੂਟਿੰਗ ਲਾਈਨ ਦੇ ਵਿੱਚ ਜਿਹੜਾ ਉਹਨਾਂ ਨੂੰ ਮਿਲਿਆ ਸੀਗਾ ਕੰਸਾਈਨਮੈਂਟ ਮਿਲਿਆ ਸੀਗਾ ਸ਼ੂਟਿੰਗ ਦਾ, ਕਿ ਉੱਥੇ ਦੀ ਫੋਟੋਗ੍ਰਾਫੀ ਸਾਰੀ ਉਹ ਕਰਦੇ ਹੁੰਦੇ ਸੀਗੇ। ਤੇ ਉਹ ਸਟਾਰਟਿੰਗ 'ਚ ਭਾਜੀ ਆਪ ਜਾਂਦੇ ਰਹੇ, ਤੇ ਬਾਅਦ 'ਚ ਮੈਨੂੰ ਉਹਨਾਂ ਨੇ ਮੇਰੀ ਡਿਊਟੀ ਲਾਤੀ ਵੀ ਤੂੰ ਸ਼ੂਟਿੰਗ ਤੇ ਸਾਰੀ ਫੋਟੋਗ੍ਰਾਫੀ ਕਰਕੇ ਆਉਣੀ ਆ। ਤੇ ਮੈਂ ਫਿਰ ਫੋਟੋਗ੍ਰਾਫੀ ਕਰਨ ਸ਼ੂਟਿੰਗ ਦੀ ਮੈਂ ਜਾਂਦਾ ਹੁੰਦਾ ਸੀਗਾ ਜੀ। ਤੇ ਆਪਣਾ ਨੈਗੇਟਿਵ ਵਾਲਾ ਕੈਮਰਾ ਹੁੰਦਾ ਸੀਗਾ ਉਦੋਂ, ਰੋਲ ਪੈਂਦਾ ਹੁੰਦਾ ਸੀਗਾ ਜੀ, ਤੇ ਬਾਅਦ 'ਚ ਉਹਨੂੰ ਨੈਗੇਟਿਵ ਤੋਂ ਪ੍ਰਿੰਟ ਕਰਕੇ ਤੇ ਪੋਸਟ ਕਾਰਡ ਜਾਂ 4-6 ਜਾਂ ਕਿਹੜਾ ਸਾਈਜ਼ ਬਣਾਉਣਾ 5-7 ਉਹ ਫੋਟੋਗ੍ਰਾਫੀ ਦਿੰਦੇ ਹੁੰਦੇ ਸੀਗੇ ਅਸੀਂ ਨਾ ਉਸ ਟਾਈਮ ਜੀ। ਤੇ ਉਦੋਂ ਕੀ ਹੁੰਦਾ ਸੀਗਾ ਕਿ ਮੈਂ ਫਲੈਸ਼ ਨਾਲ ਫੋਟੋਗ੍ਰਾਫੀ ਕਰ ਰਿਹਾ ਸੀਗਾ, ਤੇ ਸਾਡੇ ਜਿਹੜੇ ਸ਼ੂਟਿੰਗ ਦੇ ਪ੍ਰੋਡਿਊਸਰ ਸਾਹਿਬ ਸੀਗੇ ਨਾ ਹਰਪਾਲ ਜੀ, ਜਲੰਧਰ ਤੋਂ ਆ, ਕਾਫੀ ਉਹਨਾਂ ਦਾ ਨਾਮ ਹੈਗਾ, ਸ਼ਾਇਦ ਤੁਸੀਂ ਜਾਣਦੇ ਹੋਣੇ ਉਹਨਾਂ ਨੂੰ, ਸਾਰੇ ਜਾਣਦੇ ਹੀ ਨਾ, ਬਾਲੀਵੁੱਡ ਦੇ ਐਕਟਰ ਨੇ, ਕਾਫੀ ਮਸ਼ਹੂਰ ਨੇ। ਬਿਲਕੁਲ ਜੀ, ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਆਉਂਦੇ ਨੇ। ਹਾਂਜੀ ਜੀ, ਉਹ ਸੀਗੇ। ਤੇ ਬੀਨੂ ਢਿੱਲੋਂ ਦਾ ਸ਼ਾਟ ਸੀਗਾ, ਤੇ ਮੈਂ ਫੋਟੋ ਫਲੈਸ਼ ਦੇ ਨਾਲ ਖਿੱਚਿਆ ਆ। ਤੇ ਉਹਨਾਂ ਨੇ ਮੈਨੂੰ ਦੇਖਿਆ, ਕਹਿੰਦੇ ਵੀ ਤੂੰ ਫਲੈਸ਼ ਦੇ ਨਾਲ ਫੋਟੋਗ੍ਰਾਫੀ ਕਰਿਆ ਆ, ਬਈ ਜਿਹੜੀ ਲਾਈਟਿੰਗ ਅਸੀਂ ਲਗਾਈ ਹੈਗੀ ਇਹਦਾ ਤਾਂ ਸਾਰਾ ਫੀਲ ਖਤਮ ਹੋ ਗਿਆ, ਬਈ ਹੁਣ ਸਾਨੂੰ ਉਹ ਚੀਜ਼ ਚਾਹੀਦੀ ਆ। ਆਹ ਵੀਡੀਓ ਕੈਮਰੇ ਦੇ ਵਿੱਚ ਤੁਸੀਂ ਮੋਨੀਟਰ ਦੇ ਵਿੱਚ ਦੇਖ ਲਓ ਜਿਹੜਾ ਸ਼ਾਟ ਚੱਲਦਾ ਪਿਆ ਨਾ, ਵੀ ਇਹਦੇ ਹਿਸਾਬ ਨਾਲ ਮੈਨੂੰ ਫੋਟੋਗ੍ਰਾਫੀ ਖਿੱਚ ਕੇ ਦੇ। ਪਰ ਉਦੋਂ ਇਹ ਸੀਗਾ ਕਿ ਆਪਣੇ ਕੋਲ ਜ਼ਿਆਦਾ ਜਿਹੜਾ ਹੁੰਦਾ ਸੀਗਾ
ਸਿੱਖਣ ਦਾ ਟਾਈਮ ਤੁਹਾਨੂੰ ਦੱਸਿਆ ਵੀ ਆਨਲਾਈਨ ਤਾਂ ਹੁੰਦਾ ਨਹੀਂ ਸੀਗਾ, ਜੋ ਉਸਤਾਦ ਨੇ ਦੱਸਿਆ ਹੁੰਦਾ ਸੀਗਾ ਉਹਦੇ ਹਿਸਾਬ ਨਾਲ ਚੱਲੀਦਾ ਸੀਗਾ। ਮੈਂ ਫਿਰ ਸ਼ਟਰ ਸਪੀਡ ਸੈੱਟ ਕਰਕੇ ਐਡਜਸਟ ਕਰਕੇ ਤਾਂ ਮੈਂ ਫੋਟੋ ਖਿੱਚੀ। ਖਿੱਚਣ ਤੋਂ ਬਾਅਦ ਜਦੋਂ ਦੂਸਰੇ ਦਿਨ ਪ੍ਰਿੰਟ ਹੋ ਕੇ ਫੋਟੋ ਆਈ ਤੇ ਮੈਂ ਉਹਨਾਂ ਨੂੰ ਦਿਖਾ ਲਈ ਤਾਂ ਬੜੇ ਖੁਸ਼ ਹੋਏ, ਕਹਿੰਦੇ ਹਾਂ ਸਾਨੂੰ ਆਹ ਚੀਜ਼ ਚਾਹੀਦੀ ਆ ਵਾਲੀ ਫੋਟੋਗ੍ਰਾਫੀ। ਪਹਿਲਾਂ ਤੁਸੀਂ ਜਿਹੜੀਆਂ ਫਲੈਸ਼ ਨਾਲ ਫੋਟੋ ਖਿੱਚਦੇ ਆਗੇ ਉਹ ਤਾਂ ਸਾਰਾ ਫੀਲ ਹੀ ਖਤਮ ਹੋ ਜਾਂਦਾ, ਪਰ ਬਹੁਤ ਉਸ ਟਾਈਮ ਯਾਨੀ ਕਿ ਮੈਨੂੰ ਬਹੁਤ ਬਰੀਕੀ ਨਾਲ ਬਹੁਤ ਗੱਲਾਂ ਇਦਾਂ ਦੀਆਂ ਸਿੱਖਣ ਨੂੰ ਮਿਲੀਆਂ ਜਿਹੜੀਆਂ ਹੁਣ ਦੇ ਟਾਈਮ ਦੇ ਵਿੱਚ ਕਈਆਂ ਨੂੰ ਮਿਲਦੀਆਂ ਹੈਗੀਆਂ, ਕਿਉਂਕਿ ਇਹ ਵੀ ਕਾਫੀ ਪਹਿਲਾਂ ਦੀ ਜਿਹੜੀ ਉਪਲਬਧੀ ਆਪਣੀ ਯਾਨੀ ਕਿ ਸੀਗੀ ਕਿ ਅਸੀਂ ਵਿਦਆਊਟ ਫਲੈਸ਼ ਫੋਟੋਗ੍ਰਾਫੀ ਖਿੱਚੀ ਆ। ਪਰ ਉਹਦੇ ਵਿੱਚ ਇੱਕ ਕੰਡੀਸ਼ਨ ਹੁੰਦੀ ਸੀਗੀ ਉਸ ਕੈਮਰੇ ਦੇ ਵਿੱਚ ਵੀ 200 ਸਪੀਡ ਆਉਂਦੀ ਸੀਗੀ ਉਹਦੀ ਸ਼ਟਰ ਸਪੀਡ। ਹੁਣ ਤਾਂ ਸ਼ਟਰ ਸਪੀਡ ਆਪਾਂ 4-4000 8-8000 ਤੇ ਲੈ ਜੀਦੀ ਨਾ, ਪਰ ਉਦੋਂ 200 ਤੋਂ ਉੱਪਰ ਜਦੋਂ ਕਰ ਦਿੱਤੀ ਸੀ ਸਪੀਡ ਉਹਦੀ ਤਾਂ ਉਹ ਅੱਧੀ ਫੋਟੋ ਕੱਟ ਹੋ ਜਾਂਦੀ ਸੀ ਜਾਂ ਬਲੈਕ ਆਉਂਦੀ ਸੀਗੀ। ਠੀਕ ਹੈ ਜੀ, ਤੇ ਉਹ ਸਪੀਡ ਨਾਲ ਆਪਾਂ ਬੜਾ ਖੇਲ ਨਹੀਂ ਸਕਦੇ ਸੀਗੇ ਜੀ। ਪਰ ਹੁਣ ਦੇ ਟਾਈਮ ਦੇ ਵਿੱਚ ਹੈਗਾ ਕਿ ਸਾਰਾ ਕੁਝ ਤੁਹਾਡੇ ਹੱਥ ਵਸਿਆ, ਤੁਸੀਂ ISO ਵੀ ਆਪਣੇ ਹਿਸਾਬ ਨਾਲ ਸੈੱਟ ਕਰ ਸਕਦੇ ਆ, ਸ਼ਟਰ ਸਪੀਡ ਵੀ, ਐਕਸਪੋਜ਼ਰ ਵੀ। ਹੁਣ ਮਤਲਬ ਕਿ ਟੈਕਨੋਲੋਜੀ ਜਿਹੜੀ ਇੰਨੀ ਫਾਸਟ ਆ ਗਈ ਹੈ ਆਪਣੀ। ਸੋ ਭੁਪਿੰਦਰ ਜੀ ਸਾਨੂੰ ਇਹ ਦੱਸੋ ਕਿ ਤੁਸੀਂ ਹੁਣ ਚੀਮਾ ਜੀ ਕੋ ਕਿੰਨੀ ਦੇਰ ਰਹੇ? ਚੀਮਾ ਭਾਜੀ ਕੋ ਮੈਂ ਫਿਰ ਜਿੰਨੀ ਦੇਰ ਸ਼ੂਟਿੰਗ ਚੱਲਦੀ ਰਹੀ ਉਨੀ ਦੇਰ ਕੰਮ ਕਰਦਾ ਰਿਹਾ। ਉਸ ਤੋਂ ਬਾਅਦ ਫਿਰ ਮੈਨੂੰ ਇਹ ਮਹਿਸੂਸ ਹੋਇਆ ਕਿ ਮੈਂ ਹੁਣ ਵੱਡੇ ਸ਼ਹਿਰ ਵਾਲਾ ਰੁੱਖ ਕਰਾਂ, ਕਿਉਂਕਿ ਸ਼ੂਟਿੰਗ ਤਾਂ ਥੋੜੀ ਦੇਰ ਲਈ ਆਈ ਸੀਗੀ, 2-4 ਮਹੀਨੇ ਚੱਲੀ ਆ ਤੇ ਚੱਲਣ ਤੋਂ ਬਾਅਦ ਫਿਰ ਅਗਲੇ ਚੱਲ ਗਏ ਵਾਪਸ। ਤੇ ਕ੍ਰੀਏਟਿਵ ਕੰਮ ਜਿਹੜਾ ਸੀਗਾ ਉਹ 'ਚ ਬੜਾ ਮੈਨੂੰ ਸਿੱਖਣ ਨੂੰ ਮਿਲਿਆ, ਕਈ ਕੁਝ ਨਵੀਆਂ ਗੱਲਾਂ ਮਿਲੀਆਂ ਮੈਨੂੰ। ਚੀਮਾ ਸਟੂਡੀਓ ਤੋਂ ਬਾਅਦ ਮੈਂ ਜਲੰਧਰ ਜਿੱਥੋਂ ਅਸੀਂ ਮਿਕਸਿੰਗ ਕਰਾਈ ਦੀ ਆ ਬੋਬੀ ਭਾਜੀ ਉਹਨਾਂ ਕੋਲ ਗਿਆ ਮੈਂ ਤੇ ਉਹਨਾਂ ਨੇ ਮੈਨੂੰ ਮਿਕਸਿੰਗ ਦਾ ਕੰਮ ਸ਼ੁਰੂ ਕਰਵਾਇਆ ਜਿੱਦਾਂ। ਤੇ ਉੱਥੇ ਮੈਂ ਕਾਫੀ ਜਿਹੜੇ ਮੈਨੂਅਲ ਮਿਕਸਰ ਹੁੰਦੇ ਨਾ ਪਹਿਲਾਂ ਚੱਲਦੇ ਹੁੰਦੇ ਸੀਗੇ ਵੱਡੀਆਂ ਕੈਸਟਾਂ ਵਾਲੇ VHS ਵਾਲੇ, ਉੱਤੇ ਮਿਕਸਿੰਗ ਕਰਨੀ ਸ਼ੁਰੂ ਕੀਤੀ ਤੇ ਉਸ ਤੋਂ ਬਾਅਦ ਕੋਈ ਕਾਰਨ ਕਰਕੇ ਬੋਬੀ ਭਾਜੀ ਨੂੰ ਥੋੜਾ ਲਾਸ ਹੋ ਗਿਆ ਬਿਜ਼ਨਸ ਦੇ ਵਿੱਚੋਂ, ਤਾਂ ਉਹਨਾਂ ਨੂੰ ਉਹ ਸ਼ੌਪ ਬਦਲੀ ਕਰਨੀ ਪੈਣੀ ਸੀਗੀ, ਪਰ ਉਹਨਾਂ ਕੋਲ ਕੰਮ ਹੈ ਨਹੀਂ ਸੀਗਾ ਉਸ ਟਾਈਮ। ਤੇ ਫਿਰ ਬੋਬੀ ਭਾਜੀ ਨੇ ਮੈਨੂੰ ਸਾਫ਼ ਕਲੀਅਰਲੀ ਕਹਿਤਾ ਸੀਗਾ ਕਿ ਜਿੰਨੀ ਦੇਰ ਤੱਕ ਮੇਰੀ ਹਲੇ ਸਟੇਬਿਲਿਟੀ ਨਹੀਂ ਹੁੰਦੀ ਉਨੀ ਦੇਰ ਤੱਕ ਤੂੰ ਦੇਖ ਲੈ, ਤੇਰੀ ਮਰਜ਼ੀ ਹੈਗੀ ਹੈ ਤੇ ਵੀ ਤੂੰ ਅਗਰ ਅਲੱਗ ਜਗ੍ਹਾ ਤੇ ਕਿਤੇ ਜੌਬ ਕਰਨੀ ਚਾਹੁੰਦਾ ਕਰ ਸਕਦਾ ਨਾ। ਜੀ। ਫਿਰ ਮੈਂ ਉੱਥੋਂ ਹਟ ਕੇ ਫਿਰ ਮੈਨੂੰ ਵਾਪਸ ਘਰ ਆਉਣਾ ਪਿਆ, ਕਿਉਂਕਿ ਮੈਨੂੰ ਦੂਸਰਾ ਬੰਦਾ ਕੋਈ ਜਾਣਦਾ ਨਹੀਂ ਸੀਗਾ। ਪਰ ਇੱਥੋਂ ਇੱਕ ਹੋਰ ਟਰਨਿੰਗ ਪੁਆਇੰਟ ਆਇਆ ਮੇਰੀ ਲਾਈਫ ਦੇ ਵਿੱਚ, ਮਤਲਬ ਕਿ ਜੇ ਮੈਂ ਉਹ ਚੀਜ਼ ਨੂੰ ਕੰਟੀਨਿਊ ਕਰ ਲੈਂਦਾ ਤਾਂ ਸ਼ਾਇਦ ਮੈਂ ਤੁਹਾਡੇ ਨਾਲ ਜੇ ਸੀਟ ਤੇ ਨਹੀਂ ਬੈਠਾ ਹੁੰਦਾ। ਮੇਰਾ ਇੱਕ ਦੋਸਤ ਸੀਗਾ, ਉਹ ਵੀ ਫੋਟੋਗ੍ਰਾਫੀ ਕਰਦਾ ਸੀਗਾ ਪਿੰਡ ਗੁਰਦੀਪ, ਜੋ ਅੱਜ ਇਸ ਦੁਨੀਆ ਤੇ ਹੈ ਨਹੀਂਗਾ ਜੀ। ਤੇ ਉਹਨੇ ਵੀ ਮੇਰੇ ਨਾਲ ਕਾਫੀ ਲੰਬਾ ਸਮਾਂ ਮੇਰੇ ਨਾਲ ਕੰਮ ਕੀਤਾ, ਅਸੀਂ ਇਕੱਠਿਆਂ ਨੇ ਕੰਮ ਕੀਤਾ। ਤੇ ਉਸ ਬੰਦੇ ਨੇ ਮੈਨੂੰ ਜਦੋਂ ਮੈਂ ਇੱਥੋਂ ਛੱਡ ਕੇ ਗਿਆ ਬੋਬੀ ਭਾਜੀ ਕੋ, ਤਾਂ ਉਹਨੇ ਮੈਨੂੰ ਕਿਹਾ ਵੀ ਮੈਂ ਇੱਕ ਫੈਕਟਰੀ ਦੇ ਵਿੱਚ ਕੰਮ ਕਰਦਾ, ਪਾਈਪ ਫੈਕਟਰੀ ਆ ਸਾਡੇ ਪਿੰਡ ਦੇ ਸਾਹਮਣੇ ਹੀ ਹੁੰਦੀ ਸੀਗੀ, ਵੀ ਆਪਾਂ ਉੱਥੇ ਕੰਮ ਕਰਦੇ ਆ ਕਿ ਤੂੰ ਵੀ ਆ ਜਾ, ਬੜਾ ਵਧੀਆ ਹੈਗਾ, ਤੂੰ ਹੁਣ ਉੱਥੋਂ ਤਾਂ ਛੱਡ ਹੀ ਦਿੱਤੀ ਜੌਬ ਕਿਉਂਕਿ ਤੈਨੂੰ ਪੈਸਿਆਂ ਦੀ ਲੋੜ ਹੈਗੀ ਆ। ਤੇ ਜਦੋਂ ਮੈਂ ਕਿਸੇ ਵੀ ਸ਼ੌਪ ਤੇ ਜਾਂਦਾ ਸੀਗਾ ਮੈਨੂੰ 1500 1000 ਇਸ ਤੋਂ ਵੱਧ ਕੋਈ ਤਨਖਾਹ ਦਿੰਦਾ ਨਹੀਂ ਸੀਗਾ। ਸਟਾਰਟਿੰਗ ਦੇ ਵਿੱਚ ਤਾਂ ਮੈਨੂੰ 600 ਤਨਖਾਹ ਮਿਲੀ ਆ। ਸੋ ਪੈਸੇ ਚਾਹੀਦੇ ਸੀਗੇ ਘਰ ਦੇ ਹਾਲਾਤਾਂ ਕਰਕੇ, ਤੇ ਮੈਂ ਉਹਦੀ ਗੱਲ ਸੁਣ ਕੇ ਉੱਧਰ ਫੈਕਟਰੀ ਦੀ ਵੀ ਯੈਸ ਕਰਤੀ 1 ਤਰੀਕ ਦੀ। ਉਸ ਦੌਰਾਨ ਹੀ ਮੈਂ ਇੱਕ ਜਲੰਧਰ ਦੂਸਰੀ ਸ਼ਾਪ ਲੱਭੀ ਸੀਗੀ ਮਿਕਸਿੰਗ ਸੈਂਟਰ ਵਾਲੀ, ਸ਼੍ਰੀ ਗਣੇਸ਼ ਮਿਕਸਿੰਗ ਸੈਂਟਰ, ਨਰੇਸ਼ ਭਾਈ ਆਪਣੇ ਹੈਗੇ ਨਰੇਸ਼ ਸ਼ਰਮਾ ਜੀ, ਉਹਨਾਂ ਦਾ ਉੱਥੇ ਉਹਨਾਂ ਨੇ ਖੋਲ੍ਹਿਆ ਸੀਗਾ ਜਗਦੰਬੇ ਕੰਪਲੈਕਸ ਦੇ ਵਿੱਚ। ਤੇ ਮੈਂ ਉਹਨਾਂ ਨਾਲ ਵੀ ਗੱਲ ਕਰਕੇ ਗਿਆ ਸੀਗਾ, ਉਹ ਵੀ ਕਹਿੰਦੇ ਸੀਗੇ ਤੂੰ 1 ਤਰੀਕ ਤੋਂ ਆ ਜਾ, ਆਪਾਂ ਦੇਖ ਲਵਾਂਗੇ ਵੀ ਤੇਰਾ ਕੰਮ ਦੇਖ ਲਵਾਂਗੇ ਤੂੰ ਕਿੱਦਾਂ ਦਾ ਕੰਮ ਕਰਦਾ ਨਾ, ਤੇ ਤੈਨੂੰ ਬੁਲਾ ਲਵਾਂਗੇ, ਤੂੰ ਪਹਿਲੀ ਤੋਂ ਆ ਜਾ ਨਾ। ਤੇ ਦੂਸਰੇ ਪਾਸੇ ਉਹ ਫੈਕਟਰੀ ਦੀ ਗੱਲ ਉਹਨੇ ਕੀਤੀ ਸੀਗੀ, ਤੇ ਮੈਂ ਇੱਥੇ ਜਾਣ ਦੀ ਬਜਾਏ ਮੈਂ ਉਹ 1 ਤਰੀਕ ਨੂੰ ਫੈਕਟਰੀ ਚਲਾ ਗਿਆ। ਮੈਂ ਫੈਕਟਰੀ ਪੂਰਾ ਦਿਨ ਲਾਇਆ ਫੈਕਟਰੀ ਦੇ ਵਿੱਚ। ਉਹਨਾਂ ਨੇ ਮੇਰੇ ਕੋਲ ਫੈਕਟਰੀ ਦੇ ਵਿੱਚ ਤਾਂ ਫਿਰ ਤੁਹਾਨੂੰ ਪਤਾ ਜਿਹੜਾ ਉਹਨਾਂ ਨੇ ਮਨ ਮਰਜ਼ੀ ਦਾ ਕੰਮ ਦੇਣਾ ਸਾਨੂੰ ਕਰਨੀ ਹੀ ਪੈਣੀ। ਲੇਬਰ ਪੈਪ ਚੱਕ ਕੇ ਇੱਧਰ ਲੈ ਜਾਓ, ਆਹ ਚੱਕ ਲਓ, ਉਹ ਚੱਕ ਲਓ, ਆਹ ਕਰ ਲਓ, ਇੱਦਾਂ ਕਰ ਲਓ, ਬੜਾ ਜਾਣੀ ਕਿ ਪੂਰਾ ਹਾਰਡ ਵਰਕ ਰਿਹਾ, ਜ਼ੋਰ ਲੱਗਾ। ਤੇ ਫਿਰ ਮੈਂ ਰਾਤ ਨੂੰ ਸੁੱਤਾ ਪਿਆ, ਜਦੋਂ ਸੌਣ ਤੋਂ ਪਹਿਲਾਂ ਮੇਰੇ ਦਿਮਾਗ 'ਚ ਖਿਆਲ ਆਇਆ ਵੀ ਸ਼ਾਇਦ ਹਾਲੇ ਵੀ ਆਪਾਂ ਜੇ ਉੱਥੇ ਚੱਲ ਜਾਈਏ ਸ਼੍ਰੀ ਗਣੇਸ਼ ਮਿਕਸਿੰਗ ਸੈਂਟਰ, ਮੈਂ ਮਿਕਸਿੰਗ ਦਾ ਕੰਮ ਸ਼ੁਰੂ ਕਰ ਲਈਏ ਤਾਂ ਉਹ ਮੇਰੇ ਲਈ ਵਧੀਆ ਹੋਊਗਾ। ਤੇ ਮੈਂ ਅਗਲੇ ਦਿਨ ਫੈਕਟਰੀ ਨਹੀਂ ਗਿਆ, ਮੈਂ ਉੱਥੇ ਚਲਾ ਗਿਆ ਜਲੰਧਰ ਗਿਆ। ਭਾਈ ਕਹਿੰਦਾ ਯਾਰ ਤੂੰ ਕੱਲ੍ਹ ਨਹੀਂ ਆਇਆ, ਤੈਨੂੰ ਪਹਿਲੀ ਦਾ ਟਾਈਮ ਦਿੱਤਾ ਸੀਗਾ। ਮੈਂ ਕਿਹਾ ਭਾਜੀ ਮੈਨੂੰ ਕੱਲ੍ਹ ਕੰਮ ਸੀਗਾ, ਮੈਂ ਕੋਈ ਤਿਆਰੀ ਵੀ ਕਰਨੀ ਸੀਗੀ ਇੱਥੇ ਆਉਣ ਲਈ,
ਤੇ ਇਸ ਕਰਕੇ ਮੈਂ ਹੁਣ ਅੱਜ ਆਇਆ ਤੁਹਾਡੇ ਤੋਂ। ਤੇ ਕਹਿੰਦੇ ਕਿ ਚਲੋ ਵਧੀਆ, ਕਹਿੰਦੇ ਆਇਆ ਹੁਣ, ਕਹਿੰਦੇ ਚੱਲ ਆ ਜਾ ਦੇਖਦੇ ਹਾਂ ਕੀ ਤੂੰ ਕਰ ਸਕਦਾ ਨਾ ਜੀ। ਤਾਂ ਜੋ ਬੇਸਿਕ ਕੰਮ ਹੁੰਦੇ ਪਹਿਲਾਂ ਉਹਨਾਂ ਨੇ ਤਾਂ ਉਹੀ ਦੇਣੇ ਹੁੰਦੇ, ਜਾਂਦੇ ਤਾਂ ਮੈਨੂੰ ਮੇਨ ਕੁਰਸੀ 'ਤੇ ਨਹੀਂ ਬਿਠਾ ਦੇਣਾ ਉਹਨਾਂ ਨੇ ਜੀ ਜੀ। ਤੇ ਉੱਥੇ ਮੈਂ ਫਿਰ ਡਬਿੰਗ ਕਰਨੀ ਸ਼ੁਰੂ ਕਰ ਦਿੱਤੀ। ਉਸ 2 ਮਹੀਨੇ ਮੈਂ ਕੰਮ ਕੀਤਾ ਡਬਿੰਗ ਦਾ। ਉਸ ਤੋਂ ਬਾਅਦ ਉੱਥੇ ਜਿਹੜਾ ਇੱਕ ਮੁੰਡਾ ਮੇਨ ਲੱਗਾ ਹੁੰਦਾ ਸੀ ਕੰਮ ਕਰਨ, ਉਹ ਕਿਸੇ ਕਾਰਨ ਕਰਕੇ ਕਹਿੰਦਾ ਵੀ ਮੈਂ ਹੁਣ ਪੜ੍ਹਾਈ ਕਰਨੀ ਹੈਗੀ, ਮੈਨੂੰ ਛੱਡਣਾ ਪੈਣਾ ਮਿਕਸਿੰਗ ਸੈਂਟਰ। ਤੇ ਵੱਡਾ ਜਿਹੜਾ ਮਿਕਸਰ ਸੀਗਾ ਉਹ ਚਲਾਉਂਦਾ ਹੁੰਦਾ ਸੀਗਾ। ਉਹ ਹਟਣ ਦੇ ਵਿੱਚ ਉਹਨੇ ਮੈਨੂੰ ਫਟਾਫਟ ਜਿਹੜਾ ਵੱਡਾ ਮਿਕਸਰ ਸਿਖਾਤਾ। ਉਹਨੇ ਹਟਣਾ ਸੀਗਾ, ਭਾਜੀ ਨੂੰ ਲੋੜ ਸੀਗੀ ਬੰਦੇ ਦੀ ਇਮੀਡੀਏਟਲੀ, ਹੁਣ ਨਹੀਂ ਬੰਦਾ ਮਿਲਣਾ ਸੀਗਾ ਉਹਨਾਂ ਨੂੰ। ਉਹਨੇ ਮੈਨੂੰ ਵੱਡਾ ਮਿਕਸਰ ਸਿਖਾਤਾ, ਮੈਂ ਵੱਡਾ ਮਿਕਸਰ ਚਲਾਉਣ ਲੱਗ ਪਿਆ, ਉਹ ਹਟ ਗਿਆ ਤੇ ਮੇਰੀ ਉੱਥੋਂ ਕਹਿ ਸਕਦੇ ਕਿ ਕੰਮ ਦੇ ਵਿੱਚ ਤਰੱਕੀ ਹੋ ਗਈ। ਤਾਂ ਮੈਂ ਮਿਕਸਿੰਗ ਮੇਨ ਕਰਨ ਲੱਗ ਪਿਆ। ਤੇ ਫਿਰ ਬਾਕੀ ਜਿਹੜੇ ਗਾਂ ਅੱਗੇ ਅੱਗੇ ਉੱਥੇ ਕੰਮ ਸਿੱਖਣ ਵਾਲੇ ਮੁੰਡੇ ਆਉਂਦੇ ਰਹੇ, ਉਹ ਮੇਰੇ ਜੂਨੀਅਰ ਅਸਿਸਟੈਂਟ ਹੀ ਰਹੇ ਆ ਜਿੱਦਾਂ ਜੀ। ਤੇ ਉੱਥੇ ਮਤਲਬ ਕਿ ਮੈਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ। ਔਰ ਅੱਜ ਜੇ ਇੰਨੀ ਤਰੱਕੀ 'ਤੇ ਬੈਠਾ ਹੈਗਾ ਤੇ ਇਹਨਾਂ ਦਾ ਵੀ ਸਭ ਤੋਂ ਵੱਡਾ ਯੋਗਦਾਨ ਹੈਗਾ ਮੇਰੀ ਲਾਈਫ ਦੇ ਵਿੱਚ। ਤੇ ਇਹਨਾਂ ਨੇ ਵੀ ਮੈਨੂੰ ਕਾਫੀ ਕੁਝ ਦੱਸਿਆ ਹੈਗਾ ਜੀ। ਫਿਰ ਉਸ ਤੋਂ ਬਾਅਦ ਬੋਬੀ ਭਾਈ ਦਾ ਮੈਨੂੰ ਫਿਰ ਦੁਬਾਰਾ ਫੋਨ ਆਇਆ ਤਾਂ ਉਹਨਾਂ ਨੇ ਮੈਨੂੰ ਕਿਹਾ ਕਿ ਆਪਾਂ ਹੁਣ ਨਵੇਂ ਕੈਮਰੇ ਪਾਏ ਹੈਗੇ ਆ ਵੀ ਤੂੰ, ਸਾਨੂੰ ਲੋੜ ਹੈਗੀ ਆਪਰੇਟਰਾਂ ਦੀ, ਵੀ ਤੂੰ ਸਾਡੇ ਨਾਲ ਰਲ ਕੇ ਕੰਮ ਕਰ, ਕਿਉਂਕਿ ਤੇਰਾ ਕੈਮਰਾ ਚਲਾਉਣ 'ਚ ਵੀ ਹੱਥ ਸਾਫ਼ ਹੈਗਾ ਤੇ ਮੇਰਾ ਵੀ ਚਲੋ ਇਹ ਹੈਗਾ ਕਿ ਕੰਮ ਚੱਲ ਜਾਏਗਾ ਨਾ ਵਧੀਆ ਤਰੀਕੇ ਨਾਲ। ਤੇ ਫਿਰ ਮੈਨੂੰ ਉਹਨਾਂ ਨੂੰ ਮਨਾ ਨਹੀਂ ਹੋਇਆ ਤਾਂ ਮੈਂ ਫਿਰ ਉਹਨਾਂ ਨਾਲ ਫਿਰ ਦੁਬਾਰਾ ਇੱਕ ਵਾਰੀ ਜੁੜ ਗਿਆ। ਫਿਰ ਮੈਂ ਕਾਫੀ ਟਾਈਮ ਉਹਨਾਂ ਨਾਲ ਕੰਮ ਕੀਤਾ। ਪਰ ਉਹ ਜਿਹੜਾ ਪੀਰੀਅਡ ਸੀਗਾ, ਜਿਹੜਾ ਉਹ ਵਾਲਾ ਕੰਮ ਦਾ ਕੈਮਰੇ ਦਾ ਪੀਰੀਅਡ ਸੀਗਾ, ਉਹ ਬਹੁਤ ਵਧੀਆ ਸੀਗਾ। ਉਹਦੇ ਵਿੱਚ ਮੈਂ ਸੁਲਤਾਨਪੁਰ, ਲੋਹੀਆਂ, ਕਰਪੂਥਲਾ, ਨਕੋਦਰ, ਇੱਧਰ ਮੁਕੇਰੀਆਂ ਸਾਈਡ, ਮਤਲਬ ਕਿ ਆਲ ਓਵਰ ਪੰਜਾਬ ਦਾ ਜਿਹੜਾ ਦੁਆਬਾ ਏਰੀਆ ਸੀਗਾ ਨਾ, ਸਾਰੇ ਪਾਸੇ ਮੈਨੂੰ ਜਾਣ ਦਾ ਮੌਕਾ ਮਿਲਦਾ ਹੁੰਦਾ ਸੀ। ਕਿਉਂਕਿ ਜਿਹੜੇ ਇਹ ਡਿਜੀਟਲ ਕੈਮਰੇ ਸੀਗੇ ਨਾ, ਇਹ ਵੱਡੇ ਸ਼ਹਿਰਾਂ ਦੇ ਵਿੱਚ ਹੁੰਦੇ ਸੀਗੇ, ਛੋਟੇ ਸ਼ਹਿਰਾਂ ਦੇ ਵਿੱਚ ਜਿਹੜੇ ਸੋਨੀ ਦੇ ਡਿਜੀਟਲ ਕੈਮਰੇ ਹੁੰਦੇ ਸੀਗੇ ਉਹ ਨਹੀਂ ਹੁੰਦੇ ਸੀਗੇ। ਤੇ ਉਹ ਇਹਨਾਂ ਨੂੰ ਹਾਇਰ ਕਰਦੇ ਹੁੰਦੇ ਸੀਗੇ ਜਲੰਧਰੋਂ, ਤੇ ਕੁਛ ਹੀ ਬੰਦੇ ਹੁੰਦੇ ਸੀਗੇ ਜਿਹੜੇ ਇਹ ਕੈਮਰਾ ਚਲਾਉਂਦੇ ਹੁੰਦੇ ਸੀਗੇ। ਸੋ ਇਸ ਕਰਕੇ ਮਾਰਕੀਟ ਮੇਰੀ ਬੜੀ ਦੂਰ ਦੂਰ ਤੱਕ ਬਣ ਗਈ ਤੇ ਉੱਥੇ ਫਿਰ ਕਾਫੀ ਕੰਮ ਕੀਤਾ। ਸੋ ਭੁਪਿੰਦਰ ਜੀ, ਤੁਸੀਂ ਫਸਟ ਟਾਈਮ ਕੈਮਰਾ ਕਦੋਂ ਚਲਾਇਆ? ਪਹਿਲੀ ਵਾਰੀ ਕੈਮਰਾ ਮੈਂ ਨਰਿੰਦਰਾ ਸਟੂਡੀਓ, ਸ਼ਾਮ ਭਾਜੀ ਸੀਗੇ ਸਾਡੇ ਸੀਨੀਅਰ, ਜਿੱਥੇ ਮੈਂ ਦੂਜੀ ਵਾਰੀ ਕੰਮ ਸ਼ੁਰੂ ਕੀਤਾ ਸੀਗਾ ਨਾ, ਸੈਕੰਡ ਦੁਕਾਨ ਤੇ। ਰਾਤ ਦਾ ਪ੍ਰੋਗਰਾਮ ਸੀਗਾ, ਧਾਰਮਿਕ ਪ੍ਰੋਗਰਾਮ ਸੀਗਾ, ਉੱਥੇ ਜਾਣਾ ਸੀਗਾ। ਉਹਦੇ ਨਾਲ ਅਸੀਂ 2 ਅਸਿਸਟੈਂਟ ਸੀਗੇ, ਮੈਂ ਤਾਂ ਬਬਲੂ ਮੁੰਡਾ ਸੀਗਾ। ਅਸੀਂ ਉੱਥੇ ਗਏ, ਭਾਜੀ ਨੇ ਪਹਿਲਾ ਕੈਮਰਾ ਮੈਨੂੰ ਨਹੀਂ ਫੜਾਇਆ, ਪਹਿਲਾਂ ਬਬਲੂ ਨੂੰ ਕੈਮਰਾ ਫੜਾਤਾ। ਤੇ ਮੈਨੂੰ ਬੜਾ ਹੋਰ ਤਰ੍ਹਾਂ ਹੋਇਆ ਵੀ ਭਾਜੀ ਨੇ ਮੈਨੂੰ ਕਿਹਾ ਸੀਗਾ ਵੀ ਤੈਨੂੰ ਅੱਜ ਕੈਮਰਾ ਫੜਾਊਂਗਾ ਮੈਂ। ਚਲੋ ਮੈਂ ਕਿਹਾ ਮੈਂ ਗੱਲ ਕਰਦਾ ਭਾਜੀ ਨਾਲ। ਅਸੀਂ ਥੱਲੇ ਚੱਲ ਗਏ, ਉੱਪਰ ਕੋਠੇ 'ਤੇ ਪ੍ਰੋਗਰਾਮ ਸੀਗਾ। ਤੇ ਮੈਂ ਕਿਹਾ ਵੀ ਭਾਜੀ ਮੈਨੂੰ ਤੁਸੀਂ ਕੈਮਰਾ ਨਹੀਂ ਫੜਾਇਆ, ਤੁਸੀਂ ਉਹਨੂੰ ਪਹਿਲਾਂ ਫੜਾਤਾ। ਕਹਿੰਦਾ ਕੋਈ ਗੱਲ ਨਹੀਂ, ਤੂੰ ਚਿੰਤਾ ਨਾ ਕਰ, ਤੇਰੀ ਵੀ ਵਾਰੀ ਆਉਣ ਵਾਲੀ ਹੈ ਨਾ। ਤੇ ਉਹ ਫਿਰ ਅਸੀਂ ਉੱਪਰ ਆਏ ਵਾਪਸ, ਉਹਨਾਂ ਨੇ ਮੈਨੂੰ ਕੈਮਰਾ ਫੜਾਇਆ ਤੇ ਉਹਨਾਂ ਨੇ ਮੈਨੂੰ ਦੱਸਿਆ ਵੀ ਇੱਥੋਂ ਜ਼ੂਮ ਇਨ ਹੁੰਦਾ, ਆ ਟੈਲੀ ਆ। ਤੇ ਬਸ ਇੰਨਾ ਦੱਸ ਕੇ ਮੈਂ ਕੈਮਰਾ ਮੈਨੂੰ ਫੜਾ ਕੇ ਚੱਲ ਗਿਆ। ਜਿੱਦਾਂ ਮਤਲਬ ਕਿ ਪਹਿਲਾਂ ਇਹ ਹੁੰਦਾ ਸੀਗਾ ਵੀ ਜੋ ਉਸਤਾਦ ਨੇ ਕਹਿਤਾ ਵੀ ਆਹ ਚੀਜ਼ ਇੱਦਾਂ ਹੁੰਦੀ ਨਾ, ਉਨਾ ਹੀ ਇਹੀ ਕੰਮ ਕਰਦੇ ਹੁੰਦੇ ਸੀਗੇ। ਇਹ ਨਹੀਂ ਕਿ ਜਿੱਦਾਂ ਹੁਣ ਅੱਜ ਕੱਲ੍ਹ ਦਾ ਟਾਈਮ ਹੈਗਾ ਕਿ ਜਿੱਦਾਂ ਉਸਤਾਦ 10 ਮਿੰਟ ਕੁਛ ਖਾਣ ਪੀਣ ਗਿਆ ਬਾਹਰ, ਰਿਫਰੈਸ਼ਮੈਂਟ ਲਈ ਗਿਆ, ਜਾਂ ਉਹਨੂੰ ਫੋਨ ਆ ਜਾਂਦਾ ਬਾਹਰ ਜਾਂਦਾ ਹੈਗਾ, ਪੈਲਸ ਦੇ ਵਿੱਚ ਰੌਲਾ ਰੱਪਾ ਹੁੰਦਾ ਨਾ, ਤੇ ਉਹਦੇ ਆਉਂਦੇ ਤੱਕ ਉਹਦਾ ਜਿਹੜਾ ਚੇਲਾ ਹੁੰਦਾ, ਜਿਹੜਾ ਅਸਿਸਟੈਂਟ ਹੁੰਦਾ, ਉਹ ਅੱਧੀਆਂ ਸੈਟਿੰਗਾਂ ਛੇੜੀਆਂ ਹੁੰਦੀਆਂ ਨੇ ਤੇ ਕਈ ਫੋਟੋਆਂ ਖਿੱਚ ਕੇ ਦੇਖੀਆਂ ਹੁੰਦੀਆਂ। ਉਹਦੇ ਆਉਣ ਤੱਕ ਕੈਮਰੇ ਦੀਆਂ ਅੱਧੀਆਂ ਸੈਟਿੰਗਾਂ ਇੱਧਰ ਉੱਧਰ ਕੀਤੀਆਂ ਹੁੰਦੀਆਂ ਨਾ, ਇੱਦਾਂ ਨਹੀਂ ਹੁੰਦਾ ਸੀਗਾ ਜੀ। ਸੋ ਪਹਿਲਾਂ ਜੋ ਦੱਸ ਦਿੱਤਾ ਉਨਾ ਹੀ ਕੰਮ ਕਰਨਾ, ਜੇ ਉਸ ਤੋਂ ਵੱਧ ਕਰਾਂਗੇ ਤੇ ਉਹ ਸਾਥ ਕੋਈ ਝਿੜਕਾਂ ਵੀ ਨਹੀਂ ਆਉਂਦੀਆਂ ਸੀਗੀਆਂ। ਸੋ ਜਿੱਦਾਂ ਇਹਨਾਂ ਨੇ ਦੱਸਿਆ ਵੀ ਤੋਂ ਟੈਲੀ ਹੁੰਦਾ, ਹੁਣ ਜਿਹੜੀ ਚੀਜ਼ ਦੱਸੀ ਆ ਅਸੀਂ ਕਰਕੇ ਵੀ ਦੇਖਣੀ ਸੀਗੀ। ਸਿੰਗਰ ਸਾਹਮਣੇ ਗਾ ਰਿਹਾ ਸੀਗਾ, ਮਿਡ ਸ਼ਾਟ ਚੱਲਦਾ ਪਿਆ ਸੀਗਾ, ਤੇ ਮੈਂ ਟੈਲੀ ਨੂੰ ਜਦੋਂ ਦਬਾਇਆ ਤੇ ਹੌਲੀ ਹੌਲੀ ਜ਼ੂਮ ਹੋਣਾ ਸ਼ੁਰੂ ਹੋ ਗਿਆ। ਉਹ ਮੈਂ ਕਰਦੇ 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 ਅਲਟਰਾ ਕਲੋਜ਼ਅਪ ਤੇ ਲੈ ਗਿਆ। ਹੁਣ ਪਹਿਲੀ ਵਾਰੀ ਕੈਮਰਾ ਫੜਿਆ, ਮੋਢੇ ਤੇ ਕੈਮਰਾ ਰੱਖਿਆ, ਹੁਣ ਅਲਟਰਾ ਕਲੋਜ਼ਅਪ ਤੇ ਤੈਨੂੰ ਪਤਾ ਹੀ ਆ ਵੀ ਹਿੱਲਣਾ ਹੀ ਆ, ਠੀਕ ਹੈ ਜੀ। ਪਰ ਮੈਂ ਫਿਰ ਵੀ ਬੜੀ ਮਜ਼ਬੂਤੀ ਨਾਲ ਕੈਮਰਾ ਫੜੀ ਰੱਖਿਆ ਤੇ ਉਹ ਕਾਫੀ ਦੇਰ ਬਾਅਦ ਆਇਆ, ਜਿੱਦਾਂ 10-15 ਮਿੰਟ ਲਗਾ ਕੇ ਥੱਲਿਓ ਭਾਜੀ। ਤੇ ਜਦੋਂ ਆਇਆ ਤੇ ਆ ਕੇ ਇਹਨੇ ਕੈਮਰਾ ਮੇਰੇ ਤੋਂ ਫੜਿਆ ਤੇ ਮੇਰੇ ਸਾਹ ਆਏ, ਕਿਉਂਕਿ ਮੈਂ ਜ਼ੂਮ ਇਨ ਕਰ ਬੈਠਾ ਸੀਗਾ ਤੇ ਕਲੋਜ਼ਅਪ ਸਾਹਮਣਾ ਮੇਰੇ ਲਈ ਬਹੁਤ ਔਖਾ ਸੀਗਾ। ਹੁਣ ਤਾਂ ਕੈਮਰਿਆਂ ਦੇ ਵਿੱਚ ਇਮੇਜ ਸਟੈਬਲਾਈਜੇਸ਼ਨ ਆ ਰਿਹਾ ਤੇ ਹੁਣ ਤਾਂ ਬਹੁਤ ਫੰਕਸ਼ਨ ਆ ਰਿਹਾ ਨਾ, ਉਦੋਂ ਇਦਾਂ ਦੀਆਂ ਚੀਜ਼ਾਂ ਨਹੀਂ ਹੁੰਦੀਆਂ ਸੀਗੀਆਂ। ਪਰ ਇਹ ਸੀਗਾ ਕਿ ਉਹ ਟਾਈਮ ਬਹੁਤ ਵਧੀਆ ਸੀਗਾ ਕਿ ਜਦੋਂ ਜਿੰਨਾ ਉਸਤਾਦ ਨੇ ਕਹਿਣਾ ਉਨਾ ਹੀ ਕਰਨਾ,
ਔਰ ਸਟੈਪ ਬਾਈ ਸਟੈਪ ਦੱਸ ਦਿੰਦੇ ਸੀਗੇ। ਜੀ ਜੀ। ਸੋ ਭੁਪਿੰਦਰ ਜੀ ਤੁਸੀਂ ਆਪਣਾ ਕੈਮਰਾ ਕਦੋਂ ਲਿਆ? ਆਪਣਾ ਕੈਮਰਾ ਜਦੋਂ ਮੈਂ ਭਾਜੀ ਕੋਲ ਕੰਮ ਕਰਦਾ ਸੀ, ਬੋਬੀ ਭਾਜੀ ਕੋਲ, ਉਸ ਤੋਂ ਬਾਅਦ ਫਿਰ ਮੈਂ ਆਪਣਾ ਮੇਰੇ ਨਾਲ ਮੁੰਡਾ ਕੰਮ ਕਰਦਾ ਹੁੰਦਾ ਸੀਗਾ ਜਿਹੜਾ ਮੇਰਾ ਅਸਿਸਟੈਂਟ ਸੀਗਾ, ਅਮਰਦੀਪ ਸੋਢੀ ਜੀ। ਉਹ ਐਜ਼ ਏ ਸਟੂਡੈਂਟ ਮੇਰੇ ਕੋਲ ਆਇਆ ਸੀਗਾ ਕੰਮ ਸਿੱਖਣ ਜੀ। ਤੇ ਉਹਨੇ ਬੋਬੀ ਭਾਜੀ ਦੇ ਵੀ ਜਦੋਂ ਅਸੀਂ ਕੰਮ ਕਰਦੇ ਹੁੰਦੇ ਸੀ ਇਕੱਠਿਆਂ ਨੇ ਬਹੁਤ ਕੰਮ ਕੀਤਾ। ਉਸ ਤੋਂ ਬਾਅਦ ਉਹਦੇ ਫਾਦਰ ਸਾਹਿਬ ਕਹਿੰਦੇ ਵੀ ਅਸੀਂ ਤੁਹਾਨੂੰ ਜੇ ਕੈਮਰਾ ਹੀ ਆਪਣਾ ਲੈ ਦਈਏ ਤੇ ਤੁਸੀਂ ਉੱਤੇ ਕੰਮ ਕਰੋ। ਮੈਂ ਕਿਹਾ ਜੀ ਚਲੋ ਬਹੁਤ ਵਧੀਆ ਗੱਲ ਹੈਗੀ ਨਾ, ਕਿਉਂਕਿ ਕੈਮਰਾ ਬਹੁਤ ਮਹਿੰਗੇ ਹੁੰਦੇ ਸੀਗੇ, ਉਦੋਂ 1.5 ਲੱਖ ਰੁਪਏ ਦੇ ਕੈਮਰੇ ਸੀਗੇ। ਤੇ ਪਰ ਇਹ ਸੀਗਾ ਕਿ ਉਸ ਟਾਈਮ 1.5 ਲੱਖ ਦੀ ਵੈਲਿਊ ਬਹੁਤ ਸੀ। ਫਾਈਨਾਂਸ ਨਹੀਂ ਸੀ ਇੰਨਾ ਅੱਛਾ। ਅੱਜ ਕੱਲ੍ਹ ਤਾਂ ਬਜਾਜ ਫਾਈਨਾਂਸ ਆ ਚੁੱਕਾ ਸੀ, ਝੱਟ ਫਾਈਨਾਂਸ ਕਰਾ ਲੈਂਦੇ ਆ, ਚੀਜ਼ਾਂ ਲੈ ਲੈਂਦੇ ਆ, ਬਟ ਉਸ ਸਮੇਂ ਇੰਨੀਆਂ ਸੁਵਿਧਾਵਾਂ ਨਹੀਂ ਸੀ। ਬਿਲਕੁਲ ਜੀ, ਫਾਈਨਾਂਸ ਨਹੀਂ ਹੁੰਦਾ ਸੀਗਾ ਨਾ, ਸਿੱਧਾ ਹਾਰਡ ਕੈਸ਼ ਤੇ ਹੀ ਹੁੰਦਾ ਸੀਗਾ ਨਾ। ਤੇ ਉਹਨਾਂ ਨੇ ਕੈਮਰਾ ਲੈ ਲਿਆ ਤੇ ਉਹਨਾਂ ਨੇ ਮੇਰੇ ਨਾਲ ਜਾਣੀ ਕਿ ਇੱਕ ਪਾਰਟਨਰਸ਼ਿਪ ਵਾਂਗੂ ਹੀ ਹੋ ਗਿਆ ਕੰਮ ਸਾਡਾ, ਕਿਉਂਕਿ ਸੋਢੀ ਨੂੰ ਕੈਮਰਾ ਨਹੀਂ ਚਲਾਉਣਾ ਆਉਂਦਾ ਸੀਗਾ, ਉਹ ਸਿੱਖਦਾ ਸੀਗਾ ਹਲੇ, ਤੇ ਮੈਨੂੰ ਕੈਮਰਾ ਚਲਾਉਣਾ ਆਉਂਦਾ ਹੁੰਦਾ ਸੀਗਾ। ਸੋ ਸਾਡੀ ਇੱਕ ਪਾਰਟਨਰਸ਼ਿਪ ਹੋ ਗਈ, ਕੰਮ ਕੀਤਾ ਸੀ, ਬਹੁਤ ਕੰਮ ਕੀਤਾ ਤੇ ਕਾਫੀ ਪੈਸੇ ਕਮਾਏ। ਫਿਰ ਉਸ ਤੋਂ ਬਾਅਦ ਮੈਂ ਆਪਣਾ ਕੈਮਰਾ ਜਿਹੜੇ ਕਮਾਏ ਹੋਏ ਪੈਸੇ ਸੀਗੇ ਤੇ ਕੁਝ ਮੇਰੇ ਦਾਦਾ ਜੀ ਦੇ ਪੈਸੇ ਸੀਗੇ, ਉਹਨਾਂ ਨੇ ਵੀ ਮੈਨੂੰ ਹੈਲਪ ਦਿੱਤੀ ਤੇ ਪਰ ਉਹਨਾਂ ਨੂੰ ਮੈਂ ਵਾਪਸ ਕਰ ਦਿੱਤੇ ਸੀਗੇ ਜੀ। ਪਰ ਥੋੜੀ ਦੇਰ ਲਈ ਉਹਨਾਂ ਨੇ ਮੈਨੂੰ ਪੈਸੇ ਦਿੱਤੇ ਸੀਗੇ ਤੇ ਕੁਝ ਮੇਰੇ ਜਿਹੜੇ ਆਪਣੇ ਪੈਸੇ ਸੀਗੇ ਉਹ ਪਾ ਕੇ ਤੇ ਕੁਝ ਜਿਨ੍ਹਾਂ ਦੇ ਮੈਂ ਕੰਮ ਕਰਨੇ ਸੀਗੇ ਆਉਣ ਵਾਲੇ ਟਾਈਮ ਦੇ ਵਿੱਚ ਉਹਨਾਂ ਨੇ ਮੇਰੀ ਹੈਲਪ ਕੀਤੀ ਜੀ। ਤੇ ਸੋਨੀ ਭਾਜੀ ਸੀਗੇ ਕਸ਼ਮੀਰ ਵਿਜ਼ਨ ਤੋਂ, ਉਹਨਾਂ ਨੇ ਪੈਸੇ ਦਿੱਤੇ। ਵਰੁਣ ਝਾਂਜੀ ਸੀਗੇ, ਉਹਨਾਂ ਨੇ ਪੈਸੇ ਦਿੱਤੇ। ਮਤਲਬ ਕਿ ਇੱਦਾਂ 2-3 ਨਾਮ ਵੱਡੇ ਹੈਗੇ। ਚੀਮਾ ਭਾਜੀ ਵੀ ਆਈ ਥਿੰਕ ਉਸ ਟਾਈਮ ਹੋਣੇ, ਉਹਨਾਂ ਨੇ ਵੀ ਦਿੱਤੇ। ਜਾਣੀ ਕਿ 2-3 ਨਾਮ ਵੱਡੇ ਜਿਹੜੇ ਮੇਰੇ ਨਾਲ ਜੁੜੇ ਸੀਗੇ, ਉਹਨਾਂ ਨੇ ਮੇਰੀ ਹੈਲਪ ਕੀਤੀ। ਸੋ ਉਹਨਾਂ ਦਾ ਵੀ ਉਸ ਟਾਈਮ ਲਈ ਮੈਨੂੰ ਵਧੀਆ ਸਹਿਯੋਗ ਮਿਲ ਗਿਆ ਜੀ। ਸੋ ਫਾਈਨਲੀ ਭੁਪਿੰਦਰ ਜੀ ਕੈਮਰਾ ਲੈ ਚੁੱਕੇ ਸੀ। ਹਾਂਜੀ। ਔਰ ਭੁਪਿੰਦਰ ਜੀ ਤੁਸੀਂ ਸਾਨੂੰ ਦੱਸਣਾ ਚਾਹੋਗੇ ਕਿ ਤੁਸੀਂ ਕਿਹੜੀ ਕੰਪਨੀ ਦਾ ਕੈਮਰਾ ਲਿਆ ਸੀ? ਕੈਮਰਾ ਮੈਂ ਉਦੋਂ ਲਿਆ ਸੀਗਾ ਸੋਨੀ ਕੰਪਨੀ ਦਾ 2100 ਨੰਬਰ ਕੈਮਰਾ ਕਹਿੰਦੇ ਸੀਗੇ ਉਹਨੂੰ ਜੀ। ਪਹਿਲਾਂ ਅਸੀਂ PD ਲਿਆ ਸੀਗਾ ਜਦੋਂ ਮੈਂ ਤਾਂ ਸੋਢੀ ਨੇ ਲਿਆ ਸੀਗਾ, ਤੇ ਉਦੋਂ PD 170 ਲਿਆ ਸੀਗਾ। 2100 ਨੰਬਰ ਦਾ ਦੌਰ ਕਾਫੀ ਦੇਰ ਚੱਲਿਆ, ਬੜਾ ਕੰਮ ਉੱਤੇ ਕੀਤਾ ਜੀ। ਤੇ ਬਹੁਤ ਸਾਰੇ ਬੰਦਿਆਂ ਕੋਲ ਉਹ ਕੈਮਰਾ ਹੁੰਦਾ ਸੀਗਾ ਉਸ ਟਾਈਮ, ਮਤਲਬ ਇੱਕ ਕਿਸਮ ਦਾ ਉਸ ਟਾਈਮ ਰਾਜਾ ਹੀ ਸੀਗਾ ਕੈਮਰਾ। ਉਹਦੇ ਵਿੱਚ DVC ਪੈਂਦੀ ਸੀ, DVC ਕੈਸਟ ਵਾਲਾ, ਛੋਟੀ ਟੇਪ ਜਿਹੜੀ। ਜੀ ਜੀ ਜੀ। ਸੋ ਭੁਪਿੰਦਰ ਜੀ ਤੁਸੀਂ ਇੰਨੀਆਂ ਜਗ੍ਹਾਵਾਂ ਤੋਂ ਕੰਮ ਸਿੱਖਿਆ, ਤੁਸੀਂ ਆਪਣਾ ਉਸਤਾਦ ਕਿਹਨਾਂ ਨੂੰ ਮੰਨਦੇ ਹੋ? ਪੰਜਾਬੀ ਦੀ ਕਹਾਵਤ ਹੈ, ਗੁਰੂ ਬਿਨਾ ਗਤ ਨਹੀਂ ਤੇ ਸ਼ਾਹ ਬਿਨਾ ਪਤ ਨਹੀਂ। ਉਸਤਾਦ ਤੋਂ ਬਿਨਾ ਨਹੀਂ ਗਤੀ। ਸੋ ਜਿੰਨੇ ਜਗ੍ਹਾ ਤੇ ਮੈਂ ਕੰਮ ਕਰਕੇ ਆਇਆ ਸਾਰੇ ਰਿਸਪੈਕਟਫੁਲੀ ਮੇਰੇ ਉਸਤਾਦ ਹੀ ਨੇ। ਪਰ ਜੇ ਦੇਖਿਆ ਜਾਵੇ ਅਸੂਲਨ ਜਿੱਦਾਂ ਕਹਿੰਦੇ ਹੁੰਦੇ, ਜਿੱਥੇ ਬੰਦੇ ਨੇ ਪਹਿਲਾਂ ਕਦਮ ਰੱਖਿਆ ਹੋਵੇ, ਗੋਪਾਲ ਸਟੂਡੀਓ ਜੀ, ਉਸ ਹਿਸਾਬ ਨਾਲ ਤਾਂ ਉਹੀ ਬਣਦੇ। ਪਰ ਮੈਂ ਸਾਰਿਆਂ ਨੂੰ ਉਸਤਾਦ ਮੰਨਦਾ, ਕਿਉਂਕਿ ਹਰੇਕ ਕਿਸੇ ਪਰਸਨ ਨੇ ਜਿਹੜੇ ਹੈਗੇ ਰਿਸਪੈਕਟਫੁਲੀ ਪਰਸਨ ਹੈਗੇ ਸਾਰੇ, ਹਰੇਕ ਪਰਸਨ ਨੇ ਮੈਨੂੰ ਵਧੀਆ ਹੀ ਦੱਸਿਆ ਤੇ ਇਹਨਾਂ ਨੇ ਮੈਨੂੰ ਅੱਗੇ ਵਾਲੀ ਤਰੱਕੀ ਵਾਲੀ ਭੇਜਿਆ ਜੀ ਜੀ ਜੀ। ਸੋ ਭੁਪਿੰਦਰ ਜੀ ਅੱਜ ਦੀ ਫੋਟੋਗ੍ਰਾਫੀ ਤੇ ਤੁਹਾਡੇ ਸਮੇਂ ਜਦੋਂ ਤੁਸੀਂ ਫੋਟੋਗ੍ਰਾਫੀ ਸਿੱਖਣਾ ਸਟਾਰਟ ਕੀਤਾ ਉਹਦੇ ਵਿੱਚ ਅੰਤਰ ਦੱਸੋ। ਪਹਿਲਾਂ ਦੀ ਫੋਟੋਗ੍ਰਾਫੀ ਤੇ ਹੁਣ ਦੀ ਫੋਟੋਗ੍ਰਾਫੀ 'ਚ ਬੜੇ ਅੰਤਰ ਆ ਚੁੱਕੇ ਹਨ। ਜੇ ਪਹਿਲਾਂ ਟੈਕਨੋਲੋਜੀ ਦੀ ਗੱਲ ਕਰੀਏ ਤਾਂ ਟੈਕਨੋਲੋਜੀ ਬਹੁਤ ਅੱਗੇ ਆ ਚੁੱਕੀ ਹੈ। ਪਹਿਲਾਂ ਕੀ ਸੀਗਾ, VHS ਕੈਮਰਾ ਚੱਲਦਾ ਹੁੰਦਾ ਸੀਗਾ ਮੇਰੇ ਟਾਈਮ। ਮੇਰੇ ਤੋਂ ਪਹਿਲਾਂ ਤਾਂ ਹੋਰ ਓਲਡ ਟੈਕਨੋਲੋਜੀ ਜਿਹੜੀ ਸੀਗੀ ਉਹ ਚਲੋ ਮੇਰੇ ਤੋਂ ਸੀਨੀਅਰ ਬੰਦੇ ਮੇਰੇ ਤੋਂ ਜ਼ਿਆਦਾ ਵਧੀਆ ਤਰੀਕੇ ਨਾਲ ਦੱਸ ਸਕਦੇ ਆ। VHS ਤੋਂ ਬਾਅਦ ਡਿਜੀਟਲ ਦੌਰ ਆਇਆ। ਜਿਹੜਾ ਕੈਮਰਾ ਮੈਂ ਲਿਆ ਸੀਗਾ 2100 ਨੰਬਰ, ਉਹ 'ਚ DVC ਕੈਸਟ ਪੈਂਦੀ ਸੀਗੀ। ਫਿਰ DVC ਤੋਂ ਬਾਅਦ ਦੂਸਰੇ ਕੈਮਰੇ ਆ ਗਏ ਮੈਮਰੀ ਕਾਰਡਾਂ ਵਾਲੇ। ਮਤਲਬ ਕਿ ਸੋ ਸਮੇਂ ਦੇ ਹਿਸਾਬ ਨਾਲ ਟੈਕਨੋਲੋਜੀ ਚੇਂਜ ਹੁੰਦੀ ਰਹੀ ਆ। ਹੁਣ ਜੇ ਪ੍ਰੈਜ਼ੈਂਟ ਸਮੇਂ ਦੇ ਵਿੱਚ ਦੇਖਿਆ ਜਾਵੇ ਤਾਂ ਹੁਣ ਡਿਜੀਟਲ ਤੋਂ ਬਾਅਦ ਮਿਰਰਲੈਸ ਤੋਂ ਬਾਅਦ ਹੁਣ AI ਤਕਨੀਕ ਵੀ ਆ ਚੁੱਕੀ ਹੈ ਫੋਟੋਗ੍ਰਾਫੀ ਦੇ ਵਿੱਚ, ਤੇ ਬਹੁਤ ਹੀ ਅੱਗੇ ਨੂੰ ਜਾ ਰਹੀ ਹੈ ਫੋਟੋਗ੍ਰਾਫੀ ਤਾਂ ਜੀ ਜੀ। ਸੋ ਭੁਪਿੰਦਰ ਜੀ ਇੱਥੇ ਮੈਂ ਤੁਹਾਨੂੰ ਇੱਕ ਆਪਣਾ ਪਰਸਨਲ ਸਵਾਲ ਪੁੱਛਣਾ ਚਾਹੁੰਦਾ ਆ। ਮੈਂ ਕਈ ਵਾਰ ਦੇਖਿਆ ਕਿ ਕਈ ਵਾਰ ਪਿੰਡਾਂ ਦੇ ਵਿੱਚ ਜਾਗੋ ਵਗੈਰਾ ਹੁੰਦੀ ਆ ਜਾਂ ਰਾਤ ਦੇ ਸਮੇਂ ਕਾਫੀ ਫੰਕਸ਼ਨ ਚਲੋ ਪਿੰਡਾਂ ਦੇ ਵਿੱਚ ਚੱਲਦਾ ਹੁੰਦਾ ਕਿ ਆਉਣ ਜਾਣ ਦਾ ਸਾਧਨ ਨਹੀਂ ਹੁੰਦਾ। ਸੋ ਜਿਨ੍ਹਾਂ ਨੇ ਫੰਕਸ਼ਨ ਬੁੱਕ ਕੀਤਾ ਹੁੰਦਾ, ਜਿਹੜੀ ਪਾਰਟੀ ਹੁੰਦੀ ਆ, ਉਹ ਤਾਂ ਫੰਕਸ਼ਨ ਤੋਂ ਬਾਅਦ ਉਹ ਆਪਣੇ ਘਰ ਚਲੇ ਜਾਂਦੇ ਨੇ। ਬਟ ਜਿਹੜੇ ਫੋਟੋਗ੍ਰਾਫਰ ਹੁੰਦੇ ਨੇ ਜਦੋਂ ਫੰਕਸ਼ਨ ਕਰਕੇ ਘਰ ਪਰਤ ਰਹੇ ਹੁੰਦੇ ਨੇ ਤਾਂ ਰਸਤੇ ਵਿੱਚ ਤੁਹਾਨੂੰ ਖੋ ਖੁਆਈ ਵੀ ਹੁੰਦੀ ਆ। ਸੋ ਜਿਹੜੇ ਕਾਰ ਦੇ ਵਿੱਚ ਹੁੰਦੇ ਨੇ ਬੰਦੇ ਉਹ ਤਾਂ ਸੇਫ ਨੇ, ਬਟ ਜਿਹੜੇ ਬਾਈਕ 'ਤੇ ਜਾਂਦੇ ਨੇ ਉਹਨਾਂ ਨਾਲ ਕਿਤੇ ਨਾ ਕਿਤੇ ਹਾਦਸਾ ਹੋ ਜਾਂਦਾ। ਕੀ ਤੁਹਾਨੂੰ ਇਹ ਹਾਦਸਾ ਸਾਹਮਣਾ ਕਰਨਾ ਪਿਆ? ਪਰ ਹਾਲੇ ਤੱਕ ਤਾਂ ਕੁਝ ਨਹੀਂ ਇੱਦਾਂ ਦਾ ਸਾਨੂੰ ਮਿਲਿਆ। ਪਰ ਹਾਂ ਇੱਕ ਦੋ ਤੁਹਾਨੂੰ ਦੱਸ ਦਿੰਦੇ ਮੇਰੇ ਨਾਲ ਜਿਹੜੀਆਂ ਟ੍ਰੈਜਡੀਆਂ ਹੋਈਆਂ ਇੱਦਾਂ ਦੀਆਂ। ਇੱਕ ਵਾਰੀ ਤਾਂ ਅਸੀਂ ਗੱਡੀ 'ਚ ਸੀਗੇ, ਨਰੇਸ਼ ਭਾਈ ਉਹਨਾਂ ਨਾਲ ਅੰਮ੍ਰਿਤਸਰ ਤੋਂ ਆ ਰਹੇ ਸੀਗੇ
ਮੇਰਾ ਹੁਣ ਬੱਲਾ ਪਿੰਡ ਹੈਗਾ, ਕਰਤਾਰਪੁਰ ਤੋਂ ਵੀ ਰਸਤਾ ਕਿਸ਼ਨਗੜ੍ਹ ਵੱਲ ਦੀ ਆਉਂਦਾ ਹੈਗਾ ਤੇ ਇੱਕ ਜਲੰਧਰ ਵੱਲ ਦੀ ਘੁੰਮ ਕੇ ਆਉਂਦਾ ਹੈਗਾ। ਉਹ ਘੁੰਮ ਕੇ ਆਉਣ ਵਾਲਾ ਹੋ ਜਾਣਾ ਸੀਗਾ ਨਾ। ਤੇ ਅੰਮ੍ਰਿਤਸਰ ਤੋਂ ਰਾਤ ਨੂੰ ਵਾਪਸ ਆ ਰਹੇ ਸੀਗੇ। ਮੈਂ ਕਿਹਾ ਭਾਜੀ ਆਪਾਂ ਇੱਧਰ ਦੀ ਨਿਕਲ ਚੱਲਦੇ ਹਾਂ ਸ਼ਾਰਟਕਟ ਨਾ। ਤੇ ਸਾਡੀ ਗੱਡੀ 'ਚ ਕੈਮਰੇ ਸੀਗੇ, ਸਮਾਨ ਸੀਗਾ ਕੀਮਤੀ ਸਾਰਾ ਨਾ। ਤੇ ਜਦੋਂ ਅਸੀਂ ਇੱਧਰ ਨੂੰ ਮੁੜੇ ਆ ਕਰਤਾਰਪੁਰ ਰੋਡ ਤੇ 5-7 ਕਿਲੋਮੀਟਰ ਅੱਗੇ ਗਏ ਆ ਤੇ ਸਾਡੀ ਗੱਡੀ ਪੈਂਚਰ ਹੋ ਗਈ। ਅਸੀਂ ਟੂਲ ਕਿੱਟ ਕੱਢੀ ਆ ਤੇ ਜੈਕ ਲੱਗਦਾ ਨਹੀਂ ਪਿਆ ਸੀਗਾ। ਤੇ ਫਿਰ ਸਾਡੇ ਰਿਸ਼ਤੇਦਾਰ ਉਸ ਰੋਡ ਤੇ ਸੀਗੇ, ਅਸੀਂ ਉਹਨਾਂ ਨੂੰ ਬੁਲਾ ਕੇ ਉਹਨਾਂ ਦੀ ਹੈਲਪ ਲੈ ਕੇ ਤੇ ਅਸੀਂ ਗੱਡੀ ਆਪਣੀ ਸੈੱਟ ਕੀਤੀ। ਪਰ ਉਹਦੇ ਵਿੱਚ ਮੈਨੂੰ ਇੱਕ ਹੋਰ ਗੱਲ ਸਿੱਖਣ ਨੂੰ ਮਿਲੀ ਹੈ ਆਪਣੇ ਸੀਨੀਅਰ ਪਰਸਨ ਤੋਂ ਕਿ ਜਦੋਂ ਸਾਡੀ ਗੱਡੀ ਦਾ ਅਸੀਂ ਟਾਇਰ ਬਦਲੀ ਕਰ ਰਹੇ ਸੀਗੇ, ਅਸੀਂ ਆਪਣਾ ਸਮਾਨ ਭਾਈ ਦੇ ਕਹਿਣ ਦੇ ਲਾਗੇ ਝਾੜੀਆਂ ਦੇ ਵਿੱਚ ਲੁਕੋਤਾ। ਭਾਈ ਨੇ ਇਹ ਕਿਹਾ ਕਿ ਕੱਲ੍ਹ ਨੂੰ ਸਾਨੂੰ ਕੋਈ ਆ ਕੇ ਘੇਰ ਲੈਂਦਾ, ਘੱਟੋ ਘੱਟ ਸਾਨੂੰ ਥੋੜ੍ਹਾ ਬਹੁਤਾ ਕੁੱਟਮਾਰ ਕਰਨਗੇ, ਸਾਡੇ ਕੋਲ ਜਿਹੜਾ ਨਗਦੀ ਹੋਊਗੀ ਜਾਂ ਕੁਛ ਮਾੜਾ ਮੋਟਾ ਹੋਏਗਾ ਉਹ ਅਸੀਂ ਦੇ ਦੇਵਾਂਗੇ। ਗੱਡੀ ਤਾਂ ਸਾਡੀ ਵੈਸੇ ਇੱਕ ਟਾਇਰ ਲੱਥਾ ਹੈਗਾ ਨਾ, ਤੇ ਸਾਡਾ ਬਚਾਅ ਹੋ ਜਾਊਗਾ। ਸਾਡੇ ਕੈਮਰੇ ਜਿਹੜੇ ਮਹਿੰਗੇ ਮਹਿੰਗੇ ਕੈਮਰੇ ਹੈਗੇ, ਸਾਡਾ ਡਾਟਾ ਹੈਗਾ ਉਹ ਬਚ ਜਾਊਗਾ। ਸੋ ਇੱਦਾਂ ਕਈ ਵਾਰੀ ਸਿੱਖਿਆ ਮਿਲ ਜਾਂਦੀ ਆ ਚੰਗੀ ਹੈ ਨਾ। ਤੋ ਸੇਮ ਫਿਰ ਇੱਦਾਂ ਹੀ ਮੈਂ ਇੱਕ ਵਾਰ ਰਾਤ ਨੂੰ ਹੁਸ਼ਿਆਰਪੁਰ ਫੰਕਸ਼ਨ ਖਿੱਚਣ ਗਿਆ ਸੀਗਾ। ਮੇਰੇ ਨਾਲ ਮੇਰਾ ਅਸਿਸਟੈਂਟ ਸੋਢੀ ਸੀਗਾ, ਮੇਰੇ ਕੋਲ ਸਕੂਟਰ ਸੀਗਾ। ਰਾਤ ਨੂੰ 12-1 ਵਜੇ ਅਸੀਂ ਉੱਥੋਂ ਵਿਹਲੇ ਹੋ ਕੇ ਆ ਰਹੇ ਹਾਂ ਤੇ ਅਸੀਂ ਹੁਸ਼ਿਆਰਪੁਰ ਆਈਏ ਤਾਂ ਆਦਮਪੁਰ ਵੀ ਮੇਰੇ ਪਿੰਡ ਨੂੰ ਰਸਤਾ ਜਾਂਦਾ, ਪਰ ਮੈਂ ਉੱਧਰ ਦੀ ਨਹੀਂ ਜਾਂਦਾ ਹੁੰਦਾ ਸੀਗਾ। ਉਹ ਰਸਤਾ ਬਹੁਤ ਸੁੰਨਮਸਾਨ ਸੀਗਾ ਤੇ ਮੈਂ ਰਾਮਾ ਮੰਡੀ ਵੱਲ ਦੀ ਹੋ ਕੇ ਜਾਣਾ ਵਧੀਆ ਸਮਝਦਾ ਹੁੰਦਾ ਸੀਗਾ, ਕਿਉਂਕਿ ਗੱਲ ਨਹੀਂ ਥੋੜਾ ਘੁੰਮ ਲਈਏ ਕੋਈ ਚੱਕਰ ਨਹੀਂ, ਪਰ ਸੇਫ ਤਾਂ ਹੈਗੇ ਆ। ਆਦਮਪੁਰ ਕ੍ਰੋਸ ਕਰਦੇ ਹੀ ਮੇਰਾ ਸਕੂਟਰ ਪੈਂਚਰ ਹੋ ਗਿਆ। ਤੇ ਫਿਰ ਮੈਂ ਸੇਮ ਭਾਜੀ ਵਾਲਾ ਤਰੀਕਾ ਅਪਣਾਇਆ। ਮੈਂ ਆਪਣੇ ਅਸਿਸਟੈਂਟ ਨੂੰ ਕਿਹਾ, ਮੈਂ ਕਿਹਾ ਕੈਮਰਾ ਜਿਹੜਾ ਹੈਗਾ ਨਾ, ਸਮਾਨ ਉਹਨਾਂ ਨੂੰ ਮੈਂ ਕਿਹਾ ਜਿਹੜਾ ਕੋਈ ਵੀ ਸਾਡੇ ਕੋਲ ਆਊਗਾ ਉਹਨੂੰ ਇਹ ਨਾ ਲੱਗੇ ਕਿ ਅਸੀਂ ਫੋਟੋਗ੍ਰਾਫਰ ਹਾਂ, ਆਹ ਸਮਾਨ ਮੈਂ ਕਿਹਾ ਤੂੰ ਝਾੜੀਆਂ 'ਚ ਲੁਕੋਇਆ। ਕੱਲ੍ਹ ਨੂੰ ਮੈਂ ਕਿਹਾ ਸਾਡੇ 2-3 ਚਪੇੜਾ ਸੁੱਟ ਦੇਣਗੇ, ਸਾਡੇ ਕੋਲ ਜਿਹੜਾ 1500 ਹੈਗਾ ਉਹ ਲੈ ਲੈਣਗੇ, ਠੀਕ ਹੈ ਜੀ। ਤੇ ਪਰ ਇਹ ਹੈਗਾ ਕਿ ਸਾਡਾ ਸਮਾਨ ਤਾਂ ਬਾਜੂ। ਸੇਮ ਅਸੀਂ ਉਹ ਜਿੱਦਾਂ ਤਰੀਕਾ ਭਾਈ ਨੇ ਦੱਸਿਆ ਸੀਗਾ ਉਹੀ ਕੀਤਾ। ਬਾਅਦ 'ਚ ਸਕੂਟਰ ਨੂੰ ਪੈਂਚਰ ਲਾਇਆ, ਪੈਂਚਰ ਲਾ ਕੇ ਆਲੇ ਦੁਆਲੇ ਦੇਖਿਆ ਕੋਈ ਹੈ ਤਾਂ ਨਹੀਂ ਹੈਗਾ, ਝਾੜੀਆਂ 'ਚ ਕੈਮਰੇ ਚੱਕੇ, ਸਕੂਟਰ ਸਟਾਰਟ ਕਰਕੇ ਨਿਕਲ ਗਏ। ਮਤਲਬ ਕਿ ਇਹ ਕਈ ਵਾਰੀ ਜਿਹੜੀਆਂ ਚੰਗੀਆਂ ਗੱਲਾਂ ਹੈਗੀਆਂ ਸਾਨੂੰ ਕੰਮ ਆ ਜਾਂਦੀਆਂ, ਪਰ ਸਮੱਸਿਆ ਇਹ ਵੀ ਬਹੁਤ ਵੱਡੀ ਹੈਗੀ ਕਿ ਜਾਗੋ ਤੋਂ ਜਦੋਂ ਘਰ ਨੂੰ ਆਉਂਦੇ ਆ ਫੋਟੋਗ੍ਰਾਫਰ ਵੀਰ ਸਾਡੇ, ਸਰਦੀਆਂ ਦੇ ਦਿਨ ਹੁੰਦੇ, ਵਿਆਹਾਂ ਦੇ ਤੁਹਾਨੂੰ ਪਤਾ ਸੀਜ਼ਨ ਸਰਦੀਆਂ 'ਚ ਸਟਾਰਟ ਹੁੰਦਾ, ਧੁੰਦਾਂ ਵੀ ਪਈਆਂ ਹੁੰਦੀਆਂ ਤੇ ਚੋਰਾਂ ਨੂੰ ਵੀ ਬਹੁਤ ਮੌਕੇ ਮਿਲ ਜਾਂਦੇ ਧੁੰਦਾਂ ਦੇ ਵਿੱਚ ਲੁਕਣ ਦੇ। ਉਹ ਰਾਤ ਨੂੰ ਖੋਹਬਾਜ਼ੀ ਕਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੁੰਦਾ ਵੀ ਰਾਤ ਨੂੰ ਫੋਟੋਗ੍ਰਾਫਰ ਵੀ ਆਉਂਦੇ ਆ, ਰਾਤ ਨੂੰ ਵਿਆਹਾਂ ਨਾਲ ਜੁੜੇ ਹੋਰ ਬੰਦੇ ਵੀ ਆਉਂਦੇ ਆ। ਤੇ ਉਹ ਤੋਂ ਬਚਣ ਲਈ ਇਹੀ ਤਰੀਕਾ ਹੈਗਾ ਕਿ ਜਾਂ ਤਾਂ ਕੋਈ ਟਾਈਮ ਫਿਕਸ ਕੀਤਾ ਜਾਵੇ ਵੀ ਇੰਨੇ ਵਜੇ ਜਾਗੋ ਖਤਮ ਹੋ ਜਾਵੇ, ਪਰ ਉਹ ਹੋ ਨਹੀਂ ਸਕਦਾ ਕਿਉਂਕਿ ਕਈ ਐਸੋਸੀਏਸ਼ਨਾਂ ਜਾਂ ਕਲੱਬਾਂ ਵਾਲਿਆਂ ਨੇ ਇਹ ਚੀਜ਼ ਦੇ ਉਪਰਾਲੇ ਕੀਤੇ ਆ, ਪਰ ਕਿਤੇ ਨਾ ਕਿਤੇ ਕਾਮਯਾਬ ਨਹੀਂ ਹੋਏ। ਪਰ ਉਹ ਤੋਂ ਜ਼ਿਆਦਾ ਵਧੀਆ ਤਰੀਕਾ ਇਹੀ ਹੈ ਕਿ ਸਾਡੇ ਫੋਟੋਗ੍ਰਾਫਰ ਜਦੋਂ ਆਪਣਾ ਕੰਮ ਫੰਕਸ਼ਨ ਬੁੱਕ ਕਰਦੇ ਆ, ਉਹ ਸਪੈਸ਼ਲ ਆਪਣੇ ਪਾਰਟੀ ਨਾਲ ਗੱਲ ਕਰਨ ਵੀ ਸਾਡੇ ਫੋਟੋਗ੍ਰਾਫਰ ਜੇ ਲੇਟ ਹੋ ਗਏ ਆ ਜਾਂ ਲੇਟ ਹੁੰਦੇ ਆ, ਉਹਨਾਂ ਨੂੰ ਤੁਸੀਂ ਰਹਿਣ ਦੀ ਇੱਥੇ ਵਿਵਸਥਾ ਕਰੋ ਤਾਂ ਜੋ ਉਹਨਾਂ ਨੂੰ ਰਾਤ ਨੂੰ ਕੋਈ ਹਾਦਸਾ ਨਾ ਹੋ ਸਕੇ, ਸੋ ਸੇਫ ਰਹਿਣ, ਕਿਉਂਕਿ ਉਹਨਾਂ ਦੇ ਪਰਿਵਾਰ ਵੀ ਪਿੱਛੇ ਹੈ ਨਾ ਜੀ। ਤੇ ਇਸ ਕਰਕੇ ਸੋ ਫੋਟੋਗ੍ਰਾਫਰ ਜਿਹੜੇ ਖਾਸ ਕਰਕੇ ਜਿਹੜੇ ਬਾਈਕ ਤੇ ਜਾਂਦੇ ਆ ਔਰ ਠੰਡਾ ਦੇ ਦਿਨ ਜਿੱਦਾਂ ਹੁੰਦੀ ਵਿੰਟਰਸ ਹੁੰਦੀ ਆ, ਕਾਫੀ ਧੁੰਦ ਹੁੰਦੀ ਆ, ਤਾਂ ਉਹਨਾਂ ਨੂੰ ਵੀ ਚਾਹੀਦਾ ਆ ਕਿ ਉਹ ਰਾਤ ਦੇ ਸਮੇਂ ਉੱਥੋਂ ਨਾ ਨਿਕਲਣ, ਸੋ ਉਹ ਪਾਰਟੀ ਨਾਲ ਗੱਲ ਕਰਨ ਤੇ ਉੱਥੇ ਹੀ ਰੁਕ ਜਾਣ। ਬਿਲਕੁਲ ਜੀ, ਬਿਲਕੁਲ, ਕਿਉਂਕਿ ਉਹਨਾਂ ਦੀ ਸੇਫਟੀ ਜਿਹੜੀ ਹੈਗੀ ਆ ਉਹ 'ਚ ਹੀ ਹੈਗੀ ਕਿ ਉਹਨਾਂ ਦੇ ਘਰ ਰੁਕਣਾ। ਫੰਕਸ਼ਨ ਦੀ ਟਾਈਮਿੰਗ ਤਾਂ ਆਪਾਂ ਬਦਲ ਨਹੀਂ ਸਕਦੇ, ਕਿਉਂਕਿ ਜਿਨ੍ਹਾਂ ਦੇ ਘਰ ਫੰਕਸ਼ਨ ਹੈਗਾ ਉਹ ਥੋੜੀ ਕਹਿਣਗੇ ਕਿ ਹਲੇ ਮਤਲਬ ਕਿ 10 ਵਜ ਗਏ, ਉਹਨਾਂ ਦਾ ਉੱਧਰੋਂ ਭਾਵੇਂ ਰੋਟੀ ਵੀ ਨਾ ਚਾਲੂ ਹੋਈ ਹੋਵੇ। ਜੀ ਤਾਂ ਹਰੇਕ ਦਾ ਟਾਈਮ ਟੇਬਲ ਆਪਣਾ। ਜੀ। ਸੋ ਭੁਪਿੰਦਰ ਜੀ, ਸੋਸ਼ਲ ਮੀਡੀਆ ਦਾ ਫੋਟੋਗ੍ਰਾਫੀ ਤੇ ਕੀ ਅਸਰ ਪਿਆ? ਸੋਸ਼ਲ ਮੀਡੀਆ ਦਾ ਬਹੁਤ ਸਾਰਾ ਅਸਰ ਪਿਆ ਹੈਗਾ, ਕਿਉਂਕਿ ਜਿੱਦਾਂ ਮੈਂ ਤੁਹਾਨੂੰ ਵਿੱਚ ਗੱਲਾਂ ਦੱਸੀਆਂ ਵੀ ਸੀਗੀਆਂ ਵੀ ਪਹਿਲਾਂ ਉਸਤਾਦ ਨੇ ਜਿੱਦਾਂ ਕਹਿ ਦੇਣਾ ਵੀ ਆਹ ਬਟਨ ਤੋਂ ਟੈਲੀ ਹੁੰਦਾ, ਤੇ ਸਾਨੂੰ ਟੈਲੀ ਪਤਾ ਹੁੰਦਾ ਸੀ, ਵਾਈਟ ਨਹੀਂ ਪਤਾ ਹੁੰਦਾ ਸੀਗਾ। ਉਹ ਉਹਨੇ ਦੱਸਣਾ ਫੇਰ ਪਤਾ ਲੱਗਦਾ ਹੁੰਦਾ ਸੀਗਾ। ਤੇ ਫਿਰ ਅੱਜ ਦੇ ਸਮੇਂ 'ਚ ਜਦੋਂ ਕੋਈ ਕੈਮਰਾ ਆਉਂਦਾ ਹੈਗਾ ਤੇ ਵਰਕਸ਼ਾਪਾਂ ਲੱਗਦੀਆਂ ਹੈਗੀਆਂ, ਕੰਪਨੀਆਂ ਵਰਕਸ਼ਾਪਾਂ ਲਾਉਂਦੀਆਂ, ਫਿਰ ਉਸ ਤੋਂ ਬਾਅਦ YouTube ਦੇ ਵਿੱਚ ਉਹਨਾਂ ਦੇ ਜੋ ਵੀ ਟਿਊਟੋਰੀਅਲ ਪਾਉਂਦੇ ਆ, ਕੋਈ ਵੀ ਕੈਮਰਾ ਨਵਾਂ ਆਉਂਦਾ, ਸਾਰੇ ਫੰਕਸ਼ਨ ਉਹਨਾਂ ਨੂੰ ਦੇਖ ਕੇ ਕੈਮਰੇ ਦੇ YouTube 'ਤੇ ਸਿੱਖ ਲੈਂਦੇ ਆ। ਪਰ ਪਹਿਲਾਂ ਇਹ ਚੀਜ਼ਾਂ ਨਹੀਂ ਸੀਗੀਆਂ। ਪਹਿਲਾਂ ਕੋਈ ਜਿਹੜਾ ਸੀਨੀਅਰ ਪਰਸਨ ਹੁੰਦਾ ਸੀਗਾ ਜਿੱਦਾਂ ਸ਼ਹਿਰ ਦੇ ਵਿੱਚ, ਉਹ ਹਰੇਕ ਬੰਦਾ ਉਹਦੇ ਕੋਲ ਜਾਂਦਾ ਹੁੰਦਾ ਜੀ ਆਪਣੇ ਕੈਮਰੇ ਦੀਆਂ ਸੈਟਿੰਗਾਂ ਕਰਾਉਣ। ਪਰ ਹੁਣ ਉਹ ਚੀਜ਼ਾਂ ਨਹੀਂ ਰਹਿ ਗਈਆਂ। ਹੁਣ ਮਤਲਬ ਕਿ ਸਾਨੂੰ ਸੋਸ਼ਲ ਨੈਟਵਰਕ ਦੇ ਆਉਣ ਦੇ ਨਾਲ ਇਹ ਬਹੁਤ ਵੱਡੀ ਸਹੂਲਤ ਮਿਲ ਗਈ ਹੈ। ਕੋਈ ਵੀ ਨਵੀਂ ਚੀਜ਼ ਆਉਂਦੀ ਆ,
ਅਸੀਂ ਉਹਦੇ ਬਾਰੇ ਜਿਹੜੀ ਸਟੱਡੀ ਕਰਨੀ ਹੁੰਦੀ ਹੈ ਸਾਨੂੰ ਕਿਸੇ ਇੰਸਟੀਟਿਊਟ ਨਹੀਂ ਜਾਣਾ ਪੈਂਦਾ ਜਾਂ ਕਿਸੇ ਕੋਲ ਪੁੱਛਣ ਨਹੀਂ ਜਾਣਾ ਪੈਂਦਾ, ਅਸੀਂ ਘਰ ਬੈਠੇ ਹੀ ਆਪਾਂ ਦੇਖ ਸਕਦੇ ਹਾਂ। ਸੋ ਇਹਦਾ ਤਾਂ ਬਹੁਤ ਫਾਇਦਾ। ਜੀ। ਸੋ ਭੁਪਿੰਦਰ ਜੀ, ਜਿੱਦਾਂ ਕਿ ਤੁਸੀਂ ਕਾਫੀ ਲੰਬੇ ਅਰਸੇ ਤੋਂ ਕਾਫੀ ਚੀਜ਼ਾਂ ਸਟਰਗਲ ਕਰਕੇ ਕਾਫੀ ਦੇਰ ਬਾਅਦ ਤੁਸੀਂ ਸੈੱਟ ਹੋਏ ਹੋ, ਔਰ ਅੱਜ ਰੱਬ ਦੀ ਦਇਆ ਦੇ ਨਾਲ ਤੁਹਾਡੇ ਕੋਲ ਸਾਰਾ ਇਕਵਿਪਮੈਂਟ ਨੇ, ਤੁਹਾਡੇ ਕੋਲ ਬਹੁਤ ਸਾਰੇ ਆਪਣਾ ਸਮਾਨ ਹੈ, ਤੁਹਾਡਾ ਆਪਣਾ ਪ੍ਰੋਡਕਸ਼ਨ ਹਾਊਸ ਹੈ, ਔਰ ਤੁਹਾਡੇ ਕੋਲ ਟੀਮ ਵੀ ਕੰਮ ਕਰ ਰਹੀਆਂ ਨੇ। ਕੀ ਤੁਸੀਂ ਅੱਜ ਵੀ ਆਪ ਕੈਮਰਾ ਚਲਾਉਂਦੇ ਹੋ ਜਾਂ ਤੁਹਾਡੀ ਟੀਮਸ ਹੀ ਕੰਮ ਕਰਦੀਆਂ ਨੇ? ਅੱਜ ਵੀ ਮੈਂ ਖੁਦ ਕੰਮ ਕਰਦਾ। ਮਤਲਬ ਕਿ ਇਹ ਨਹੀਂ ਮੈਂ ਕੰਮ ਨਹੀਂ ਕਰਨਾ ਛੱਡਿਆ, ਮੇਰੀ ਟੀਮ ਵੀ ਕੰਮ ਕਰਦੀ ਆ, ਮੈਂ ਆਪ ਵੀ ਕੰਮ ਕਰਦਾ ਜੀ। ਮਤਲਬ ਕਿ ਖੁਦ ਕੰਮ ਕਰਨ 'ਚ ਮੈਨੂੰ ਹਾਲੇ ਵੀ ਉਨਾ ਹੀ ਮਜ਼ਾ ਆਉਂਦਾ ਜਿੰਨਾ ਪਹਿਲਾਂ ਆਉਂਦਾ ਸੀਗਾ। ਹੁਣ ਸਮੇਂ ਦੇ ਹਿਸਾਬ ਨਾਲ ਜਿੱਦਾਂ ਮੈਂ ਮਤਲਬ ਕਿ ਦੌਰ ਚੱਲਦਾ ਰਿਹਾ ਉੱਦਾਂ ਮੈਂ ਕੰਮ ਸ਼ੁਰੂ ਕੀਤਾ। ਸੋ ਕੈਮਰੇ ਤੋਂ ਬਾਅਦ ਕਰੇਨ ਦਾ ਵੀ ਦੌਰ ਆਇਆ ਵਿੱਚ, ਇਹ ਤੁਹਾਨੂੰ ਪਤਾ ਹੋਣਾ ਨਾ ਜੀ। ਸੋ ਕਰੇਨ ਦੇ ਵਿੱਚ ਵੀ ਮੈਂ ਆਪਣਾ ਇੱਕ ਉਸ ਤੋਂ ਬਾਅਦ ਵੀ ਇੱਕ ਮੈਂ ਪਾਰਟਨਰਸ਼ਿਪ ਕੀਤੀ ਕਸ਼ਮੀਰ ਵਿਜ਼ਨ ਸੋਨੀ ਭਾਜੀ ਉਹਨਾਂ ਦੇ ਨਾਲ, ਔਰ ਅਸੀਂ ਦੋਨਾਂ ਨੇ ਬੜੀ ਮਿਹਨਤ ਕੀਤੀ ਤੇ ਉਹਦੇ 'ਚ ਵੀ ਸਾਨੂੰ ਬਹੁਤ ਜ਼ਿਆਦਾ ਬੈਨੀਫਿਟ ਹੋਇਆ ਕਰੇਨ ਦੇ ਕੰਮ ਦੇ ਵਿੱਚ ਵੀ। ਪਰ ਕਰੇਨ ਦਾ ਕੰਮ ਵੀ 2014 ਤੋਂ ਬਾਅਦ ਥੋੜਾ ਘਟਣਾ ਸ਼ੁਰੂ ਹੋ ਗਿਆ ਤੇ ਫਿਰ ਡਰੋਨ ਦਾ ਦੌਰ ਆਇਆ, ਡਰੋਨ ਚਲਾਇਆ, ਹੁਣ ਵੀ ਪ੍ਰੈਜ਼ੈਂਟਲੀ ਚਲਾ ਰਿਹਾ ਹੈਗਾ ਨਾ। ਤੇ ਉਹ ਤਾਂ ਤੁਹਾਨੂੰ ਪਤਾ ਹੁਣ ਟ੍ਰੈਂਡ ਦੇ ਵਿੱਚ ਡਰੋਨ ਤਾਂ ਹਰੇਕ ਵਿਆਹ 'ਚ ਲੱਗਦਾ ਹੀ ਲੱਗਦਾ ਹੈਗਾ ਨਾ। ਫਿਰ ਉਸ ਤੋਂ ਬਾਅਦ ਹਰੇਕ ਚੀਜ਼ ਦਾ ਇੱਕ ਟਾਈਮ ਹੁੰਦਾ, ਇੱਕ ਲਿਮਿਟ ਹੁੰਦੀ ਆ, ਕਿਉਂਕਿ ਸਮਾਂ ਜਿੱਦਾਂ ਦੌੜਦਾ ਅੱਗੇ ਨੂੰ ਟੈਕਨੋਲੋਜੀ ਵੀ ਫਾਸਟ ਹੁੰਦੀ ਜਾਂਦੀ ਆ। ਫਿਰ ਦੁਬਾਰਾ ਮੇਰੇ ਮਨ 'ਚ ਇਹ ਆਇਆ ਕਿ ਮੈਂ ਖੁਦ ਫਿਰ ਦੁਬਾਰਾ ਕੈਮਰਾ ਸ਼ੁਰੂ ਕਰਾਂ। ਹੁਣ ਪ੍ਰੈਜ਼ੈਂਟਲੀ ਮੈਂ DSLR ਕੈਮਰੇ ਜਿਹੜੇ ਆ ਰਹੇ ਮਿਰਰਲੈਸ ਉਹ ਨਵੇਂ ਲਏ ਆ ਜੀ, ਤੇ ਸ਼ੂਟਿੰਗ ਦਾ ਕੰਮ ਮੇਰਾ, ਪ੍ਰੀ ਵੈਡਿੰਗ ਮੈਂ ਖੁਦ ਕਰਦਾ ਵੀਡੀਓ ਜੀ, ਤੇ ਡਰੋਨ ਮੈਂ ਖੁਦ ਚਲਾਉਂਦਾ। ਵੀਡੀਓ ਵਾਲੇ ਪਾਸੇ ਨੂੰ ਮੇਰਾ ਜ਼ਿਆਦਾ ਧਿਆਨ ਹੈਗਾ ਜੀ। ਮਤਲਬ ਸਟਿਲ ਫੋਟੋਗ੍ਰਾਫੀ ਮੈਂ ਕਰ ਲੈਂਦਾ, ਪਰ ਜੇ ਮੈਂ ਕਹਾਂ ਕਿ ਸਟਿਲ ਫੋਟੋਗ੍ਰਾਫੀ ਦਾ ਮੈਂ ਮਾਸਟਰ ਹੈਗਾ ਤੇ ਪਰ ਮੈਂ ਉਹਦੇ 'ਚ ਮੈਂ ਨਹੀਂ ਕਹਿ ਸਕਦਾ ਕਿ ਬਈ ਆਪਾਂ ਚਲੋ ਇਹ ਹੈਗਾ ਕਿ ਆਪਾਂ ਕਰ ਲਈਦੀ ਆ, ਹਰੇਕ ਕੰਮ ਉਹਦਾ ਆਪਣੇ ਹੱਥੀਂ ਕੱਢ ਲਈਦਾ, ਪਰ ਜ਼ਿਆਦਾ ਮੇਰਾ ਰੁਝਾਨ ਹੈਗਾ ਵੀਡੀਓ ਵਾਲੇ ਪਾਸੇ ਨੂੰ। ਸੋ ਭੁਪਿੰਦਰ ਜੀ, ਤੁਸੀਂ ਆਪਣੇ ਆਪ ਨੂੰ ਅਪਡੇਟ ਕਰਨ ਲਈ ਕੀ ਕਰਦੇ ਹੋ? ਅਪਡੇਟ ਕਰਨ ਲਈ ਸੀਜ਼ਨ ਤਾਂ ਜਿੱਦਾਂ ਅਕਤੂਬਰ 'ਚ ਸ਼ੁਰੂ ਹੋ ਜਾਂਦਾ ਤੇ ਅਪ੍ਰੈਲ ਮਈ 'ਚ ਖਤਮ ਹੋ ਜਾਂਦਾ ਨਾ, ਉਸ ਤੋਂ ਬਾਅਦ ਕਾਫੀ ਜਿਹੜਾ ਲੰਬਾ ਸਮਾਂ ਹੁੰਦਾ ਨਾ ਗਰਮੀਆਂ ਦਾ, ਉਹਦੇ ਵਿੱਚ ਅਸੀਂ ਜ਼ਿਆਦਾਤਰ ਫ੍ਰੀ ਹੋਈਦਾ ਕਿਉਂਕਿ ਕੰਮ ਦਾ ਫਲੋ ਥੋੜਾ ਘੱਟ ਜਾਂਦਾ। ਫਿਰ ਉਹਦੇ ਵਿੱਚ ਜਿਹੜੀ ਵੀ ਨਵੀਂ ਟੈਕਨੋਲੋਜੀ ਆਈ ਹੈਗੀ ਆ, ਜੇ ਮੰਨ ਲਓ ਅੱਜ ਵੀ ਮੈਨੂੰ ਸਿੱਖਣੀ ਪਵੇ, ਜੇ ਐਡੀਟਿੰਗ ਲੈਵਲ ਦੀ ਹੈਗੀ ਆ ਜਾਂ ਕੈਮਰਾ ਲਾਈਨ ਦੀ ਹੈਗੀ ਆ ਜਾਂ ਕੋਈ ਵਰਕਸ਼ਾਪ ਹੈਗੀ ਆ, ਜੇ ਮੰਨ ਲਓ ਇੱਥੇ ਚੰਡੀਗੜ੍ਹ ਵੀ ਵਰਕਸ਼ਾਪ ਲੱਗੀ ਮੈਂ ਉੱਥੇ ਵੀ ਚੱਲ ਜਾਣਾ ਜੀ। ਤੇ ਜੇ ਕੋਈ ਨਵਾਂ ਸੌਫਟਵੇਅਰ ਆਇਆ ਹੈਗਾ ਐਡੀਟਿੰਗ ਦਾ, ਜੇ ਮੈਨੂੰ ਪੈਸੇ ਦੇ ਕੇ ਵੀ ਸਿੱਖਣਾ ਪਵੇ ਤਾਂ ਮੈਂ ਸਿੱਖ ਲੈਂਦਾ, ਚਾਹੇ ਮੈਨੂੰ ਚੰਡੀਗੜ੍ਹ ਜਾਣਾ ਪਵੇ ਚਾਹੇ ਦਿੱਲੀ ਜਾਣਾ ਪਵੇ, ਮੈਂ ਉਸ ਚੀਜ਼ 'ਤੇ ਮਤਲਬ ਕਿ ਫੋਕਸ ਕਰ ਲੈਂਦਾ ਹੁੰਦਾ ਕਿ ਮੈਨੂੰ ਜਿਹੜੀ ਨਵੀਂ ਟੈਕਨੋਲੋਜੀ ਹੈਗੀ ਆ ਉਹਦੇ ਬਾਰੇ ਮੈਨੂੰ ਨਾਲ ਦੀ ਨਾਲ ਪਤਾ ਲੱਗਦਾ ਰਹੇ, ਕਿਉਂਕਿ ਜੇ ਅਸੀਂ ਨਹੀਂ ਸਿੱਖਾਂਗੇ ਤੇ ਅਸੀਂ ਫਿਰ ਪਿੱਛੇ ਆ, ਇੱਕ ਕਦਮ ਕੀ 10 ਕਦਮ ਹੀ ਪਿੱਛੇ ਆ ਜੀ। ਸੋ ਭੁਪਿੰਦਰ ਜੀ, ਤੁਹਾਡੇ ਵੀ ਕੋਈ ਸਟੂਡੈਂਟਸ ਨੇ? ਹਾਂਜੀ ਬਿਲਕੁਲ ਜੀ, ਹੁਣ ਇੰਨਾ ਲੰਮਾ ਸਮਾਂ ਹੋ ਗਿਆ ਇਸ ਕੰਮ ਕਰਦੇ ਨੂੰ ਤੇ ਕਾਫੀ ਸਾਰੇ ਮੁੰਡਿਆਂ ਨੂੰ ਮੈਂ ਕੰਮ ਸਿਖਾਇਆ, ਖਾਸ ਕਰਕੇ ਪਿੰਡ ਦੇ ਵਿੱਚ ਹੀ ਕਾਫੀ ਮੁੰਡੇ ਹਨ, ਤਕਰੀਬਨ ਜਿਹੜੇ ਮੇਰੇ ਮਹੱਲੇ 'ਚ ਮੁੰਡੇ ਹਨ ਜਿੰਨੇ ਵੀ ਹੈਗੇ ਉਹ ਸਾਰੇ ਮੇਰੇ ਤੋਂ ਹੀ ਸਿੱਖੇ ਹਨ। ਹਾਂ, ਪਰ ਮੇਰੇ ਤੋਂ ਸੀਨੀਅਰ ਵੀ ਹੈਗੇ ਸੀਗੇ, 4-5 ਫੋਟੋਗ੍ਰਾਫਰ ਜਿਹੜੇ ਸਾਡੇ ਪਿੰਡ ਦੇ ਵਿੱਚ ਸੀਗੇ ਉਹ ਮੇਰੇ ਤੋਂ ਸੀਨੀਅਰ ਹਨ, ਤੇ ਬਾਕੀ ਜਿੰਨੇ ਵੀ ਮਹੱਲੇ ਦੇ ਵਿੱਚ ਮੁੰਡੇ ਹੈਗੇ ਮੇਰੇ ਤੋਂ ਸਿੱਖੇ ਆ। ਗਾਂ ਫਿਰ ਉਹਨਾਂ ਨੇ ਵੀ ਹੁਣ ਆਪਣੇ ਅਸਿਸਟੈਂਟ ਰੱਖ ਲਏ ਨਾ, ਉਹ ਤਾਂ ਗਾਂ ਦੂਗਾ ਚੱਲਦਾ ਰਹਿੰਦਾ ਨਾ, ਤੇ ਕਾਫੀ ਮੁੰਡਿਆਂ ਨੇ ਮੇਰੇ ਤੋਂ ਕੰਮ ਸਿੱਖਿਆ ਜੀ। ਸੋ ਦੋਸਤੋ, ਮੈਂ ਤੁਹਾਨੂੰ ਇੱਥੇ ਦੱਸਣਾ ਚਾਹੁੰਦਾ ਕਿ ਮੈਂ ਵੀ ਭੁਪਿੰਦਰ ਜੀ ਦਾ ਸਟੂਡੈਂਟ ਹਾਂ ਔਰ ਮੈਂ ਵੈਡਿੰਗ ਐਡੀਟਿੰਗ ਇਹਨਾਂ ਦੇ ਕੋਲੋਂ ਹੀ ਸਿੱਖੀ ਸੀ। ਸੋ ਭੁਪਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਅਗਰ ਮੈਨੂੰ ਵੈਡਿੰਗ ਐਡੀਟਿੰਗ ਨਾ ਸਿਖਾਉਂਦੇ ਜਾਂ ਤੁਸੀਂ ਮੈਨੂੰ ਆਪਣੇ ਨਾਲ ਜੁੜਨ ਦਾ ਮੌਕਾ ਨਾ ਦਿੰਦੇ ਤੇ ਸ਼ਾਇਦ ਮੈਂ ਅੱਜ ਇੱਥੇ ਤੁਹਾਡੇ ਸਾਹਮਣੇ ਨਾ ਹੁੰਦਾ। ਇਹ ਤਾਂ ਚਲੋ ਤੁਹਾਡੀ ਵੀ ਮਿਹਨਤ ਰਹੀ ਹੈ ਨਾ ਜੀ, ਕਿਉਂਕਿ ਅਸੀਂ ਤਾਂ ਇੱਕ ਵਾਰੀ ਤੁਹਾਨੂੰ ਦੱਸ ਕੇ ਅੱਗੇ ਨਿਕਲ ਜਾਣਾ, ਇਹ ਹੁਣ ਅੱਗੇ ਤੁਹਾਡੀ ਮਿਹਨਤ ਆ, ਤੁਹਾਡਾ ਉਪਰਾਲਾ ਹੈਗਾ ਕਿ ਤੁਸੀਂ ਕੀ ਕਰਨਾ ਹੈਗਾ। ਹੁਣ ਮੇਰੇ ਤੋਂ ਕਈ ਮੁੰਡਿਆਂ ਨੇ ਕੰਮ ਸਿੱਖਿਆ, ਕਈ ਮੁੰਡੇ ਕਾਮਯਾਬ ਨੇ, ਕਈ ਮੁੰਡੇ ਨਹੀਂ ਵੀ ਕਾਮਯਾਬ ਨੇ ਨਾ। ਸੋ ਇਹ ਤਾਂ ਇੱਦਾਂ ਹੁੰਦਾ, ਇੱਕ ਜ਼ਰੀਆ ਬਣਦਾ ਹੁੰਦਾ, ਉਹ ਦੱਸ ਜਾਂਦਾ ਹੈਗਾ ਅੱਗੇ ਤੁਹਾਡੀ ਆਪਣੀ ਮਿਹਨਤ ਹੈਗੀ ਕਿ ਤੁਸੀਂ ਕਿੱਦਾਂ ਕਾਮਯਾਬ ਅੱਗੇ ਵਧਣਾ ਜਾਂ ਨਹੀਂ ਵਧਣਾ। ਹਾਂਜੀ ਬਿਲਕੁਲ ਜੀ, ਹੈ ਨਾ। ਸੋ ਭੁਪਿੰਦਰ ਜੀ, ਮੈਂ ਚਾਹੁੰਦਾ ਕਿ ਤੁਸੀਂ ਜਾਂਦੇ ਜਾਂਦੇ ਸਾਡੇ ਫੋਟੋਗ੍ਰਾਫਰ ਵੀਰਾਂ ਨੂੰ ਜ਼ਰੂਰ ਸੰਦੇਸ਼ ਦਿਓ। ਦੀਪਕ ਜੀ, ਮੈਂ ਆਪਣੇ ਫੋਟੋਗ੍ਰਾਫਰ ਵੀਰਾਂ ਨੂੰ ਜ਼ਰੂਰ ਸੰਦੇਸ਼ ਦੇਵਾਂਗਾ। ਫੋਟੋਗ੍ਰਾਫਰ ਭਰਾਵਾਂ ਨੂੰ ਮੇਰਾ ਇਹ ਸੰਦੇਸ਼ ਹੈ ਵੀ ਜਦੋਂ ਤੁਸੀਂ ਆਪਣੇ ਫੰਕਸ਼ਨ ਬੁੱਕ ਕਰਦੇ ਆ, ਜਦੋਂ ਤੁਹਾਡਾ ਗਾਹਕ ਤੁਹਾਡੇ ਦੁਕਾਨ 'ਤੇ ਆਉਂਦਾ, ਸਭ ਤੋਂ ਪਹਿਲਾਂ ਤਾਂ
ਤੁਸੀਂ ਲਿਖਤੀ ਰੂਪ 'ਚ ਆਪਣਾ ਫੰਕਸ਼ਨ ਬੁੱਕ ਕਰੋ, ਕਿਉਂਕਿ ਹੁਣ ਫੰਕਸ਼ਨ ਵੱਡੇ ਹੁੰਦੇ ਆ, ਉਹਦੇ ਵਿੱਚ ਡਰੋਨ ਵੀ ਲਿਖਾਉਂਦੇ ਆ ਗਾਹਕ, ਕੈਮਰਾ ਸਟਿਲ ਕੈਮਰੇ ਵੀ 2-2 3-3 ਆਪਾਂ ਲਿਖਾਉਂਦੇ ਆ, ਵੀਡੀਓ ਕੈਮਰੇ ਵੀ ਆਪਾਂ 2-2 3-3 ਚਾਹੀਦੇ ਹੁੰਦੇ ਨਾ। ਅਤੇ ਕਈ ਵਾਰ ਇਹ ਹੁੰਦਾ ਕਿ ਜਦੋਂ ਤੁਸੀਂ ਫੰਕਸ਼ਨ ਕਰਨ ਉਹਨਾਂ ਦੇ ਘਰ ਜਾਂਦੇ ਆ ਅਤੇ ਗਾਹਕ ਕਹਿੰਦਾ ਤੁਹਾਨੂੰ ਵੀ ਅਸੀਂ ਤਾਂ ਤੁਹਾਨੂੰ ਡਰੋਨ ਵੀ ਲਿਖਾਇਆ ਸੀਗਾ, ਅਸੀਂ ਤੁਹਾਨੂੰ ਲਾਈਵ ਕੈਮਰਾ ਵੀ ਲਿਖਾਇਆ ਸੀਗਾ ਨਾ। ਸੋ ਲਿਖਤੀ ਰੂਪ ਦੇ ਵਿੱਚ ਅਗਰ ਤੁਸੀਂ ਲਿਆ ਹੋਊਗਾ ਤਾਂ ਤੁਸੀਂ ਉਹਨਾਂ ਨੂੰ ਦੱਸ ਸਕਦੇ ਵੀ ਤੁਸੀਂ ਸਾਨੂੰ ਆਹ ਚੀਜ਼ਾਂ ਲਿਖਾਈਆਂ ਸੀਗੀਆਂ, ਉਹ ਅਸੀਂ ਲਗਾਤੀਆਂ ਹੈਗੀਆਂ। ਅਗਰ ਤੁਸੀਂ ਹੁਣ ਆਹ ਲਾਈਵ ਦੀ ਡਿਮਾਂਡ ਕਰ ਰਹੇ ਆ, ਇਹ ਐਕਸਟਰਾ ਤੁਹਾਨੂੰ ਲਾਵਾਂਗੇ। ਸੋ ਇੱਦਾਂ ਤੁਹਾਨੂੰ ਵੀ ਸਹੀ ਰਹੂਗਾ ਅਤੇ ਉਹਨਾਂ ਨੂੰ ਵੀ ਪਤਾ ਲੱਗ ਜਾਊਗਾ ਹਾਂ ਜੀ ਅਸੀਂ ਲਾਈਵ ਨਹੀਂ ਲਿਖਾਇਆ ਸੀਗਾ ਅਤੇ ਲਾਈਵ ਅਸੀਂ ਹੁਣ ਐਕਸਟਰਾ ਲਿਖਾਉਣ ਲੱਗੇ ਹਾਂ। ਅਤੇ ਬਾਕੀ ਤੁਸੀਂ ਆਪਣੇ ਗਾਹਕ ਨੂੰ ਟਾਈਮ ਸਿਰ ਕੰਮ ਦੇਵੋ ਅਤੇ ਉਹ ਟਾਈਮ ਸਿਰ ਤੁਹਾਨੂੰ ਪੈਸੇ ਦੇਣ। ਪਰ ਪੈਸਿਆਂ ਦਾ ਹੁਣ ਮੈਂ ਤੁਹਾਨੂੰ ਦੱਸਦਾ ਕਿ ਪੈਸੇ ਗਾਹਕ ਇਹ ਸੋਚਦਾ ਹੈਗਾ ਕਿ ਫੋਟੋਗ੍ਰਾਫੀ ਜਿਹੜੀ ਹੈਗੀ ਆ, ਜਦੋਂ ਆਪਾਂ ਸ਼ੂਟ ਕਰ ਦਿੰਦੇ ਹੈਗੇ ਆ, ਆਪਾਂ ਸ਼ੂਟ ਕਰਕੇ ਉਹਨੂੰ ਕੰਪਿਊਟਰ ਦੇ ਵਿੱਚ ਆਪਣਾ ਸਟੋਰ ਕਰ ਲੈਂਦੇ ਆ, ਚਾਹੇ ਫੋਟੋਗ੍ਰਾਫੀ ਹੋਵੇ ਅਤੇ ਚਾਹੇ ਵੀਡੀਓਗ੍ਰਾਫੀ ਹੋਵੇ ਨਾ। ਸੋ ਉਹਨੂੰ ਇਹ ਲੱਗਦਾ ਹੈਗਾ ਕਿ ਇਹਨਾਂ ਨੇ ਆਪਣੀ ਸ਼ੂਟਿੰਗ ਕਰ ਲਈ ਗਈ, ਸ਼ੂਟਿੰਗ ਤੋਂ ਬਾਅਦ ਇਹਨਾਂ ਨੇ ਸਾਨੂੰ ਤਾਂ ਕੋਈ ਕੁਛ ਹਲੇ ਦਿਖਾਇਆ ਹੀ ਨਹੀਂ ਹੈਗਾ ਨਾ। ਸੋ ਉਹਨਾਂ ਨੂੰ ਇੱਦਾਂ ਲੱਗਦਾ ਰਹਿੰਦਾ ਹੈਗਾ ਕਿ ਜਦੋਂ ਇਹ ਸਾਨੂੰ ਕੁਛ ਦੇਣਗੇ, ਕੰਮ ਡਿਲੀਵਰ ਕਰਨਗੇ, ਸੋ ਪੈਸੇ ਇਹਨਾਂ ਨੂੰ ਜ਼ਿਆਦਾ ਅਸੀਂ ਪੇਮੈਂਟ ਉਦੋਂ ਹੀ ਕਰਾਂਗੇ ਨਾ। ਪਰ ਇੱਦਾਂ ਨਹੀਂ ਹੈਗਾ। ਫੋਟੋਗ੍ਰਾਫਰ ਦਾ 70 ਤੋਂ 80% ਕੰਮ ਜਿਹੜਾ ਹੈਗਾ, ਜਦੋਂ ਤੁਹਾਡਾ ਵਿਆਹ ਖਤਮ ਹੁੰਦਾ ਉਦੋਂ ਹੀ ਮਤਲਬ ਕਿ ਉਹਦਾ ਖਰਚਾ ਹੋ ਜਾਂਦਾ ਆਪਣੇ ਵੱਲੋਂ। ਜੇ ਗ੍ਰਾਹਕ ਉਹਨੂੰ 70 ਤੋਂ 80% ਪੇਮੈਂਟ ਦੇ ਦੇਵੇ, ਉਹ ਆਪਣੇ ਜਿਹੜੇ ਉਹਨਾਂ ਨੇ ਕਾਰੀਗਰ ਕੀਤੇ ਹੁੰਦੇ, ਜਿਹੜੇ ਸਿਨੇਮਾਟੋਗ੍ਰਾਫੀ ਕਰਨ ਆਏ ਹੁੰਦੇ ਜਾਂ ਫੋਟੋਗ੍ਰਾਫੀ ਕਰਨ ਆਏ ਹੁੰਦੇ ਨਾ, ਸੋ ਸਾਰਿਆਂ ਨੂੰ ਪੇਮੈਂਟ ਟਾਈਮ ਸਿਰ ਦੇਵੇ ਅਤੇ ਉਹਨਾਂ ਕੋਲ ਸਾਰੇ ਜਿਹੜੇ ਵੀ ਡਾਟਾ ਹੈਗਾ ਉਹ ਕਲੈਕਟ ਕਰਕੇ ਇੱਕ ਜਗ੍ਹਾ ਕਰਕੇ ਸੋ ਗਾਹਕ ਨੂੰ ਟਾਈਮ ਸਿਰ ਕੰਮ ਬਣਾ ਕੇ ਦੇਵੇ। ਇਸ ਕਰਕੇ ਇਹ ਦੋਨਾਂ ਪਾਸਿਓਂ ਰਿਸਪੋਂਸੀਬਿਲਿਟੀ ਬਣਦੀ ਹੈਗੀ ਆ ਕਿ ਫੋਟੋਗ੍ਰਾਫਰ ਵੀ ਗਾਹਕ ਨੂੰ ਆਪਣਾ ਕੰਮ ਟਾਈਮ ਸਿਰ ਦੇਵੇ ਅਤੇ ਗਾਹਕ ਦੀ ਵੀ ਉਨੀ ਰਿਸਪੋਂਸੀਬਿਲਿਟੀ ਬਣਦੀ ਹੈਗੀ ਆ ਕਿ ਤੁਸੀਂ ਫੋਟੋਗ੍ਰਾਫਰ ਨੂੰ ਜਦੋਂ ਤੁਹਾਡਾ ਵਿਆਹ ਖਤਮ ਹੁੰਦਾ ਉਸ ਤੋਂ ਪਹਿਲਾਂ ਹੀ ਪੈਸੇ ਦੇਵੋ 70 ਤੋਂ 80%। ਹਾਂ, ਖਤਮ ਜਦੋਂ ਤੁਹਾਡੇ ਕੋਲ ਕੰਮ ਡਿਲੀਵਰ ਕਰਦਾ ਹੈਗਾ ਫੋਟੋਗ੍ਰਾਫਰ, ਜਿਹੜੀ 10 ਤੋਂ 20% ਪੇਮੈਂਟ ਤੁਹਾਡੀ ਵਾਪਸ ਬਚਦੀ ਹੈਗੀ ਆ, ਉਹ ਤੁਸੀਂ ਉਹਨੂੰ ਦੇ ਦਿਓ ਉਦੋਂ। ਸੋ ਤੁਸੀਂ ਵੀ ਖੁਸ਼, ਫੋਟੋਗ੍ਰਾਫਰ ਵੀ ਖੁਸ਼, ਕਿਉਂਕਿ ਉਹ ਵੀ ਤੁਹਾਡਾ ਟਾਈਮ ਸਿਰ ਕੰਮ ਦੇਵੇਗਾ। ਜਦੋਂ ਉਹਦੇ ਕੋਲ ਪੇਮੈਂਟ ਟਾਈਮ ਸਿਰ ਆਈ ਹੋਗੀ ਤਾਂ ਅਗਲਾ ਤੁਹਾਨੂੰ ਟਾਈਮ ਸਿਰ ਕੰਮ ਦੇਵੇਗਾ ਨਾ ਜੀ। ਸੋ ਭੁਪਿੰਦਰ ਜੀ, ਮੈਂ ਜਿੱਦਾਂ ਕਿ ਇੱਕ ਫੋਟੋਗ੍ਰਾਫੀ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਦੇਖਣ ਨੂੰ ਮਿਲਦੀਆਂ ਨੇ, ਤਾਂ ਇੱਕ ਚੀਜ਼ ਮੇਰੇ ਦਿਮਾਗ ਦੇ ਵਿੱਚ ਇਹ ਵੀ ਸੀ ਕਿ ਕਈ ਵਾਰ ਇੱਦਾਂ ਹੋ ਜਾਂਦਾ ਕਿ ਲੋਕ ਵੈਡਿੰਗ ਦੇ ਵੇਲੇ ਫੋਟੋਗ੍ਰਾਫਰ ਕਰ ਲੈਂਦੇ ਨੇ, ਉਹਨਾਂ ਦੇ 2-2 ਬੱਚੇ ਵੀ ਹੋ ਜਾਂਦੇ ਨੇ, ਬਟ ਉਹ ਕੰਮ ਨਹੀਂ ਲੈਂਦੇ ਫੋਟੋਗ੍ਰਾਫਰ ਕੋ। ਸੋ ਫੋਟੋਗ੍ਰਾਫਰ ਦਾ ਵਿਚਾਰੇ ਦਾ ਹਾਰਡ ਡਿਸਕ ਭਰੀ ਰਹਿੰਦੀ ਆ। ਸੋ ਇਹਦੇ ਬਾਰੇ ਤੁਹਾਡਾ ਕੀ ਕਹਿਣਾ? ਆਮ ਪਬਲਿਕ ਨੂੰ ਮੇਰੀ ਇਹ ਅਪੀਲ ਆ ਵੀ ਤੁਸੀਂ ਟਾਈਮ ਸਿਰ ਕੰਮ ਚੱਕੋ, ਜਿੱਦਾਂ ਮੈਂ ਪਹਿਲਾਂ ਹੀ ਕਿਹਾ ਸੀਗਾ ਤੁਹਾਨੂੰ। ਕਿਉਂਕਿ ਜਦੋਂ ਲਿਖਤੀ ਰੂਪ ਦੇ ਵਿੱਚ ਫੋਟੋਗ੍ਰਾਫਰ ਕੰਮ ਤੁਹਾਡੇ ਕੋਲ ਬੁੱਕ ਕਰਦਾ ਹੈਗਾ ਨਾ, ਅਤੇ ਉਹਦੇ ਵਿੱਚ ਟਰਮਸ ਐਂਡ ਕੰਡੀਸ਼ਨਸ ਹੁੰਦੀਆਂ ਕਿ ਅਸੀਂ ਇੰਨੇ ਮਹੀਨਿਆਂ ਦੀ ਇਸ ਚੀਜ਼ ਦੀ ਗਰੰਟੀ ਲੈਂਦੇ ਹਾਂ ਵੀ ਜੇ ਤੁਹਾਡਾ ਕਿਤੇ ਡਾਟਾ ਲੋਸ ਹੋ ਗਿਆ ਤਾਂ ਫਿਰ ਅਸੀਂ ਉਹਦੀ ਜ਼ਿੰਮੇਵਾਰੀ ਨਹੀਂ ਚੱਕਦੇ। ਕਈ ਵਾਰੀ ਗਾਹਕ ਜਿਹੜਾ ਹੁੰਦਾ ਉਹ 2 ਜਾਂ 3 ਸਾਲ ਬਾਅਦ ਆ ਕੇ ਕਹਿੰਦਾ ਹਾਂਜੀ ਤੁਸੀਂ ਸਾਡੀਆਂ ਫੋਟੋਗ੍ਰਾਫ ਬਣਾ ਦਿਓ, ਵੀ ਸਾਨੂੰ ਅਸੀਂ ਬਿਜ਼ੀ ਸੀਗੇ ਜਾਂ ਕਿਤੇ ਸਾਨੂੰ ਕੋਈ ਪ੍ਰੋਬਲਮ ਪੈ ਗਈ ਸੀਗੀ ਵੀ ਅਸੀਂ ਤੁਹਾਡੇ ਕੋਲ ਕੰਮ ਨਹੀਂ ਚੱਕ ਪਾਏ ਨਾ। ਸੋ ਉਸ ਕੰਡੀਸ਼ਨ ਦੇ ਵਿੱਚ ਕਈ ਵਾਰੀ ਫੋਟੋਗ੍ਰਾਫਰ ਦੀ ਹਾਰਡ ਡਿਸਕ ਲੋਸ ਹੋ ਜਾਂਦੀ ਆ, ਜਾਂ ਹੋਰ ਕਈ ਵਾਰੀ ਇੱਦਾਂ ਦੀ ਕੋਈ ਪ੍ਰੋਬਲਮ ਆ ਜਾਂਦੀ ਹੈ, ਜਾਂ ਫੋਟੋਗ੍ਰਾਫਰ ਹੀ ਉਹਨਾਂ ਨੂੰ ਫੋਨ ਕਰਕੇ ਅੱਕ ਕੇ ਡਾਟਾ ਡਿਲੀਟ ਕਰ ਦਿੰਦਾ ਕਈ ਵਾਰੀ ਵੀ ਇਹਨਾਂ ਨੇ ਕਢਾਉਣਾ। ਸੋ ਇਸ ਕਰਕੇ ਮੇਰੀ ਇਹ ਬੇਨਤੀ ਹੈਗੀ ਆਮ ਪਬਲਿਕ ਨੂੰ ਵੀ ਤੁਸੀਂ ਆਪਣੀ ਰਿਸਪੋਂਸੀਬਿਲਿਟੀ ਸਮਝਦੇ ਹੋਏ ਟਾਈਮ ਸਿਰ ਫੋਟੋਗ੍ਰਾਫਰ ਕੋਲ ਕੰਮ ਲਵੋ ਅਤੇ ਫੋਟੋਗ੍ਰਾਫਰ ਵੀ ਟਾਈਮ ਸਿਰ ਕੰਮ ਦੇਵੇ। ਜੀ। ਸੋ ਥੈਂਕਸ ਭੁਪਿੰਦਰ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਸੀਂ ਇੰਨਾ ਅੱਛਾ ਸੰਦੇਸ਼ ਪਬਲਿਕ ਨੂੰ ਵੀ ਦਿੱਤਾ ਔਰ ਆਪਣੇ ਫੋਟੋਗ੍ਰਾਫਰ ਵੀਰਾਂ ਨੂੰ ਵੀ ਦਿੱਤਾ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੁਸੀਂ ਆਪਣਾ ਕੀਮਤੀ ਸਮੇਂ ਦਿੱਤਾ ਔਰ ਤੁਸੀਂ ਆਪਣਾ ਕੀਮਤੀ ਸਮੇਂ ਕੱਢ ਕੇ ਸਾਡੇ ਇਸ ਪ੍ਰੋਗਰਾਮ ਵਿੱਚ ਆਏ। ਤੁਹਾਡਾ ਬਹੁਤ ਬਹੁਤ ਧੰਨਵਾਦ ਭੁਪਿੰਦਰ ਜੀ। ਸ਼ੁਕਰੀਆ ਦੀਪਕ ਜੀ। ਜੀ। ਸੋ ਦੋਸਤੋ, ਇਹ ਸਨ ਭੁਪਿੰਦਰ ਵੀਰ ਜੀ ਸਿਨੇ ਆਈ ਫੋਟੋਗ੍ਰਾਫੀ ਤੋਂ। ਤਾਂ ਦੋਸਤੋ, ਮਿਲਦੇ ਹਾਂ ਅਗਲੇ ਐਪੀਸੋਡ ਵਿੱਚ ਕਿਸੇ ਹੋਰ ਫੋਟੋਗ੍ਰਾਫੀ ਦੇ ਕਿੰਗ ਦੇ ਨਾਲ। ਧੰਨਵਾਦ।